जद बिरख यो ना कटवा देना कर काट खेत खलवाड़ तेरे सब विच बाजार खड़ा दिते तू सांभे जाद सितारानू ओ ना से कल पिंड तेरे दिया जूहानू करके बेपर्द बहा देना तू मर्द चंद सियाड़ा ले उना पूरा देश विका देना जड़ धर्म ईमान दी पुट सुटनी नफरत दे मले उगा देने तू सांब तेग त्रिशूल योना तेरे हाथ ही गहने पा देने पूंगा दी ठहर जो बनदा पानी नू मवाता मर्द चंद सियाड़ा उना पूरा देश विका देना पर दे चों कट के मुजरे नू तेरे वेड़े विच सजा रहे ने तियां दे नंगे वेंदे ही वेंदे कर कर नू कौरव दी सभा बना देना तू मर्द चंद सियाड़ा ले उना पूरा देश विका देना वेखी जा हुंदे चीर हरन छावां देवी मावां देवी किन्ना चिर हो के सुन लेगा जूहां देवी रावां देवी फिर किस किस रुख नूं रोवेंगा जंगल ही जदों जला देना तू मर्द चंद सियाड़ा ले उना पूरा देश विका देना जल पौन अगन जो तेरे ने कल चुप ने तेरा हर सुपना कतल करा देना तू मर्द चंद सियाड़ा ले उना पूरा देश विका देना तू किंज आलना सांभेगा जद बिरख उना कटवा देना तू किंज आलना सांभेगा जद बिरख उना कटवा
जद बिरखयो ना कटवा देना, जद बिरखयो ना कटवा देना। वाहिगुरु जी का खालसा, वाहिगुरु जी की फतेह। मैं सुखविंदर कौर शुक्रवार का प्रोग्राम लैके हाजिर हाँ। आओ प्रोग्राम का आगाज करते हैं गुरबाणी की तुक दे नाल। साडा मिशन स्टेटमेंट भी उही है, पै काहू को देत नै पै मानत आन। ते साडे सारे ही प्रोग्रामां दा आधार एका बाणी एक गुर एको शब्द विचार, गुरबाणी दे विचार ही साडे इत्थों दे चलदे सारे प्रोग्रामां दा तुरा ते आधार हुंदी है। अज दा साडा जिहड़ा विशा है सेवा ते भगत पूरन सिंह, अजिहा विशा जिहड़ा मनुखता दे लई कम करदा करदा सदियां तक लई ये नाम अमर हो के रह गया है। सेवा ते सदा सुख पाया गुरमुख सहज समावणिया, इस तुक दे उत्ते उन्हां दा पूरा जीवन जे असी टुका के देख लिए ते भगत जी दा पूरा जीवन ही असी इस तुक दे विचों देख सकते हैं। असी अमृतसर दा नां लईए ते भगत पूरन सिंह दी याद ना आवे अजिहा नहीं हो सकदा। अमृतसर का नाम लेंदिया ही अखां दे अगे वह हस्ती आ जाती है जिहड़ी मनुखता की सेवा करदिया उन्होंने अणथक मेहनत बिना किसी भी लालच तो बिना किसी भी स्वार्थ तो उन्होंने जिहड़ी मनुखता की सेवा की है अजिहा जिहड़ा संसार दे विच उन्हां दा कोई भी मुकाबला नहीं कर सकता। उन्होंने सेवा दे लई संस्था खोली पिंगलवाड़ा ते वह संस्था 1924 ਦੇ ਵਿੱਚ ਉਹਨਾਂ ਨੇ 19 ਸਾਲ ਦੀ ਉਮਰ ਦੇ ਵਿੱਚ ਰਾਮ ਜੀ ਦਾਸ ਦੇ ਨਾਂ ਤੋਂ ਸ਼ੁਰੂ ਕੀਤੀ ਤੇ ਉਸ ਸੰਸਥਾ ਨੂੰ ਪੂਰਾ ਹੁੰਦਿਆਂ ਹੀ ਜਿਹੜਾ ਲਗਭਗ 100 ਸਾਲ ਹੋ ਚੁੱਕੇ ਨੇ, ਹੋਣ ਵਾਲੇ ਨੇ 100 ਸਾਲ, 97 ਸਾਲ ਹੋ ਗਏ ਨੇ, ਲਗਭਗ 100 ਸਾਲ ਹੋਣ ਵਾਲੇ ਨੇ। ਸੋ ਭਗਤ ਪੂਰਨ ਸਿੰਘ ਨੂੰ ਅਸੀਂ ਜੇ ਉਹਨਾਂ ਦੀ ਸ਼ਖਸੀਅਤ ਨੂੰ ਦੇਖਣਾ ਹੈ ਤੇ ਮਨੁੱਖਤਾ ਦੀ ਸੇਵਾ ਦੇ ਵਿੱਚੋਂ ਅਸੀਂ ਉਹਨਾਂ ਦੇ ਦਰਸ਼ਨ ਆਮ ਕਰ ਸਕਦੇ ਹਾਂ। ਇਹ ਰਾਮ ਜੀ ਦਾਸ ਨਾਂ ਦਾ ਬੱਚਾ 19 ਸਾਲ ਦੀ ਉਮਰ ਦੇ ਵਿੱਚ ਇੱਕ ਆਪਣੇ ਬਲਬੂਤੇ ਤੇ ਇੱਕ ਸੰਸਥਾ ਸ਼ੁਰੂ ਕਰਦਾ ਤੇ ਜਿਹੜਾ ਆਪ ਫਿਰ ਭਗਤ ਪੂਰਨ ਸਿੰਘ ਦੇ ਨਾਂ ਦੇ ਨਾਲ ਮਸ਼ਹੂਰ ਹੋ ਜਾਂਦਾ। ਸੋ ਅਜਿਹੀ ਸੰਸਥਾ ਹੈ ਜਿਹੜੀ ਕਿ ਮਨੁੱਖਤਾ ਦੇ ਲਈ ਕੰਮ ਕਰ ਰਹੀ ਹੈ। ਸੋ ਇਸੇ ਹੀ ਸੰਸਥਾ ਦੇ ਨਾਲ ਜੁੜੇ ਹੋਏ ਨੇ ਸਾਡੇ ਭੈਣ ਜੀ, ਸਾਡੇ ਬੀਜੀ ਦੇ ਨਾਲ ਮੈਂ ਇਹਨਾਂ ਦਾ ਫੋਨ ਨੰਬਰ ਲਿਆ ਤੇ ਉਹ ਨਾਲ ਬੀਜੀ ਲਿਖਿਆ ਸੀ, ਫਿਰ ਮੈਨੂੰ ਲੱਗਿਆ ਕਿ ਇਹਨਾਂ ਨੂੰ ਲੱਗਦਾ ਸਾਰੇ ਹੀ ਬੀਜੀ ਦੇ ਨਾਲ ਬੁਲਾਉਂਦੇ ਨੇ। ਡਾਕਟਰ ਇੰਦਰਜੀਤ ਕੌਰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੋ ਡਾਕਟਰ ਇੰਦਰਜੀਤ ਕੌਰ ਇੱਕ ਅਜਿਹੀ ਸ਼ਖਸੀਅਤ ਜਿਹੜੀ ਕਿਸੇ ਵੀ ਜਿਹੜੇ ਅੱਖਰਾਂ ਦੀ ਮੁਹਤਾਜ ਨਹੀਂ ਹੈਗੀ, ਅੱਖਰ ਆਪ ਉਹਨਾਂ ਤੇ ਮਾਣ ਕਰਦੇ ਨੇ, ਪ੍ਰਾਪਤੀਆਂ ਆਪ ਉਹਨਾਂ ਤੇ ਮਾਣ ਕਰਦੀਆਂ ਨੇ। ਲਗਭਗ ਪਿਛਲੇ 30 ਸਾਲਾਂ ਤੋਂ ਇਸੇ ਹੀ ਸੰਸਥਾ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦੀਆਂ ਪ੍ਰਾਪਤੀਆਂ ਇੰਨੀਆਂ ਕੁ ਨੇ ਕਿ ਜੇ ਅਸੀਂ ਉਹਨਾਂ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰਨ ਲੱਗੇ ਤੇ ਲਗਭਗ ਲੱਗਦਾ ਕਿ ਅਸੀਂ ਪੂਰਾ ਪ੍ਰੋਗਰਾਮ ਹੀ ਉਹਨਾਂ ਦੇ ਪ੍ਰਾਪਤੀਆਂ ਤੇ ਹੀ ਕਰ ਸਕਦੇ ਹਾਂ। ਐਡੀ ਮਹਾਨ ਸ਼ਖਸੀਅਤ ਹੈ, ਨਿਸਵਾਰਥ ਹੋ ਕੇ ਸੇਵਾ ਕਰਨੀ ਤੇ ਮਮਤਾ ਦੀ ਮੂਰਤ ਬਣ ਕੇ ਉੱਥੇ ਬੱਚਿਆਂ ਦੇ ਵਿੱਚ ਵੱਡਿਆਂ ਦੇ ਵਿੱਚ ਵਿਚਰਦੇ ਨੇ। ਉਹਨਾਂ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਜੇ ਮੈਂ ਥੋੜਾ ਜਿਹਾ ਇੱਕ ਲਾਈਨ ਦੇ ਵਿੱਚ ਜੇ ਕਰਨਾ ਚਾਹਵਾਂ, ਭਾਰਤ ਸਰਕਾਰ ਦੇ ਵੱਲੋਂ ਤੇ ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਨਵਾਜਿਆ ਗਿਆ 2008 ਦੇ ਵਿੱਚ। ਇਸ ਦੇ ਨਾਲ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਇੰਨੇ ਸਨਮਾਨ ਪ੍ਰਾਪਤ ਹੋਏ ਨੇ ਕਿ ਸਨਮਾਨਾਂ ਨੂੰ ਵੀ ਉਹਨਾਂ ਦੇ ਉੱਤੇ ਮਾਣ ਹੋਇਆ ਕਿ ਅਸੀਂ ਇਸ ਸ਼ਖਸੀਅਤ ਦੇ ਨਾਲ ਜੁੜੇ ਹੋਏ ਹਾਂ। ਸੋ ਅਸੀਂ ਇਹਨਾਂ ਦੇ ਕੋਲੋਂ ਅੱਜ ਭਗਤ ਪੂਰਨ ਸਿੰਘ ਜੀ ਦੇ ਜੀਵਨ ਤੇ ਸੇਵਾ ਦੇ ਦਾ ਜਿਹੜਾ ਸੰਬੰਧ ਹੈ ਇਸ ਦੇ ਬਾਰੇ ਅਸੀਂ ਵਿਚਾਰ ਚਰਚਾ ਕਰਾਂਗੇ। ਸੋ ਬੀਜੀ, ਅਸੀਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਸੋ ਮੈਨੂੰ ਪਹਿਲਾਂ ਤੁਹਾਡਾ ਜਿਹੜਾ ਜ਼ਿਕਰ ਆਉਂਦਾ ਹੈ ਪਿੰਗਲਵਾੜੇ ਸੰਸਥਾ ਦੇ ਨਾਲ ਤੇ ਭਗਤ ਜੀ ਦੇ ਨਾਲ, ਸੋ ਪਹਿਲਾਂ ਮੈਂ ਜਾਣਨਾ ਚਾਹਵਾਂਗੀ ਤੇ ਆਪਣੇ ਦਰਸ਼ਕਾਂ ਨੂੰ ਇਹ ਜਾਣੂ ਕਰਾਉਣਾ ਚਾਹਾਂਗੀ ਕਿ ਤੁਹਾਡਾ ਉਹਨਾਂ ਦੇ ਨਾਲ ਮੇਲ ਕਦੋਂ ਹੁੰਦਾ, ਕਿ ਤੁਸੀਂ ਬਚਪਨ ਤੋਂ ਹੀ ਉਹਨਾਂ ਨੂੰ ਜਾਣਦੇ ਸੀ ਜਾਂ ਉਹਨਾਂ ਦੇ ਲਾਗੇ ਵਿਚਰਦੇ ਸੀ, ਤੁਸੀਂ ਉਹਨਾਂ ਦੇ ਸੰਪਰਕ ਵਿੱਚ ਕਿਵੇਂ ਆਏ?
दरअसल जिहड़े मेरे पिता जी सी डॉक्टर हरबंस सिंह जी ਅਸੀਂ ਸੰਗਰੂਰ ਰਹਿਣ ਵਾਲੇ ਸੀਗੇ ਪਰ ਮੇਰੇ ਜਿਹੜੇ ਪਿਤਾ ਜੀ ਸੀਗੇ ਉਹ ਬਿਲਕੁਲ ਧਾਰਮਿਕ ਖਿਆਲਾਂ ਦੇ ਗੁਰਸਿੱਖੀ ਦੇ ਨਾਲ ਜੁੜੇ ਹੋਏ ਤੇ ਗੁਰਸਿੱਖੀ ਦੇ ਅਮਲੀ ਰੂਪ ਨੂੰ ਉਹ ਪਸੰਦ ਕਰਦੇ ਸਨ ਤੇ ਅਮਲੀ ਤੌਰ ਤੇ ਹੰਡਾਉਂਦੇ ਸਨ ਗੁਰਸਿੱਖੀ। ਗੁਰਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਤੋਂ ਬਹੁਤ ਵੱਡੀਆਂ ਗੱਲਾਂ ਹੈਗੀਆਂ ਤੇ ਜਿਹੜੇ ਫਿਰ ਭਗਤ ਪੂਰਨ ਸਿੰਘ ਜੀ ਬਾਰੇ ਉਹਨਾਂ ਨੇ ਮੈਨੂੰ ਦੱਸਿਆ ਕਿ ਭਗਤ ਪੂਰਨ ਸਿੰਘ ਜੀ ਹਾਲੇ ਕਿਉਂ ਕਦੇ ਮਿਲੇ ਨਹੀਂ ਸੀ ਪਰ ਉਹਨਾਂ ਨੂੰ ਉਹਨਾਂ ਬਾਰੇ ਜਾਣਕਾਰੀ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਸੰਸਥਾ ਹੈ ਪਿੰਗਲਵਾੜਾ ਜਿੱਥੇ ਉਹ ਸੇਵਾ ਕਰਦੇ ਹਨ। ਉਦੋਂ ਮੈਂ ਕਾਫੀ ਛੋਟੀ ਸੀ ਜਦੋਂ 9ਵੀਂ 10ਵੀਂ ਚ ਪੜ੍ਹਦੀ ਹੋਵਾਂਗੀ ਜਦੋਂ ਮੇਰੇ ਨਾਲ ਭਗਤ ਪੂਰਨ ਸਿੰਘ ਜੀ ਬਾਰੇ ਗੱਲ ਕੀਤੀ ਮੇਰੇ ਪਿਤਾ ਜੀ ਨੇ ਦੱਸਿਆ ਵੀ ਬਹੁਤ ਪੜ੍ਹੇ ਲਿਖੇ ਨੇ ਕਿਉਂਕਿ ਬਹੁਤ ਸਾਰਾ ਸਾਹਿਤ ਛਾਪਦੇ ਸੀ ਭਗਤ ਜੀ ਤੇ ਪਾਪਾ ਜੀ ਡਾਕਟਰ ਸੀ ਤੇ ਉਹ ਕਲੀਨਿਕ ਤੇ ਸੰਦੂਕੜੀ ਪਈ ਹੁੰਦੀ ਸੀ ਪਿੰਗਲਵਾੜਾ ਸੰਸਥਾ ਦੀ ਤੇ ਹਰ ਮਹੀਨੇ ਸੇਵਾਦਾਰ ਆ ਕੇ ਪ੍ਰਚਾਰਕ ਜਿਹੜੇ ਸੀ ਉਹ ਇਸ਼ਤਿਹਾਰ ਦੇ ਜਾਂਦੇ ਸੀ ਜਿਹੜੇ ਛਪਦੇ ਸੀ ਪਿੰਗਲਵਾੜੇ ਵੱਲੋਂ ਤੇ ਗੋਲਕ ਰੱਖੀ ਹੋਈ ਸੀ ਤੇ ਗੋਲਕ ਵਿੱਚ ਜੋ ਵੀ ਮਾਇਆ ਹੁੰਦੀ ਸੀ ਉਹ ਲੈ ਕੇ ਜਾਂਦੇ ਸੀ। ਪਰ ਫਿਰ ਉਹ ਇਸ਼ਤਿਹਾਰ ਭਗਤ ਜੀ ਨੇ ਮੇਰੇ ਪਿਤਾ ਜੀ ਨੇ ਪੜ੍ਹਨੇ ਤੇ ਫਿਰ ਮੈਨੂੰ ਸੁਣਾਉਣੇ ਉਹਨਾਂ ਨੇ। ਇਸ ਤਰ੍ਹਾਂ ਹੌਲੀ ਹੌਲੀ ਭਗਤ ਜੀ ਬਾਰੇ ਮੈਨੂੰ ਜਾਣਕਾਰੀ ਹੁੰਦੀ ਗਈ ਤੇ ਫਿਰ ਉਹਨਾਂ ਨੇ ਮੈਨੂੰ ਕਿਤਾਬ ਪੜ੍ਹਾਈ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਬਾਬਾ ਨੌ ਸਿੰਘ ਸੁਭਾਗ ਜੀ ਦਾ ਸੁਧਾਰ ਹੱਥੀ ਬਾਬਾ ਨੌ ਸਿੰਘ, ਕਿਉਂਕਿ ਉਹਦੇ ਵਿੱਚ ਵੀ ਗੁਰਸਿੱਖ ਦਾ ਅਮਲੀ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ ਇੱਕ ਨਾਵਲ ਦੇ ਰੂਪ ਦੇ ਵਿੱਚ ਭਾਈ ਵੀਰ ਸਿੰਘ ਜੀ ਨੇ ਬਹੁਤ ਸੋਹਣੀ ਤਰ੍ਹਾਂ ਬਿਆਨ ਕੀਤਾ ਹੋਇਆ। ਉਹ ਮੇਰੇ ਮਨ ਦੇ ਵਿੱਚ ਦੋ ਸ਼ਖਸ਼ੀਅਤਾਂ ਦੇ ਦਰਸ਼ਨ ਕਰਨ ਦਾ ਬੜਾ ਚਾਅ ਸੀਗਾ ਕਿ ਮੈਂ ਭਾਈ ਵੀਰ ਸਿੰਘ ਜੀ ਤੇ ਭਗਤ ਪੂਰਨ ਸਿੰਘ ਦੇ ਦਰਸ਼ਨ ਕਰਨੇ ਆ। ਜਦੋਂ ਤਾਂ ਮੈਂ ਜਦੋਂ ਡਾਕਟਰੀ ਚ ਪੜ੍ਹਦੀ ਸੀ ਤੇ ਇੱਥੇ ਸਾਡੀ ਅੰਮ੍ਰਿਤਸਰ ਡਿਊਟੀ ਲੱਗੀ, ਮੇਰਾ ਦਿਲ ਕੀਤਾ ਵੀ ਮੈਂ ਭਗਤ ਜੀ ਨੂੰ ਮਿਲ ਕੇ ਆਵਾਂ। ਪਰ ਉਹ ਸਾਡੇ ਇੱਕ ਵਾਰਡ ਦੇ ਵਿੱਚ ਉਹਨਾਂ ਨੇ ਗਊਆਂ ਵੀ ਰੱਖੀਆਂ ਹੋਈਆਂ ਸੀਗੀਆਂ ਤੇ ਉਹ ਇੰਨੇ ਸੇਵਾਦਾਰ ਨਹੀਂ ਸੀ ਹੁੰਦੇ ਨਾ ਹੀ ਪੈਸੇ ਬਹੁਤ ਭਗਤ ਜੀ ਕੋਲ ਹੁੰਦੇ ਸੀ ਤੇ ਉੱਥੇ ਦਿਓੜੀ ਜਿੱਥੋਂ ਲੰਘਣਾ ਸੀ ਨਾ ਉੱਥੇ ਬਹੁਤ ਸਾਰਾ ਗੋਹਾ ਪਿਆ ਸੀਗਾ। ਉਹ ਮਤਲਬ ਲੰਘਣ ਦਾ ਰਸਤਾ ਜਿਹਾ ਹੀ ਨੀ ਲੱਭਿਆ ਤੇ ਉਦੋਂ ਮੈਂ ਨਹੀਂ ਉਹਨਾਂ ਦੇ ਦਰਸ਼ਨ ਕਰ ਸਕੀ। ਫਿਰ ਉਸ ਤੋਂ ਬਾਅਦ ਮੈਂ ਜਦੋਂ ਡਾਕਟਰ ਬਣ ਗਈ ਫਿਰ ਮੈਂ ਦੁਬਾਰਾ ਗਈ ਅੰਮ੍ਰਿਤਸਰ ਤੇ ਫਿਰ ਮੈਂ ਉਹਨਾਂ ਦੇ ਦਰਸ਼ਨ ਕੀਤੇ ਭਗਤ ਜੀ ਦੇ ਪਹਿਲੀ ਵਾਰੀ। ਜਦੋਂ ਪਹਿਲੀ ਵਾਰੀ ਦਰਸ਼ਨ ਕੀਤੇ ਤਾਂ ਮੇਰੇ ਨਾਲ ਇੱਕ ਮੈਜਿਸਟਰੇਟ ਦੀ ਘਰ ਵਾਲੀ ਸੀ, ਇੱਕ ਮੈਂ ਸੀ, ਮੈਂ ਡਾਕਟਰ ਸੀ ਉਹ ਮੈਜਿਸਟਰੇਟ ਦੀ ਘਰ ਵਾਲੀ ਸੀ ਤੇ ਉਹਨਾਂ ਦੇ ਨਾਲ ਮੈਂ ਅੰਮ੍ਰਿਤਸਰ ਆਈ। ਪਹਿਲੀ ਵਾਰੀ ਮੈਂ ਭਗਤ ਜੀ ਨੂੰ ਮਿਲੀ ਤਾਂ ਉਦੋਂ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਤੁਹਾਡੇ ਬਾਰੇ ਤੁਹਾਡੇ ਇਸ਼ਤਿਹਾਰ ਪੜ੍ਹੇ ਹੋਏ ਆ ਭਗਤ ਜੀ, ਤੁਸੀਂ ਇੱਕ ਥਾਂ ਲਿਖਿਆ ਹੋਇਆ ਕਿ ਇਟ ਇਜ਼ ਨਾਟ ਦਾ ਪ੍ਰੋਫੈਸ਼ਨ ਵੀਕ ਮੇਕਸ ਦਾ ਡਿਗਨਿਟੀ ਆਫ ਦਾ ਮੈਨ, ਇਟ ਇਜ਼ ਦਾ ਮੈਨ ਹੂ ਮੇਕਸ ਦਾ ਡਿਗਨਿਟੀ ਆਫ ਦੀ ਪ੍ਰੋਫੈਸ਼ਨ। ਬਿਲਕੁਲ ਮੈਂ ਮੈਨੂੰ ਬਹੁਤ ਚੰਗੀ ਗੱਲ ਤੇ ਭਗਤ ਜੀ ਉਸ ਵੇਲੇ ਜਦੋਂ ਬਹੁਤ ਖੁਸ਼ ਹੁੰਦੇ ਸੀ ਨਾ ਫਿਰ ਛੋਟੀ ਜਿਹੀ ਤਾੜੀ ਮਾਰ ਕੇ ਕਹਿੰਦੇ ਹਾਂ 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 ਗੁਰੂ ਨਾਨਕ ਦੇਵ ਜੀ ਨੇ ਬਹੁਤ ਵੱਡੀ ਉਮਰ ਤੇ ਜਾ ਕੇ ਖੇਤੀ ਕੀਤੀ ਤੇ ਖੇਤੀ ਨੂੰ ਉੱਤਮ ਕੀਤਾ ਹੈਗਾ ਤਾਂ ਉਹਨਾਂ ਨੇ ਖੇਤੀ ਨੂੰ ਬੜਿਆ ਵੱਡਾ ਬਣਾ ਦਿੱਤਾ ਹੈਗਾ। ਇਟ ਇਜ਼ ਨਾਟ ਦਾ ਪ੍ਰੋਫੈਸ਼ਨ ਵਿੱਚ ਮੇਕਸ ਡਿਗਨਿਟੀ ਆਫ ਦੀ ਮੈਨ, ਇਟ ਇਜ਼ ਦਾ ਮੈਨ ਹੂ ਮੇਕਸ ਦਾ ਡਿਗਨਿਟੀ ਆਫ ਦੀ ਪ੍ਰੋਫੈਸ਼ਨ। ਇਹ ਸਾਡੀ ਪਹਿਲੀ ਮੁਲਾਕਾਤ ਸੀ ਤੇ ਮੈਂ ਉਹਨਾਂ ਤੋਂ ਬੜੀ ਪ੍ਰਭਾਵਿਤ ਹੋਈ। ਉਸ ਤੋਂ ਬਾਅਦ ਫਿਰ ਮੈਂ ਕਈ ਵਾਰੀ ਮਿਲੀ ਭਗਤ ਜੀ ਨੂੰ। 75 ਦੇ ਵਿੱਚ ਮੇਰੇ ਪਾਪਾ ਜੀ ਐਕਸਪਾਇਰ ਹੋ ਗਏ। ਮੈਂ ਉਹਨਾਂ ਦੀ ਬਹੁਤ ਉਪਾਸ਼ਕ ਸੀ, ਉਹਨਾਂ ਦੀ ਸ਼ਗਿਰਦ ਵੀ ਸੀ ਕਿ ਬਹੁਤ ਕੁਛ ਉਹਨਾਂ ਕੋਲੋਂ ਜ਼ਿੰਦਗੀ ਚ ਸਿੱਖਿਆ ਸੀ ਪਾਪਾ ਜੀ ਕੋਲੋਂ ਤੇ ਬਹੁਤ ਜ਼ਿਆਦਾ ਅਧਿਆਤਮਕ ਤੌਰ ਤੇ ਉਹਨਾਂ ਨਾਲ ਜੁੜੀ ਹੋਈ ਸੀ ਤੇ ਬੜਾ ਘਾਟਾ ਮਹਿਸੂਸ ਹੋਇਆ। ਉਦੋਂ ਮੈਨੂੰ ਮਹਿਸੂਸ ਹੋਇਆ ਕਿ ਜੇ ਭਗਤ ਜੀ ਆਣ ਭਗਤ ਪੂਰਨ ਸਿੰਘ ਵਰਗੀ ਸ਼ਖਸੀਅਤ ਭੋਗ ਤੇ ਆਵੇ ਤੇ ਸਾਡੇ ਭੈਣ ਭਰਾਵਾਂ ਦੇ ਸਿਰ ਤੇ ਉਹਨਾਂ ਦਾ ਹੱਥ ਹੋਵੇ ਤੇ ਤਾਂ ਕਿ ਅਸੀਂ ਚੰਗੇ ਕੰਮ ਕਰ ਸਕੀਏ। ਰੱਬ ਨੇ ਵੀ ਬਣਾਉਣੀ ਹੁੰਦੀ ਹੈ ਮਿਲਾਉਣ ਦੀ ਤੇ ਫਿਰ ਮੈਂ ਸਨੇਹ ਭੇਜੇ, ਬੰਦਾ ਭੇਜਿਆ ਭਗਤ ਜੀ ਕੋਲ ਵੀ ਤੁਸੀਂ ਜ਼ਰੂਰ ਆਉਣ ਤੇ ਆ ਗਏ। ਉਹ ਭੋਗ ਤੇ 2-3 ਦਿਨ ਰਹੇ ਘਰ। ਉਹ ਜਦੋਂ ਰਾਤ ਨੂੰ ਅਸੀਂ ਸ਼ਾਮ ਨੂੰ ਕੀਰਤਨ ਕਰਨਾ ਪਾਠ ਕਰਨਾ ਤਾਂ ਬੜੇ ਪ੍ਰਭਾਵਿਤ ਹੋਏ ਵੀ ਉਹਨਾਂ ਨੇ ਫਿਰ ਜਾ ਕੇ ਉੱਥੇ ਕਾਲਜ ਦੇ ਵਿੱਚ ਕਹਿੰਦੇ ਮੈਂ ਲੈਕਚਰ ਦੇਣਾ, ਉਹਨਾਂ ਨੂੰ ਲੈਕਚਰ ਅਰੇਂਜ ਕੀਤਾ ਉਹਨਾਂ ਦਾ ਕਾਲਜ ਦੇ ਵਿੱਚ। ਇਸ ਤਰ੍ਹਾਂ ਫਿਰ ਉਹਨਾਂ ਨੇ ਜਾ ਕੇ ਇੱਕ ਚਿੱਠੀ ਲਿਖੀ ਮੈਨੂੰ ਜਿਹਦੇ ਚ ਬੜੀ ਭਾਵੁਕਤਾ ਸੀਗੀ, ਜੋ ਮੈਂ ਮਤਲਬ ਮਨ ਚ ਸੋਚਿਆ ਸੀਗਾ ਰੱਬ ਨੇ ਮੇਰੀ ਇੱਛਾ ਪੂਰੀ ਕੀਤੀ ਵੀ ਕਿਸੇ ਸ਼ਖਸੀਅਤ ਦਾ ਸਾਡੇ ਸਿਰ ਤੇ ਹੱਥ ਹੋਵੇ।
ਤਾਂ ਉਹਨਾਂ ਨੇ ਜਾ ਕੇ ਚਿੱਠੀ ਚ ਲਿਖ ਦਿੱਤਾ ਕਿ ਤੁਸੀਂ ਭੈਣ ਭਰਾਵਾਂ ਨੇ ਮੇਰੇ ਮੈਨੂੰ ਇਸ ਤਰ੍ਹਾਂ ਮੇਰੇ ਨਾਲ ਵਰਤਾਓ ਕੀਤਾ ਧੀਆਂ ਪੁੱਤਰਾਂ ਵਾਂਗੂ ਕਿ ਮੈਨੂੰ ਪਰਿਵਾਰ ਤੋਂ ਸੱਖਾ ਨਹੀਂ ਰਹਿਣ ਦਿੱਤਾ। ਇੱਕ ਇਹ ਗੱਲ ਹੈ ਕਿ ਭਗਤ ਪੂਰਨ ਸਿੰਘ ਜੀ ਨੂੰ ਬਹੁਤ ਛੋਟੇ ਹੁੰਦਿਆਂ ਤੋਂ ਹੀ ਪਰਿਵਾਰ ਦੀ ਜੋ ਖੁਸ਼ੀ ਆਮ ਲੋਕਾਂ ਨੂੰ ਮਿਲਦੀ ਹੈ ਉਹ ਨਹੀਂ ਮਿਲ ਸਕੀ ਉਹਨਾਂ ਨੂੰ, ਤਾਂ ਉਹਨਾਂ ਦੀ ਮਾਂ ਦਾ ਤਪੱਸਿਆ ਦਾ ਜੀਵਨ ਸੀ ਸਾਰਾ, ਤੇ ਉਹਨਾਂ ਨੂੰ ਵੀ ਮਾਤਾ ਜੀ ਨੂੰ ਵੀ ਜਦੋਂ ਪੂਰੀ ਤਰ੍ਹਾਂ ਘਰ ਵਿੱਚ ਮਾਣ ਨਹੀਂ ਮਿਲਿਆ ਤਾਂ ਭਗਤ ਜੀ ਨੂੰ ਕਿੱਥੋਂ ਮਿਲਣਾ ਸੀ, ਤਾਂ ਇਹ ਘਾਟ ਉਹਨਾਂ ਨੂੰ ਹਮੇਸ਼ਾ ਹੀ ਮਹਿਸੂਸ ਹੁੰਦੀ ਰਹੀ। ਤੇ ਉਹਨਾਂ ਨੂੰ ਸਾਡੇ ਘਰ ਆ ਕੇ ਮਹਿਸੂਸ ਹੋਇਆ ਕਿ ਤੁਸੀਂ ਮੈਂ ਹੁਣ ਤੁਹਾਡੇ ਘਰ ਦੇ ਬਜ਼ੁਰਗ ਦਾ ਅਧਿਕਾਰੀ ਆ, ਤੇ ਅੱਜ ਤੋਂ ਬਾਅਦ ਤੁਸੀਂ ਮਤਲਬ ਮੇਰੇ ਧੀਆਂ ਪੁੱਤਰ ਹੋ। ਤੇ ਕਿਸਮ ਦਾ ਅਡੋਪਟਿਕ ਵੱਡੇ ਮਹਾਂਪੁਰਖ ਦਾ ਵਚਨ ਕਹਿਣਾ ਹੀ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ, ਤਾਂ ਵੀ ਜਿਹਨੇ ਸਾਨੂੰ ਅਪਣਾ ਲਿਆ ਸਾਡੇ ਪਰਿਵਾਰ ਨੂੰ। ਉਸ ਤੋਂ ਬਾਅਦ ਫਿਰ ਅਕਸਰ ਹੀ ਮੈਂ ਜਦੋਂ ਕੋਈ ਮੈਨੂੰ ਸਮੱਸਿਆ ਆਉਂਦੀ, ਕਿਉਂਕਿ ਪਤਾ ਹੀ ਹੈ ਜਦੋਂ ਪਿਤਾ ਜੀ ਚਲੇ ਜਾਣ ਤਾਂ ਘਰ ਵਿੱਚ ਮੈਂ ਵੱਡੀ ਹੋਣ ਕਰਕੇ ਭੈਣ ਭਰਾਵਾਂ ਦੇ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ, ਤਾਂ ਫਿਰ ਜਦੋਂ ਵੀ ਕੋਈ ਗੱਲ ਹੋਣੀ ਤਾਂ ਫਿਰ ਭਗਤ ਜੀ ਕੋਲੋਂ ਲੈਣੀ, ਸਿੱਖਿਆ ਲੈਣੀ ਵੀ ਇਹ ਕਰ ਲੈ ਤੇ ਕਿੱਦਾਂ ਇਹਦਾ ਹੱਲ ਕਰਨਾ। ਅਕਸਰ ਹੀ 15 ਕੁ ਦਿਨਾਂ ਬਾਅਦ ਮੈਂ ਸੰਗਰੂਰ ਤੋਂ ਅੰਮ੍ਰਿਤਸਰ ਭਗਤ ਜੀ ਕੋਲ ਜਾਂਦੀ ਰਹੀ। ਅਰਸੀ ਦੇ ਵਿੱਚ ਭਗਤ ਜੀ ਬਿਮਾਰ ਹੋ ਗਏ। ਭਗਤ ਜੀ ਜਦੋਂ ਬਿਮਾਰ ਹੋਏ ਤੇ ਫਿਰ ਕੁਦਰਤੀ ਜਦੋਂ ਉਹਨਾਂ ਨੇ ਸਾਨੂੰ ਆਪਣੇ ਬੱਚੇ ਬਣਾ ਹੀ ਲਿਆ ਸੀ ਤਾਂ ਸਾਡਾ ਫਰਜ਼ ਹੀ ਬਣਦਾ ਸੀ ਉਹਨਾਂ ਦਾ ਧਿਆਨ ਰੱਖਣਾ। ਮੈਂ ਉਹਨਾਂ ਦੇ ਹਸਪਤਾਲ ਚ ਰਹੀ, ਉਦੋਂ ਮੈਂ ਕਲੀਨਿਕ ਆਪਣੇ ਚ ਕੰਮ ਕਰਦੀ ਸੀਗੀ ਕਿਉਂਕਿ ਭੈਣ ਭਰਾਵਾਂ ਸਭ ਤੋਂ ਵੱਡੀ ਸੀ, ਇਸ ਕਰਕੇ ਮੇਰੇ ਮਾਤਾ ਜੀ ਵੀ ਜਿਹੜੇ ਸੀਗੇ ਉਹਨਾਂ ਨੇ ਵੀ ਮੈਨੂੰ ਕਿਹਾ ਵੀ ਤੂੰ ਇੱਕ ਦਿਨ ਇੱਕ ਵਾਰੀ ਮੈਂ ਵਿੱਚੋਂ ਆ ਗਈ ਤਾਂ ਪਤਾ ਲੱਗਿਆ ਵੀ ਭਗਤ ਜੀ ਜ਼ਿਆਦਾ ਬਿਮਾਰ ਹੋ ਗਏ, ਮੈਂ ਰੋਣ ਲੱਗ ਗਈ। ਮੈਨੂੰ ਕਹਿੰਦੇ ਰੋਣ ਦਾ ਕੋਈ ਮਤਲਬ ਨਹੀਂ, ਤੂੰ ਜਾ ਸੇਵਾ ਕਰ ਤੇ ਜਦੋਂ ਭਗਤ ਜੀ ਠੀਕ ਹੋਣਗੇ ਫੇਰ ਹੀ ਆਈ ਵਾਪਸ। ਮੈਨੂੰ ਕਾਫੀ ਦੇਰ ਲੱਗ ਗਈ, ਭਗਤ ਜੀ ਕੰਪਲੀਕੇਸ਼ਨ ਹੋ ਗਈਆਂ ਤੇ ਉਹਨਾਂ ਨੂੰ ਠੀਕ ਹੁੰਦਿਆਂ ਨੂੰ ਕਾਫੀ ਦਿਨ ਲੱਗ ਗਏ ਆਪਰੇਸ਼ਨ ਤੋਂ ਬਾਅਦ, ਤੇ ਉਹਨੇ ਦਿਨ ਮੈਂ ਉਹਨਾਂ ਕੋਲ ਹਸਪਤਾਲ ਦੇ ਵਿੱਚ ਰਹੀ। ਪਰ ਤੁਸੀਂ ਦੇਖੋ ਵੀ ਉਹਨਾਂ ਨੂੰ ਕਦੇ ਆਸ ਨਹੀਂ ਸੀ ਹੈਗੀ ਕਿ ਉਹਨਾਂ ਦੀ ਕੋਈ ਸੇਵਾ ਕਰੇਗਾ। ਉਹ ਹਮੇਸ਼ਾ ਇਹ ਕਹਿੰਦੇ ਹੁੰਦੇ ਸੀ ਵੀ ਮੇਰਾ ਕਿਹੜਾ ਕੋਈ ਹੈਗਾ, ਮੈਂ ਤਾਂ ਸੜਕਾਂ ਤੇ ਰੁਲ ਕੇ ਮਰਨਾ ਹੈਗਾ। ਬੜੀ ਅਜੀਬ ਗੱਲ ਹੈ, ਕੋਈ ਵੀ ਇਹਨਾਂ ਸੇਵਾ ਦਾ ਡਿਵੋਟਿਡ ਨਹੀਂ ਸੀ ਹੈਗਾ, ਰਿਸ਼ਤੇਦਾਰ ਤਾਂ ਉਹਨਾਂ ਦੇ ਆਉਂਦਾ ਹੀ ਕੋਈ ਨਹੀਂ ਸੀ ਉਹਨਾਂ ਕੋਲ ਵੀ ਉਹਨਾਂ ਦੀ ਕੋਈ ਸੇਵਾ ਕਰਦਾ। ਉਹ ਇਸ ਕਰਕੇ ਫਿਰ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਪਏ, ਬਹੁਤ ਸਤਿਕਾਰ ਦੇਣ ਲੱਗ ਪਏ, ਲੋੜ ਤੋਂ ਵੱਧ ਹੀ ਸਤਿਕਾਰ ਦੇਣ ਲੱਗ ਪਏ। ਉਹ ਫਿਰ ਅਸੀਂ ਮਤਲਬ ਮਿਲਦੇ ਰਹੇ ਜਲਦੀ ਜਲਦੀ, ਮੇਰੇ ਪਾਪਾ ਜੀ ਦੀ ਹਰ ਬਰਸੇ ਉਹਨਾਂ ਨੇ ਆਉਣਾ। ਇਸ ਤਰ੍ਹਾਂ ਸਾਡਾ ਜਿਹੜਾ ਮੇਲ ਹੋਇਆ ਮੇਰਾ ਤੇ ਭਗਤ ਜੀ ਦਾ, ਜਿਹੜਾ ਕਿ ਬਹੁਤ ਅਧਿਆਤਮਕ, ਜਿਹਨੂੰ ਤੁਸੀਂ ਬਿਆਨ ਨਹੀਂ ਕਰ ਸਕਦੇ ਅੱਖਰਾਂ ਦੇ ਵਿੱਚ, ਜਿਹੜਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਉਹ ਬੜਾ ਅਧਿਆਤਮਕ ਪਿਆਰ ਸੀ ਤੇ ਬੜਾ ਸਦੀਵੀ ਪਿਆਰ ਆ, ਜਿਹੜਾ ਕਦੇ ਸਰੀਰਾਂ ਦੇ ਖਤਮ ਹੋਣ ਨਾਲ ਵੀ ਖਤਮ ਨਹੀਂ ਹੁੰਦਾ। ਜੀ ਜੀ ਬਹੁਤ ਬਹੁਤ ਵਧੀਆ ਤੁਹਾਡਾ ਜਿਹੜਾ ਮੇਲ, ਇੱਕ ਜਿਹੜੀ ਰੂਹ ਦੀ ਖੁਰਾਕ ਹੁੰਦੀ ਹੈ, ਇੱਕ ਰੂਹ ਨਾਲ ਕੀਤੀ ਹੋਈ ਅਰਦਾਸ ਜਦੋਂ ਕਬੂਲ ਹੋ ਜਾਂਦੀ ਹੈ, ਉਹ ਪਰਮੇਸ਼ਰ ਬਿਨ ਬੋਲਿਆਂ ਸਭ ਕੁਛ ਜਾਣਦਾ, ਤਿਸ ਆਗੇ ਕੀਚੇ ਅਰਦਾਸ, ਤੁਹਾਡੀ ਮਨ ਦੀ ਇੱਛਾ ਬਿਨਾਂ ਬੋਲਿਆਂ ਬਿਨਾਂ ਕਹਿਆਂ ਭਗਤ ਜੀ ਨੇ ਆਪ ਪੂਰੀ ਕਰਤੀ। ਤੁਹਾਡੀ ਇੱਛਾ ਸੀ ਉਹਨਾਂ ਦੇ ਨਾਲ ਰਹਿਣ ਦੀ, ਉਹ ਉਸ ਅਕਾਲ ਪੁਰਖ ਨੇ, ਉਸ ਪਰਮੇਸ਼ਰ ਨੇ ਉਹ ਆਪ ਪੂਰੀ ਕੀਤੀ। ਮੈਂ ਇਹ ਜਾਣਨਾ ਚਾਹੁੰਦੀ ਕਿ ਤੁਹਾਡਾ ਜਿਹੜਾ ਕਿੱਤਾ, ਇੱਕ ਡਾਕਟਰੀ ਕਿੱਤਾ ਹੋਣਾ, ਮਤਲਬ ਇੱਕ ਉੱਚਾ ਕਿੱਤਾ ਮੰਨਿਆ ਜਾਂਦਾ ਕਿ ਲੋਕੀ ਡਾਕਟਰ ਬਣ ਕੇ ਬਹੁਤ ਨਾਮ, ਪੈਸੇ, ਸ਼ੋਹਰਤ ਸਭ ਕੁਛ ਕਮਾਉਂਦੇ ਨੇ, ਪਰ ਤੁਸੀਂ ਸੇਵਾ ਦੇ ਵੱਲ ਆ ਗਏ, ਤੇ ਇਹ ਇਹ ਜਿਹੜਾ ਬਦਲਾਅ ਜਿਹੜਾ, ਇਹਦੇ ਇਹਦੇ ਉੱਤੇ ਕਿਹਦਾ ਪ੍ਰਭਾਵ ਸੀ ਜ਼ਿਆਦਾ? ਇਹ ਤਾਂ ਫਿਰ ਪਹਿਲਾਂ ਤਾਂ ਸ਼ੁਰੂ ਤੋਂ ਦੱਸਿਆ ਹੀ ਵੀ ਮਾਤਾ ਪਿਤਾ ਵੀ ਸਾਡੇ ਇੱਦਾਂ ਦੇ ਹੀ ਸੀਗੇ, ਉਹਨਾਂ ਨੂੰ ਵੀ ਪ੍ਰੋਫੈਸ਼ਨ ਦੀ ਸੇਵਾ ਵਾਂਗੂ ਲਿਆ ਸੀਗਾ। ਤੇ ਮੇਰੇ ਪਿਤਾ ਜੀ ਨੇ ਮਤਲਬ ਕਦੇ ਨਹੀਂ ਸੋਚਿਆ ਸੀ ਕਿ ਪੈਸੇ ਕਮਾਉਣ ਵਾਸਤੇ ਮੈਂ ਡਾਕਟਰ ਬਣਿਆ, ਤੇ ਉਹਨਾਂ ਦੇ ਮਤਲਬ ਮੇਰਾ ਖਿਆਲ ਹੈ ਕਿ 15-20% ਜਿਹੜੇ ਮਰੀਜ਼ ਹੁੰਦੇ ਸੀ ਉਹ ਮੁਫਤੀ ਦਵਾਈਆਂ, ਕੋਈ ਗੁਰਦੁਆਰੇ ਦਾ ਗ੍ਰੰਥੀ ਹੋਵੇ, ਕੋਈ ਸਕੂਲ ਦੇ ਵਿਦਿਆਰਥੀ ਹੋਣ, ਕੋਈ ਗਰੀਬ ਹੋਵੇ, ਤਾਂ ਉਹਨਾਂ ਤੋਂ ਪੈਸੇ ਲੈਂਦੇ ਹੀ ਨਹੀਂ ਸੀ। ਉਹ ਇਸ ਪ੍ਰਭਾਵ ਤਾਂ ਸ਼ੁਰੂ ਤੋਂ ਹੀ ਸੀਗਾ ਸਾਡੇ ਪਰਿਵਾਰ ਦੇ ਵਿੱਚ, ਉਹਦੇ ਤੇ ਫਿਰ ਰੰਗ ਚਾੜਿਆ ਭਗਤ ਪੂਰਨ ਸਿੰਘ ਜੀ ਨੇ। ਉਹਨਾਂ ਨੇ ਫਿਰ ਜਿਸ ਤਰ੍ਹਾਂ ਸਿੱਖਿਆ ਦਿੱਤੀ ਸੇਵਾ ਦੀ, ਮਨੁੱਖਤਾ ਦੇ ਨਾਲ ਪਿਆਰ ਕਰਨ ਦੀ, ਕਿ ਉਹਨਾਂ ਨੇ ਕਿਹਾ ਵੀ ਐਵਰੀਥਿੰਗ ਦੈਟ ਪ੍ਰਟੇਨਸ ਟੂ ਹਿਊਮਨ ਬੀਇੰਗ ਇਜ਼ ਆਫ ਇੰਟਰਸਟ ਟੂ ਮੀ, ਜਿਹੜੀ ਵੀ ਗੱਲ ਮਨੁੱਖਤਾ ਨਾਲ ਸੰਬੰਧ ਰੱਖਦੀ ਹੈ ਉਹਦੇ ਚ ਮੇਰੀ ਦਿਲਚਸਪੀ ਹੈ, ਭਾਵੇਂ ਇਨਵਾਇਰਮੈਂਟ ਹੈ, ਭਾਵੇਂ ਉਹ ਸੋਚ ਹੈ ਜਿਹੜੀ ਗੁਰਬਾਣੀ ਨਾਲ ਜੋੜਨਾ,
और क्योंकि उन्होंने 24 साल गुरुद्वारा डेरा साहब कट्टे सी जदों उन्होंने कोई घर नहीं सी हैगा उन्हां कोल ते उन्हां दी माता जी उन्होंने गुरुद्वारा डेरा साहब का रस्ता दिखाया सीगे जी। मैं जदों गई उत्थे किसान अंदोलन च दिल्ली गई तो मैनू पता नहीं क्यों इदां लग्या उत्थे जा के बेघर होना किड्डी वड्डी गल है चाहे किन्ने पर घर तां घर ही हुंदा ਤੇ ਮੈਨੂੰ ਇਕਦਮ ਭਗਤ ਜੀ ਵੱਲ ਮੇਰਾ ਧਿਆਨ ਚਲਾ ਗਿਆ ਭਗਤ ਜੀ ਨੂੰ ਕੀ ਮਹਿਸੂਸ ਹੋਇਆ ਹੋਣਾ ਜਦੋਂ ਉਹਨਾਂ ਨੂੰ ਲੱਗਿਆ ਹੋਣਾ ਕਿ ਮੇਰਾ ਹੁਣ ਕੋਈ ਘਰ ਨਹੀਂ ਹੈਗਾ ਨਹੀਂ ਜਦੋਂ ਉਹਨਾਂ ਨੇ ਇੱਕ ਰਾਤ ਗੁਰਦੁਆਰਾ ਸਾਹਿਬ ਕੱਟੀ ਜਦੋਂ ਵਿਦਿਆਰਥੀ ਸਨ ਤੇ ਉਹ ਉਦੋਂ ਦੀ ਗੱਲ ਆਪਣੇ ਦਿਲ ਦੀਆਂ ਡੂੰਘਾਈਆਂ ਚੋਂ ਗੱਲ ਕਰਦੇ ਹੈ ਕਿ ਰੱਬ ਨੇ ਸੋਚਿਆ ਹੋਣਾ ਵੀ ਪੂਰਨ ਸਿੰਘ ਹੈ ਤੇਰਾ ਛੋਟੇ ਜਿਹੇ ਘਰ ਵਿੱਚ ਤੇਰੇ ਮਨ ਜਿਹੜੀ ਸੋਚ ਦਾ ਵਿਕਾਸ ਨਹੀਂ ਹੋ ਸਕਦਾ ਤੈਨੂੰ ਜਦੋਂ ਉਹਨਾਂ ਨੇ ਦੇਖਿਆ ਗੁਰਦੁਆਰਾ ਸਾਹਿਬ ਜਾ ਕੇ ਵੀ ਲੋਕੀ ਸੇਵਾ ਕਰ ਰਹੇ ਫਰੀ ਸੇਵਾ ਕਰ ਰਹੇ ਨੇ ਤਾਂ ਸੰਤ ਦਤਰ ਸਿੰਘ ਹੋਰਾਂ ਦਾ ਕੋਈ ਗੁਰਦੁਆਰਾ ਸੀਗਾ ਰਸਤੇ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਵੀ ਉੱਥੇ ਲੋਕੀ ਫਰੀ ਸੇਵਾ ਕਰ ਰਹੇ ਨੇ ਡੰਗਰਾਂ ਦੀ ਤੇ ਉਹਨਾਂ ਨੂੰ ਫਿਰ ਲੱਗਿਆ ਵੀ ਤੇਰਾ ਘਰ ਉਜੜਿਆ ਨੀ ਤੇਰੇ ਉਜੜਨ ਤੇਰੇ ਘਰ ਉਜੜਨ ਚ ਵੀ ਇੱਕ ਭੇਦ ਹੈ ਕਿ ਤੈਨੂੰ ਇਹੋ ਜਿਹੀ ਜਗ੍ਹਾ ਚਾਹੀਦੀ ਸੀ ਜਿੱਥੇ ਤੇਰੀ ਜਿਹੜੀ ਸ਼ਖਸੀਅਤ ਹੈ ਉਹ ਪੂਰੀ ਤਰ੍ਹਾਂ ਤਰੱਕੀ ਕਰ ਸਕੇ ਤੈਨੂੰ ਅਧਿਆਤਮਕ ਤੌਰ ਤੇ ਵੀ ਗਿਆਨ ਮਿਲ ਸਕੇ ਇਸ ਕਰਕੇ ਉਹ ਗੁਰਦੁਆਰਾ ਸਾਹਿਬ ਦੇ ਗੁਰਦੁਆਰਿਆਂ ਦੇ ਬਹੁਤ ਰਿਣੇ ਆਪਣੇ ਆਪ ਨੂੰ ਮਹਿਸੂਸ ਕਰਦੇ ਸੀਗੇ ਤੇ 24 ਸਾਲ ਜਦੋਂ ਉਹਨਾਂ ਨੇ ਗੁਰਦੁਆਰਾ ਡੇਰਾ ਸਾਹਿਬ ਸੇਵਾ ਕੀਤੀ ਹੈ ਨਿਸ਼ਕਾਮ ਸੇਵਾ ਜਿੱਥੇ ਉਹਨਾਂ ਨੂੰ ਪਹਿਲਾ ਬੱਚਾ ਮਿਲਿਆ ਪਿਆਰਾ ਸਿੰਘ ਇੱਕ ਹੈ ਹੀ ਇਹ ਗੱਲ ਬੜੀ ਤਗੜੀ ਹੈ ਵੇਖੋ ਉਹਨਾਂ ਨੂੰ ਵਾਤਾਵਰਨ ਦਾ ਕਿੰਨੀ ਪਹਿਲਾਂ ਹੀ ਫਿਕਰ ਪਿਆ ਹੋਇਆ ਕਿੰਨਾ ਫਿਕਰ ਸੀਗਾ ਪਿੱਛੇ ਦੇ ਅਸੀਂ ਉਹਨਾਂ ਦਾ ਇੱਕ ਮੈਗਜ਼ੀਨ ਭਗਤ ਜੀ ਛਾਪਦੇ ਸੀ ਪੰਜਾਬੀ ਚ ਜੀਵਨ ਲਹਿਰ ਉਹ ਜੀਵਨ ਲਹਿਰ ਮੈਗਜ਼ੀਨਾਂ ਪੁਰਾਣੀਆਂ ਕੱਢੀਆਂ ਤੇ ਉਹਦੇ ਚ ਵੀ ਕਿਉਂਕਿ ਜਿਹੜੀਆਂ ਕਿਤਾਬਾਂ ਭਗਤ ਜੀ ਨੇ ਲਿਖੀਆਂ ਸੀ ਉਹਦੇ ਚ ਪੂਰੀ ਜੀਵਨੀ ਤਾਂ ਕਿਤੇ ਲੱਭਦੀ ਨਹੀਂ ਸੀ ਹੈਗੀ ਜੀ ਜੀ ਅਸੀਂ ਉਹ ਦੇਖਿਆ ਵੀ ਉਹਦੇ ਚੋਂ ਕੁਛ ਲੇਖ ਕੱਢੇ ਤਾਂ ਕਹਿੰਦੇ ਮੈਨੂੰ ਕਹਿੰਦੇ ਹੁੰਦੇ ਸੀ ਮੈਂ ਬੜੀਆਂ ਭੁੱਖਾਂ ਕੱਟੀਆਂ ਮਹੀਨਾ ਮਹੀਨਾ ਲੱਸੀ ਤੇ ਗੁਜ਼ਾਰਾ ਕੀਤਾ ਮੈਂ ਕਦੇ ਪੁੱਛਿਆ ਨਹੀਂ ਵੀ ਤੁਸੀਂ ਗੁਰਦੁਆਰਾ ਡੇਰਾ ਸਾਹਿਬ ਰਹਿੰਦੇ ਸੀ ਤੇ ਭੁੱਖਾਂ ਕਿਉਂ ਕੱਟਣੀਆਂ ਪਈਆਂ ਤੁਹਾਨੂੰ ਉਹਦੇ ਵਿੱਚੋਂ ਫਿਰ ਗੱਲ ਲੱਭੀ ਜੀਵਨ ਲਹਿਰ ਵਿੱਚੋਂ ਸਾਨੂੰ ਕਿ ਜਿਹੜੇ ਗੁਰਦੁਆਰਾ ਡੇਰਾ ਸਾਹਿਬ ਰਹਿੰਦੇ ਸੀ ਤੇ ਉੱਥੇ ਬਹੁਤ ਸਾਰੀ ਲੱਕੜਾਂ ਬਾਲਦੀਆਂ ਸੀਗੀਆਂ ਲੰਗਰ ਦੇ ਵਿੱਚ ਉਦੋਂ ਭਗਤ ਜੀ ਨੇ ਇਹ ਸੋਚਣਾ ਵੀ ਇਹਨਾਂ ਦੇ ਮੈਂ ਕੋਲੇ ਬੁਝਾ ਦਿਆਂ ਦੁਬਾਰਾ ਵਰਤੇ ਜਾਣਗੇ ਲੱਕੜਾਂ ਘਰ ਤੋਂ ਜਿਹੜੀਆਂ ਬਾਲਣੀਆਂ ਪੈਣਗੀਆਂ ਰੁੱਖ ਘੱਟ ਕੱਟਣੇ ਪੈਣਗੇ ਤੇ ਉਹ ਕਹਿੰਦੇ ਮੈਂ ਦਿਨ 2-3 ਵਾਰੀ ਕੋਲੇ ਬੁਝਾਉਂਦਾ ਸੀਗਾ ਕਿਉਂਕਿ ਕਾਫੀ ਲੰਗਰ ਪੱਕਦਾ ਤੇ ਕੋਲੇ ਵੀ ਬਹੁਤ ਹੁੰਦੇ ਸੀ ਮੂੰਹ ਤੇ ਸੇਕ ਲੱਗਣਾ ਅੱਖਾਂ ਨੂੰ ਸੇਕ ਲੱਗਣਾ ਜੀ ਮੈਂ ਫਿਰ ਕਿਹਾ ਵੀ ਮੈਂ ਜਦੋਂ ਨਹੀਂ ਹੁੰਦਾ ਤਾਂ ਮੈਂ ਉੱਥੋਂ ਦੇ ਲਾਂਗਰੀ ਨੂੰ ਕਿਹਾ ਸੇਵਾਦਾਰ ਨੂੰ ਵੀ ਤੂੰ ਕੋਲੇ ਬੁਝਾ ਦਿਆ ਕਰ ਉਹ ਕਹਿੰਦੇ ਸ਼ਾਇਦ ਕਿਸੇ ਮੈਂਬਰ ਦਾ ਰਿਸ਼ਤੇਦਾਰ ਸੀ ਉਹਨੇ ਗੁੱਸਾ ਕਰ ਲਿਆ ਉਹਨੇ ਮੇਰੇ ਤੇ ਝੂਠਾ ਇਲਜ਼ਾਮ ਲਾਤਾ ਵੀ ਪਿਆਰੇ ਨੂੰ ਸਵੇਰੇ ਭੁੱਖ ਲੱਗਦੀ ਸੀ ਤੇ ਮੈਂ ਗੁਆਂਢੀਆਂ ਦੇ ਘਰਾਂ ਚ ਰੋਟੀਆਂ ਲਿਆ ਕੇ ਤੇ ਪਿਆਰੇ ਨੂੰ ਖਵਾਉਂਦਾ ਸੀ ਕਿਉਂਕਿ ਲੰਗਰ 11 ਵਜੇ ਸ਼ੁਰੂ ਹੁੰਦਾ ਸੀ ਉਹ ਕਹਿੰਦਾ ਵੀ ਲੰਗਰ ਚੋਂ ਪ੍ਰਸ਼ਾਦੇ ਚੋਰੀ ਕਰਦਾ ਮੇਰੇ ਤੇ ਕਹਿੰਦੇ ਇਲਜ਼ਾਮ ਲਾਤਾ ਤੇ ਮੈਂ ਅਣਖ ਨਾਲ ਪਲਿਆ ਸੀ ਮੇਰੀ ਮਾਂ ਨੇ ਮੈਨੂੰ ਅਣਖ ਨਾਲ ਪਾਲਿਆ ਹੋਇਆ ਸੀ ਤੇ ਮੈਂ ਕਦ ਬਰਦਾਸ਼ਤ ਕਰ ਸਕਦਾ ਸੀ ਮੈਂ ਫਿਰ ਗੁਰਦੁਆਰਾ ਡੇਰਾ ਸਾਹਿਬ ਛੱਡ ਕੇ ਸ਼ਾਇਦ ਸ਼ਹੀਦ ਭਾਈ ਮਨੀ ਸਿੰਘ ਦੇ ਗੁਰਦੁਆਰੇ ਚਲਾ ਗਿਆ ਪਰ ਉੱਥੇ ਲੰਗਰ ਨਹੀਂ ਸੀ ਪੱਕਦਾ ਹੁੰਦਾ ਇਸ ਕਰਕੇ ਸਾਨੂੰ ਉੱਥੇ ਰਹਿ ਕੇ ਭੁੱਖਾਂ ਕੱਟਣੀਆਂ ਪਈਆਂ ਕਈ ਮਹੀਨਾ ਮਹੀਨਾ ਮੈਂ ਲੱਸੀ ਤੇ ਗੁਜ਼ਾਰਾ ਕੀਤਾ ਦੱਸਦੇ ਸੀ ਮੇਰੇ ਬ੍ਰਦਰ ਨੂੰ ਇੱਕ ਵਾਰੀ ਮੇਰੇ ਉਹਨਾਂ ਕੋਲ ਆਇਆ ਭਗਤ ਜੀ ਕੋਲ ਵੀ ਇੱਕ ਵਾਰੀ ਕਾਂ ਦੇ ਮੂੰਹ ਚੋਂ ਰੋਟੀ ਡਿੱਗੀ ਤੇ ਅੱਧੀ ਮੈਂ ਖਾਧੀ ਅੱਧੇ ਪਿਆਰੇ ਨੇ ਖਾਧੀ 8 ਦਿਨ ਤੋਂ ਅਸੀਂ ਰੋਟੀ ਨਹੀਂ ਸੀ ਖਾਧੀ ਹੈ ਤੋ ਇਸ ਤਰ੍ਹਾਂ ਦਾ ਜਿਹੜਾ ਜੀਵਨ ਸੀ ਭਗਤ ਜੀ ਦਾ ਅਕਸਰ ਹੀ ਮੇਰੇ ਨਾਲ ਆਪਣੇ ਜੀਵਨ ਦੀਆਂ ਵੀ ਗੱਲਾਂ ਕਰਦੇ ਰਹਿੰਦੇ ਸੀ ਤੇ ਜਿਹੜਾ ਉਹਨਾਂ ਨੇ ਮਤਲਬ ਸਾਦਾ ਰਹਿਣ ਦਾ ਤਰੀਕਾ ਸਾਨੂੰ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਨੀਚਾ ਅੰਦਰ ਨੀਚ ਜਾਤ ਨੀਚ ਨੂੰ ਮਤ ਨੀਚ ਨਾਨਕ ਤਿਨਕੇ ਸੰਗ ਸਾਥ ਵੱਡਿਆ ਸਿਉਂ ਕਰੀ ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ਿਸ਼ ਇਹ ਫਿਰ ਸਿਗਨੀਆ ਹੋ ਗਿਆ ਪਿੰਗਲਵਾੜੇ ਦਾ ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ਿਸ਼ ਤੇ ਨਿਮਰਤਾ ਦੀ ਜਿਹੜੀ ਮਤਲਬ ਹੱਦ ਗੁਰੂ ਨਾਨਕ ਪਾਤਸ਼ਾਹ ਦਾ ਵੀ ਜਦੋਂ ਤੇ ਫਿਰ ਭਗਤ ਜੀ ਨੇ ਮੈਨੂੰ ਜਿਹੜਾ ਖਰੀਦੀ ਲਾਲਾ ਬੋਲਾ ਮੇਰਾ ਨਾ ਉਸ ਭਾਗਾ ਗੁਰ ਕੀ ਬਚਨੀ ਹਾਟ ਬਿਕਾ ਨਾ ਜਿਤ ਲਾਇਆ ਤੇ ਤਲਾ ਕੇ ਲਾਲੇ ਕੀ ਅਚਤ ਰਾਈ ਤੋ ਮਤਲਬ ਇਸ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਨਿਮਰਤਾ ਵਾਲੀ ਗੱਲ ਸੀ ਉਹਨੂੰ ਕਿੰਨਾ ਅਪਣਾਇਆ ਭਗਤ ਪੂਰਨ ਸਿੰਘ ਜੀ ਨੇ ਕਿਸ ਹੱਦ ਤੱਕ ਅਪਣਾਇਆ
ਮੈਨੂੰ ਕਹਿੰਦੇ ਵੀ ਬਹੁਤੇ ਜਿਹੜੇ ਕੱਪੜੇ ਨਾ ਚਿੱਟੇ ਨਹੀਂ ਪਾਣੇ ਚਾਹੀਦੇ, ਬਹੁਤੇ ਸਾਫ਼ ਤੇ ਚਿੱਟੇ ਤੇ ਲਿਸ਼ਕ ਇਹੋ ਜਿਹੇ ਕੱਪੜੇ ਨਹੀਂ ਪਾਣੇ ਚਾਹੀਦੇ, ਜੇ ਤੁਸੀਂ ਇਹੋ ਜਿਹੇ ਪਾਓਗੇ ਤਾਂ ਗਰੀਬ ਤੁਹਾਡੇ ਨੇੜੇ ਨਹੀਂ ਲੱਗਣਗੇ, ਬਿਲਕੁਲ ਤਾਂ ਜਿਹੜਾ ਨਾ ਆਪਣਾ ਰਹਿਣਾ ਗਰੀਬਾਂ ਵਾਂਗੂ, ਆਪਣੇ ਜਿਹੜਾ ਕੱਪੜੇ ਪਾਉਣ ਦਾ ਤਰੀਕਾ ਨਾ ਗਰੀਬਾਂ ਵਾਲਾ ਹੋਣਾ ਚਾਹੀਦਾ, ਤਾਂ ਕਿ ਗਰੀਬ ਅਸੀਂ ਸਾਂਝ ਗਰੀਬਾਂ ਨਾਲ ਰੱਖਣੀ। ਤੋ ਇਹ ਜਿਹੜੀਆਂ ਸਿੱਖਿਆਵਾਂ ਭਗਤ ਜੀ ਤੋਂ ਮਿਲੀਆਂ, ਜਿਹੜੀਆਂ ਗੁਰੂ ਨਾਨਕ ਪਾਤਸ਼ਾਹ ਦੀਆਂ ਗੁਰਬਾਣੀ ਦੀਆਂ ਕੋਈ ਤੁਕਾਂ ਲੈ ਲਓ, ਸਾਰੀਆਂ ਭਗਤ ਜੀ ਤੇ ਢੁਕਦੀਆਂ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇ ਮਾਰਗ ਚੱਲਣਾ, ਲਭ ਲੋਭ ਹੰਕਾਰ ਦਿਸਣਾ ਬਹੁਤ ਨਾਹੀ ਬੋਲਣਾ, ਕੰਨਿਓ ਤਿੱਖੀ ਵਾਲੋ ਨਕੀਤ ਮਾਰਗ ਜਾਣਾ, ਗੁਰ ਪ੍ਰਸਾਦੀ ਜੀ ਨੇ ਆਪ ਤੋਂ ਜੇ ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਤੋ ਜਿਹੜੀਆਂ ਗੱਲਾਂ ਮਤਲਬ ਭਗਤ ਜੀ ਨੇ ਗੁਰਬਾਣੀ ਜੋ ਪੜ੍ਹੀ ਉਹਨੂੰ ਕਿਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਉਹਨੂੰ ਵਰਤਿਆ, ਉਹਨੂੰ ਜੀ ਤੁਹਾਡੀ ਆਵਾਜ਼ ਕੱਟੀ ਗਈ ਹੈ ਬੀਜੀ, ਲੱਗਦਾ ਪਿੱਛੋਂ ਕਨੈਕਸ਼ਨ ਦੀ ਪ੍ਰੋਬਲਮ ਹੈ। ਆਵਾਜ਼ ਕੱਟੀ ਗਈ ਹੈ ਡਾਕਟਰ ਇੰਦਰਜੀਤ ਕੌਰ ਜੀ ਤੁਹਾਡੀ? ਜੀ ਮੈਂ ਦੇਖ ਰਿਹਾ ਹੁਣੇ। ਹਾਂਜੀ, ਸੋ ਭਗਤ ਜੀ ਜਿਹੜੇ ਦਾ ਜੀਵਨ ਜੋ ਇਹ ਬਿਆਨ ਕਰ ਰਹੇ ਨੇ, ਇੱਕ ਅਜਿਹਾ ਜੀਵਨ ਜਿਹੜਾ ਗੁਰਬਾਣੀ ਦੀਆਂ ਤੁਕਾਂ ਦੇ ਵਿੱਚੋਂ ਜੇ ਅਸੀਂ ਅਕਾਲ ਪੁਰਖ ਦੇ ਦਰਸ਼ਨ ਕਰ ਸਕਦੇ ਹਾਂ, ਉਸ ਪਰਮੇਸ਼ਰ ਦੇ ਦਰਸ਼ਨ ਕਰ ਸਕਦੇ ਹਾਂ, ਤੇ ਅਸੀਂ ਉਹਨਾਂ ਦੀਆਂ ਗੁਰਬਾਣੀ ਦੀਆਂ ਤੁਕਾਂ ਦੇ ਵਿੱਚੋਂ ਉਸ ਅਕਾਲ ਪੁਰਖ ਦੇ ਬੰਦਿਆਂ ਦੇ ਗੁਰਮੁਖਾਂ ਦੇ ਵੀ ਦਰਸ਼ਨ ਕਰ ਸਕਦੇ ਹਾਂ, ਅਜਿਹਾ ਜੀਵਨ ਜਿਹੜਾ ਗੁਰਬਾਣੀ ਤੇ ਤੁਰਦਾ ਤੇ ਤੁਰਦਾ ਮਨੁੱਖਤਾ ਦੀ ਸੇਵਾ ਕਰਦਾ, ਤੁਰਿਆ ਹੀ ਜਾਂਦਾ ਤੇ ਅਮਰ ਹੋ ਜਾਂਦਾ, ਅਜਿਹਾ ਜੀਵਨ ਜਿਹੜਾ ਕਿਸੇ ਵੀ ਹੋਰ ਮਨੁੱਖ ਦੀ ਵੀ ਔਕਾਤ ਨਹੀਂ ਪਰਖਦਾ, ਤੇ ਇਹੋ ਜਿਹੜੇ ਮਨੁੱਖ ਹੈ ਜਿਹੜੇ ਉਹ ਦੁਨੀਆਂ ਦੇ ਵਿੱਚ ਅਮਰ ਹੋ ਜਾਂਦੇ ਨੇ, ਭਾਵੇਂ ਦੁਨੀਆਂ ਰਹਿੰਦੀ ਦੁਨੀਆਂ ਤੱਕ ਜਦੋਂ ਮਰਜ਼ੀ ਸੇਵਾ ਦਾ ਨਾਂ ਆਏਗਾ ਤੇ ਭਗਤ ਜੀ ਦਾ ਨਾਂ ਆਏਗਾ ਹੀ ਆਏਗਾ। ਅਜੇ ਮਨੁੱਖ ਆਪਣੇ ਨਾਮ ਦੇ ਅੱਖਰਾਂ ਨੂੰ ਵੀ ਸਾਰਥਕ ਕਰ ਦਿੰਦੇ ਨੇ, ਪੂਰਨ, ਉਹ ਪੂਰਨ ਪੂਰਨ ਭਗਤ ਹੋ ਗਏ। ਅਜਿਹੇ ਮਨੁੱਖ ਜਿਹੜੇ ਕਿ ਦੁਨੀਆਂ ਦੇ ਵਿੱਚ ਆਪਣੀ ਸੇਵਾ ਦੇ ਨਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਉਹਨਾਂ ਨੇ ਅਜਿਹੇ ਬੱਚਿਆਂ ਦੀ ਸੇਵਾ ਕੀਤੀ ਜਿਨ੍ਹਾਂ ਦਾ ਕੋਈ ਘਰ ਨਹੀਂ ਸੀ, ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਸੀ ਕਰਦਾ, ਆਪ ਬੇਘਰੇ ਹੋਏ, ਉਹ ਸਭ ਕੁਛ ਹੰਢਾਇਆ, ਗੁਰਦੁਆਰਿਆਂ ਦੇ ਗੁਰਦੁਆਰੇ ਚ ਰਹੇ ਕਿੰਨੇ ਦਿਨ, ਜਿੱਦਾਂ ਬੀਜੀ ਕਹਿ ਹੀ ਰਹੇ ਨੇ ਕਿ ਉਹਨਾਂ ਨੇ ਭੁੱਖਾਂ ਕੱਟੀਆਂ ਆਪਣਾ। ਇਹੋ ਜਿਹਾ ਮਨੁੱਖ ਜਿਹੜਾ ਦੂਸਰਿਆਂ ਦੀ ਸੇਵਾ ਕਰਦਾ ਤੇ ਫਿਰ ਕਿਉਂ ਨਾ ਉਹ ਦੁਨੀਆਂ ਦੇ ਵਿੱਚ ਮਸ਼ਹੂਰ ਹੋਏ। ਤੇ ਡਾਕਟਰ ਇੰਦਰਜੀਤ ਕੌਰ ਹੁਣਾਂ ਦੇ ਜੇ ਅਸੀਂ ਉਹਨਾਂ ਦੇ ਜੀਵਨ ਦੇ ਬਾਰੇ ਗੱਲ ਕਰਦੇ ਹਾਂ, ਇਹ ਜੁੜੇ ਨੇ ਅਜਿਹੀ ਮਹਾਨ ਸ਼ਖਸੀਅਤ ਦੇ ਨਾਲ। ਇਹ ਡਾਕਟਰ ਇੰਦਰਜੀਤ ਕੌਰ ਸਿਰਫ ਇਹਨਾਂ ਦਾ ਕਿੱਤਾ ਜਿਹੜਾ ਸੀ ਮੁੱਖ ਤੌਰ ਤੇ ਇਹ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਸਨ, ਇਹਨਾਂ ਨੇ ਡਾਕਟਰੀ ਜਿਹੜੀ ਹੈ ਮਨੁੱਖਤਾ ਦੀ ਸੇਵਾ ਦੇ ਲਈ, ਜਿੱਦਾਂ ਉਹ ਆਪ ਹੀ ਕਹਿ ਰਹੇ ਨੇ ਕਿ ਉਹਨਾਂ ਨੇ ਮਨੁੱਖਤਾ ਦੀ ਸੇਵਾ ਦੇ ਲਈ ਡਾਕਟਰੀ ਜਿਹੜੀ ਹੈ ਕੀਤੀ, ਉਹ ਆਪਣੇ ਉਹਨਾਂ ਦੇ ਸ਼ਬਦ ਨੇ ਕਿ ਉਹਨਾਂ ਦੇ ਪਿਤਾ ਜੀ ਵੀ ਕਿਸੇ ਕੋਲੋਂ ਜਿਹਨਾਂ ਕੋਲ ਪੈਸੇ ਨਹੀਂ ਹੁੰਦੇ। ਜੀ ਬੀਬੀ ਜੀ ਵੀਡੀਓ ਚਲਾ ਲਓ ਆਪਣੀ ਜੀ। ਹਾਂਜੀ ਹਾਂਜੀ ਸਰ, ਤੁਸੀਂ ਵਾਪਸ ਜੁੜ ਚੁੱਕੇ ਹੋ ਬੀਜੀ ਸਾਡੇ ਦੇ ਨਾਲ, ਤੇ ਮੇਰਾ ਅਗਲਾ ਸਵਾਲ ਮੈਂ ਤੁਹਾਨੂੰ ਇਹੀ ਪੁੱਛਣਾ ਸੀ ਕਿ ਸੇਵਾ ਤੇ ਭਗਤ ਪੂਰਨ ਸਿੰਘ ਮੈਨੂੰ ਦੂਸਰੇ ਇੱਕ ਦੂਸਰੇ ਦੇ ਪੂਰਕ ਸ਼ਬਦ ਲੱਗਦੇ ਨੇ, ਜੇ ਸੇਵਾ ਦਾ ਨਾਮ ਲੈ ਲਈਏ ਜਾਂ ਭਗਤ ਪੂਰਨ ਜੀ ਦਾ ਨਾਮ ਲੈ ਲਈਏ, ਤੇ ਮੈਨੂੰ ਇੱਕ ਲੱਗਦਾ ਕਿ ਦੋਨੋਂ ਹੀ ਇੱਕ ਦੂਸਰੇ ਦੇ ਪੂਰਕ ਸ਼ਬਦ ਨੇ। ਤੁਸੀਂ ਉਹਨਾਂ ਦੀਆਂ ਹੋਰ ਸੇਵਾਵਾਂ, ਜਿੱਦਾਂ ਤੁਸੀਂ ਆਪਾਂ ਮਨੁੱਖਤਾ ਦੀ ਸੇਵਾ ਤੇ ਲੈਣੇ ਆ, ਹੋਰ ਸੇਵਾਵਾਂ ਦੇ ਉੱਤੇ ਵੀ ਚਾਨਣਾ ਪਾਓ। ਤੁਸੀਂ ਕਹਿੰਦੇ ਕਿ ਉਹ ਐਨਵਾਇਰਮੈਂਟਲ ਐਨਵਾਇਰਮੈਂਟ ਦੇ ਬਾਰੇ ਵੀ ਬਹੁਤ ਸੋਚਦੇ ਸੀ, ਜਿੱਦਾਂ ਤੁਸੀਂ ਗੱਲ ਕਰ ਹੀ ਰਹੇ ਕਿ ਕੋਲੇ ਜਿਹੜੇ ਉਹ ਬੁਝਾ ਦਿੰਦੇ ਸੀ ਕਿ ਹੋਰ ਅੱਗ ਨਾ ਬਲ ਨਿਕਲੇ, ਉਹ ਹੋਰ ਉਹਨਾਂ ਦੀਆਂ ਸੇਵਾਵਾਂ ਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝ ਪਾਓ। ਸੋ ਵਾਤਾਵਰਨ ਦੇ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤਮਾ ਜੀ ਬਲੇ ਹਰੀ ਕੁਦਰਤ ਵਸਿਆ ਚਿਰਾਂਤਰਾਂ ਜਾਈ ਲਖਿਆ ਜੀ। ਬਾਕੀ ਇਹ ਵੀ ਜਿਹੜਾ ਅਕਾਲ ਪੁਰਖ ਦੀ ਹੋਂਦ ਹੈ ਉਹ ਸਾਰੇ ਜੀਵਾਂ ਦੇ ਵਿੱਚ ਹੀ ਹੈ, ਬਨਸਪਤੀ ਵਿੱਚ ਵੀ ਹੈ, ਜੀਵਾਂ ਚ ਵੀ ਹੈ, ਤਾਂ ਉਹ ਜਿਹੜੀ ਹੋਂਦ ਨੂੰ ਮਹਿਸੂਸ ਕਰਨਾ ਤੇ ਜਾਨਵਰਾਂ ਦਾ ਵੀ ਫਿਕਰ ਕਰਨਾ,
ਪੰਛੀਆਂ ਦਾ ਵੀ ਫਿਕਰ ਕਰਨਾ ਤੇ ਇਨਵਾਇਰਮੈਂਟ ਦਾ ਵੀ ਫਿਕਰ ਕਰਨਾ, ਰੁੱਖ ਲਾਉਣ ਦੀ ਗੱਲ ਕਰਨੀ, ਤਾਂ ਉਹ ਰੁੱਖ ਲਾਉਣ ਵਾਸਤੇ ਜਦੋਂ ਉਹਨਾਂ ਨੇ ਸ਼ੁਰੂ ਸ਼ੁਰੂ ਦੇ ਵਿੱਚ ਮਤਲਬ ਉਹਨਾਂ ਨੂੰ ਜਦੋਂ ਚਾਨਣਾ ਹੋਇਆ ਇਨਵਾਇਰਮੈਂਟ ਦਾ, ਵਾਤਾਵਰਨ ਵੀ ਖਰਾਬ ਹੋ ਰਿਹਾ ਸਾਡਾ, ਔਰ ਬਹੁਤ ਸਾਰੇ 8-12 ਰੋਜ਼ ਪੜ੍ਹਦੇ ਸੀਗੇ, ਪੜ੍ਹਦੇ ਬਹੁਤ ਸੀ, ਬੜੇ ਘੱਟ ਲੋਕਾਂ ਨੂੰ ਪਤਾ ਕਿ ਭਗਤ ਜੀ ਕਿੱਡੇ ਵਿਦਵਾਨ ਸੀਗੇ। 8-12 ਵਾਲਾ ਬੰਦਾ ਫਿਰ ਆਪਣੇ ਆਪ ਨੂੰ ਕਹਿੰਦਾ ਮੈਂ ਸਾਰੀ ਦੁਨੀਆਂ ਦਾ ਬਾਦਸ਼ਾਹ ਹੈਗਾ ਜੀ। ਉਹ ਅਸੀਂ ਕਿਉਂਕਿ ਰਹਿੰਦੇ ਤਾਂ ਫਕੀਰਾਂ ਵਾਂਗੂ ਸੀ, ਕਹਿੰਦੇ ਹੱਸਦੇ ਕਿਉਂ, ਜਦੋਂ ਸਾਰੀ ਦੁਨੀਆਂ ਦਾ ਫਿਕਰ, ਉਹ ਸਾਰੀ ਦੁਨੀਆਂ ਦਾ ਬਾਦਸ਼ਾਹ, ਮੈਨੂੰ ਸਾਰੀ ਦੁਨੀਆਂ ਦਾ ਫਿਕਰ ਹੈ, ਮੈਂ ਸਾਰੀ ਦੁਨੀਆਂ ਦਾ ਬਾਦਸ਼ਾਹ। ਇਹ ਸਾਰੀ ਦੁਨੀਆਂ ਦਾ ਬਾਦਸ਼ਾਹ ਬਣਨ ਵਾਸਤੇ ਤੁਹਾਨੂੰ ਹਰ ਇੱਕ ਜੀਵ ਦਾ ਫਿਕਰ, ਹਰ ਇੱਕ ਬਨਸਪਤੀ ਦਾ ਫਿਕਰ, ਤੇ ਇਸ ਕਰਕੇ ਉਹਨਾਂ ਨੇ ਆਪਣਾ ਜਿਹੜਾ ਜੀਵਨ ਸੀ ਉਹਨੂੰ ਸਮਰਪਣ ਕਰ ਦਿੱਤਾ। ਇਹ ਨਹੀਂ ਕਿ ਉਹਨਾਂ ਨੇ ਮਤਲਬ ਅਪਾਹਜਾਂ ਦੀ ਸੇਵਾ ਕਰਨੀ ਸੀ ਜਾਂ ਲਵਾਰਸਾਂ ਦੀ ਸੇਵਾ ਕਰਨੀ ਸੀ, ਉਹ ਵੀ ਚਾਹੁੰਦੇ ਸੀ ਕਿ ਲੋਕੀ ਬਿਮਾਰ ਹੋਣ ਹੀ ਨਾ, ਤੇ ਤਾਂ ਕਿ ਸਾਨੂੰ ਵੀ ਨਾ ਖੋਲਣੇ ਪੈਣ, ਔਰ ਲੋਕਾਂ ਦੇ ਅੰਦਰ ਪਿਆਰ ਹੋਵੇ, ਹਮਦਰਦੀ ਹੋਵੇ, ਲੋਕਾਂ ਦੇ ਵਿੱਚ ਗੁਣ ਪੈਦਾ ਹੋਵੇ। ਤਾਂ ਇਸ ਕਰਕੇ ਉਹਨਾਂ ਨੇ ਪਿੰਗੋੜੇ ਨਾਲੋਂ ਵੀ ਜ਼ਿਆਦਾ ਸਹਿਤ ਛਾਪਣ ਦੇ ਵਿੱਚ ਆਪਣਾ ਦਿਲਚਸਪੀ ਦਿਖਾਈ। ਔਰ ਸਭ ਤੋਂ ਪਹਿਲਾਂ ਇੱਥੇ ਜਦੋਂ ਅੰਮ੍ਰਿਤਸਰ ਆਏ ਤਾਂ ਇੱਕ ਦੁਕਾਨ ਕਿਰਾਏ ਤੇ ਲਈ, ਉਹਦੇ ਵਿੱਚ ਪ੍ਰਿੰਟਿੰਗ ਪ੍ਰੈਸ ਲਗਾਈ ਪਹਿਲਾਂ ਉਹਨਾਂ ਨੇ, ਇਹ ਕਿਉਂਕਿ ਉਹਨਾਂ ਨੂੰ ਤੇ ਜਦੋਂ ਪ੍ਰਿੰਟਿੰਗ ਪ੍ਰੈਸ ਨਹੀਂ ਸੀ ਤਾਂ ਉਹ ਕਹਿੰਦੇ ਮੈਂ ਗੱਤੇ ਤੇ ਲੈ ਕੇ ਰੁੱਖ ਲਾਓ, ਤੇ ਮੈਂ ਚੌਂਕ ਦੇ ਵਿੱਚ ਖੜਾ ਹੋ ਜਾਂਦਾ ਸੀਗਾ, ਚੌਂਕਾਂ 'ਚ ਖੜਾ ਹੋ ਕੇ ਤੇ ਲੋਕਾਂ ਨੂੰ ਪ੍ਰੇਰਨਾ ਕਰਦਾ ਸੀ ਭਾਈ ਰੁੱਖ ਲਾਓ। ਫਿਰ ਉਹਨਾਂ ਨੇ ਜਦੋਂ ਪਾਣੀ ਦੀ ਸਮੱਸਿਆ ਦਾ ਬਾਰੇ ਉਹਨਾਂ ਨੂੰ ਗਿਆਨ ਹੋ ਗਿਆ, ਉਦੋਂ ਗਿਆਨ ਹੋਇਆ ਜਦੋਂ ਧਰਤੀ ਦੇ ਸਿਰਫ 15 ਫੁੱਟ ਥੱਲੇ ਹੀ ਪਾਣੀ ਸੀਗਾ। ਪਾਣੀ ਦੀ ਸਾਡੇ ਪੰਜਾਬ ਦੇ ਵਿੱਚ ਬਹੁਤ ਸੀ, ਕੋਈ ਕਮੀ ਨਹੀਂ ਸੀ ਹੈਗੀ, ਨਹਿਰਾਂ ਚੱਲਦੀਆਂ ਸੀਗੀਆਂ, ਤੇ ਪਰ ਉਸ ਵੇਲੇ ਵੀ ਉਹਨਾਂ ਨੂੰ ਪਤਾ ਸੀ ਕਿ ਪਾਣੀ ਖਤਮ ਹੋ ਜਾਣਾ, ਤੇ ਜਦੋਂ ਦਰਬਾਰ ਸਾਹਿਬ ਇੱਥੇ ਹੁੰਦੇ ਸੀ ਤੇ ਲੋਕ ਬਹੁਤੇ ਖੁੱਲੇ ਪਾਣੀ ਨਾਲ ਧੋਂਦੇ ਸੀ, ਜਗ੍ਹਾ ਸੇਵਾ ਕਰਦੇ ਸੀ, ਤਾਂ ਉਹਨਾਂ ਨੇ ਕਿਹਾ ਥੋੜਾ ਪਾਣੀ ਵਰਤੋ, ਥੋੜਾ ਪਾਣੀ ਵਰਤੋ, ਪਾਣੀ ਖਤਮ ਹੋ ਜਾਏਗਾ, ਪਾਣੀ ਖਤਮ ਹੋ ਜਾਏਗਾ। ਤੇ ਲੋਕਾਂ ਨੇ ਉਹਨਾਂ ਨੂੰ ਪਾਗਲ ਸਮਝਣਾ ਵੀ ਪਾਣੀ ਕਿੱਥੇ ਚੱਲਿਆ। ਹੁਣ ਜਦੋਂ ਜਿਹੜੇ ਵਿਦਵਾਨ ਨੇ ਸਾਰੇ ਕਹਿੰਦੇ ਆ ਵੀ ਅਸੀਂ ਭਗਤ ਜੀ ਤਾਂ ਉਦੋਂ ਸਮਝਿਆ ਹੀ ਨਾ ਕਿ ਪਾਣੀ ਹੁਣ ਕਿੱਥੇ ਚਲਾ ਗਿਆ, ਕਿੰਨੇ 60-70 ਫੁੱਟ 80 ਫੁੱਟ ਕਿਤੇ 100 ਫੁੱਟ ਪਾਣੀ ਧਰਤੀ ਦੇ ਥੱਲੇ ਚਲਾ ਗਿਆ, ਉਹ ਵੀ ਪੀਣ ਵਾਲਾ ਨਹੀਂ ਹੈਗਾ, ਤਾਂ ਅਸੀਂ ਉਹ ਖਰਾਬ ਕਰ ਲਿਆ। ਤਾਂ ਇਸ ਕਰਕੇ ਜਿਹੜਾ ਬੰਦਾ ਬਹੁਤ ਪੜ੍ਹ ਲੈਂਦਾ ਨਾ, ਉਹਨੂੰ ਫਿਰ ਓਨਾ ਗਿਆਨ ਜਿਹੜਾ ਤੰਗ ਵੀ ਕਰਦਾ ਵੀ ਮੈਂ ਕਿਸ ਤਰ੍ਹਾਂ ਸੁਧਾਰ ਕਰ ਦੇਵਾਂ ਇਹਨਾਂ ਚੀਜ਼ਾਂ ਬਾਰੇ, ਲੋਕਾਂ ਨੂੰ ਕਿੰਨਾ ਕਿੱਦਾਂ ਗਿਆਨ ਦੇ ਦੇਣਾ। ਤਾਂ ਉਹ ਕਹਿੰਦੇ ਵੀ ਜਿਹੜਾ ਦੇਸ਼ ਭਗਤ ਹੈ ਜੀ ਉਹਦੇ 'ਚ ਕੀ ਗੁਣ ਹੋਣੇ ਚਾਹੀਦੇ, ਕਹਿੰਦੇ 2 ਵੱਡੇ ਗੁਣ ਹੋਣੇ ਚਾਹੀਦੇ ਕਿ ਤੇ ਉਹਨਾਂ ਨੂੰ ਬਹੁਤ ਆਪ ਪੜ੍ਹ ਕੇ ਬਹੁਤ ਗਿਆਨ ਹਾਸਿਲ ਕਰਨਾ ਚਾਹੀਦਾ ਹੈ, ਤੇ ਦੂਜਾ ਫਿਰ ਉਹਨੂੰ ਇਹ ਗਿਆਨ ਹੈ ਲੋਕ ਸਮਾਜ ਨੂੰ ਚੰਗਾ ਬਣਾਉਣ ਵਾਸਤੇ ਇਹ ਗਿਆਨ ਵੰਡਣਾ ਚਾਹੀਦਾ, ਤੇ ਦੇਸ਼ ਭਗਤ ਦੇ 2 ਵੱਡੇ ਗੁਣ ਹੋਣੇ ਚਾਹੀਦੇ ਨੇ ਦੇਸ਼ ਭਗਤ ਦੇ ਵਿੱਚ ਜੀ। ਤੇ ਪਰ ਕਿਸੇ ਕੋਲੋਂ 1 ਪੈਸੇ ਦੀ ਵੀ ਕਦੇ ਭਗਤ ਜੀ ਨੇ ਆਪਣੇ ਵਾਸਤੇ ਆਪਣੇ ਆਰਾਮ ਵਾਸਤੇ ਕੋਈ ਕਿਸੇ ਦੀ, ਦੇਖੋ 19 ਸਾਲ 88 ਸਾਲ ਭਗਤ ਜੀ ਜੀਏ, ਪਿੰਗਲਵਾੜਾ ਵੀ ਜਿਹੜਾ ਬਿਲਡਿੰਗ ਬਣ ਗਈ ਸੀ 50 ਤੋਂ ਬਾਅਦ 60 ਦੇ ਵਿੱਚ, ਕਿਤੇ 50-60 ਦੇ ਵਿਚਕਾਰ, ਪਰ ਫੇਰ ਵੀ ਨਾ ਭਗਤ ਜੀ ਦਾ ਕੋਈ ਕਮਰਾ, ਨਾ ਅਲਮਾਰੀ, ਨਾ ਟਰੰਕ, ਕੋਈ ਐਸੀ ਬਿਲੋਂਗਿੰਗ ਨਹੀਂ ਹੈਗੀ। ਅਸੀਂ ਕਹਿ ਦਈਏ ਕਿ ਆਹ ਭਗਤ ਜੀ ਦਾ ਕਮਰਾ ਸੀ, ਆਹ ਭਗਤ ਜੀ ਇੱਥੇ ਸੌਂਦੇ ਸੀ, ਇੱਕ ਬੈਂਚ ਹੈਗਾ ਜਿਹਦੇ ਤੇ ਪਿਆਰਾ ਤੇ ਭਗਤ ਜੀ ਦੋਨੋਂ ਸੌਂਦੇ ਸੀ, ਡਿਊੜੀ ਚ ਸੌਂਦੇ ਸੀ, ਡਿਊੜੀ ਤੋਂ ਉੱਠ ਕੇ ਸਵੇਰੇ ਚਲੇ ਜਾਂਦੇ ਸੀ, ਡਿਊੜੀ ਸਵੇਰੇ ਕੋਈ ਦਫ਼ਤਰ ਦਾ ਕੰਮ ਕਰਦਾ ਸੀ ਜਾਂ ਫਿਰ ਦਰਬਾਰ ਸਾਹਿਬ ਜਾਣ ਲੱਗ ਪਏ ਸੀ, ਉੱਥੇ ਜਾ ਕੇ ਬੈਠਣ ਲੱਗ ਪਏ ਸੀ, ਔਰ ਫਿਰ ਜਦੋਂ 18-18 ਘੰਟੇ ਪੜ੍ਹਨਾ ਵੀ ਨਾਲ, ਜਦੋਂ ਰਹਿੰਦੇ ਸੀ ਡੇਰਾ ਸਾਹਿਬ ਤਾਂ ਉੱਥੇ ਬੜੀਆਂ ਲਾਇਬ੍ਰੇਰੀਆਂ ਵਿੱਚ ਜਾ ਕੇ ਪੜ੍ਹਦੇ ਸੀ, ਦਿਨੇ ਸੇਵਾ ਕਰਦੇ ਸੀ, ਰਾਤ ਨੂੰ ਲਾਇਬ੍ਰੇਰੀਆਂ ਜਾ ਕੇ ਪੜ੍ਹਦੇ ਸੀਗੇ, ਔਰ ਇੰਨੇ ਫਿਲੋਸਫਰ ਭਗਤ ਜੀ ਨੇ ਪੜ੍ਹੇ ਕਿ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ, ਸਾਨੂੰ ਉਹਨੇ ਨਾਂ ਵੀ ਨਹੀਂ ਆਉਂਦੇ ਜਿੰਨੇ ਭਗਤ ਜੀ ਨੇ ਫਿਲੋਸਫਰ ਪੜ੍ਹੇ ਹੈਗੇ, ਡਾਕਟਰ ਐਲਬਰਟ ਸਵਿਟਜ਼ਰ ਪੜ੍ਹਿਆ, ਜੋਨ ਰਸਕਨ ਪੜ੍ਹਿਆ, ਲਾਲਾ ਹਰਦਿਆਲ ਪੜ੍ਹਿਆ, ਇਮਰਸਨ ਪੜ੍ਹਿਆ ਨੇ, ਮੈਂ ਦੱਸ ਨਹੀਂ ਸਕਦੀ ਵੀ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਮੈਂਸ਼ਨ ਕਰਦੇ ਕਿ ਭਗਤ ਜੀ ਉਹਨੇ ਆਹ ਕਿਹਾ, ਉਹਨੇ ਆਹ ਕਿਹਾ, ਆਪਣੇ ਲੈਕਚਰ ਦੇ ਵਿੱਚ ਵੀ ਦੱਸਦੇ ਲੋਕਾਂ ਨੂੰ। ਫਿਰ ਉਹ ਕਹਿੰਦੇ ਸਭ ਤੋਂ ਵੱਡਾ ਜਿਹੜਾ ਕੰਮ ਕੀ ਹੈ, ਆਈ ਨੋ ਨੋਟ ਪੌਨ ਬਟ ਅ ਸੈਂਸੀਬਲ ਮੈਨ ਸ਼ੁਡ ਇੰਪਲੋਏ ਹਿਮਸੈਲਫ ਮੋਰ ਦੈਨ ਹਿਜ਼ ਓਨ ਸਨ, ਆਪਣੇ ਬੱਚੇ ਨੂੰ ਚੰਗਾ ਪਾਉਣ ਤੋਂ ਵੱਧ ਕੋਈ ਦੁਨੀਆਂ 'ਚ ਇੱਕ ਆਦਮੀ ਵਾਸਤੇ ਵਧੀਆ ਕੰਮ ਨਹੀਂ ਹੈਗਾ, ਮੈਂ ਤੂੰ ਚੰਗੇ ਸੰਸਕਾਰ ਦੇਣੇ ਆਪਣੇ ਬੱਚੇ ਨੂੰ, ਇਹ ਸਭ ਤੋਂ ਵੱਡਾ ਕੰਮ ਹੈ, ਜੇ ਤੁਸੀਂ ਨਹੀਂ ਕਰਦੇ ਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਪੂਰੀ ਕਰ ਰਹੇ। ਇਹੀ ਸੰਸਕਾਰਾਂ ਦੀ ਘਾਟ ਕਰਕੇ ਹੀ ਜਿਹੜਾ ਸਮਾਜ ਦਾ ਜਿਹੜੀ ਹਾਲਤ ਹੈ ਵਿਗੜ ਗਈ ਹੈ। ਹੁਣ ਫਿਰ ਉਹਨਾਂ ਨੇ ਵਿਦਿਆਰਥੀਆਂ ਦੀ ਮਦਦ ਕਰਨੀ, ਉਹਨਾਂ ਨੂੰ ਪੜ੍ਹਨ ਵਾਸਤੇ ਪੈਸਿਆਂ ਦਾ ਇੰਤਜ਼ਾਮ ਕਰਨਾ,
ਜਿਹੜਾ ਗਰੀਬ ਵਿਦਿਆਰਥੀ ਉਹਨਾਂ ਕੋਲ ਆ ਜਾਣਾ। ਤਾਂ ਇਹ ਆ ਵੀ ਉਹਨਾਂ ਦੇ ਜਿਹੜੇ ਵਿਸ਼ੇ ਸੀ ਨਾ ਵਿਸ਼ਾਲ ਸੀਗੇ। ਮਦਰ ਟੀਸਾ ਨੇ ਕੰਮ ਕੀਤਾ ਤਾਂ ਸਿਰਫ ਉਹਨੇ ਜ਼ਖਮਾਂ ਤੇ ਪਰ ਮੱਟੀ ਮਤਲਬ ਪੱਟੀ ਲਾਉਣ ਦਾ ਹੀ ਕੰਮ ਕੀਤਾ, ਪਰ ਜਿਹੜੀ ਸੋਚ ਬੜੀ ਵਿਸ਼ਾਲ ਸੀ, ਜਿਹੜੀ ਕਿਸੇ ਨਾਲ ਮੇਲ ਨਹੀਂ ਖਾਂਦੀ, ਕਿ ਉਹਨਾਂ ਨੇ ਹਰ ਵਿਸ਼ੇ ਤੇ ਗੱਲ ਕਰਨੀ, ਉਹਨਾਂ ਨੇ ਇਕਨੋਮਿਕਸ ਤੇ ਪੈਸੇ ਦੀ ਵੀ ਗੱਲ ਕਰਨੀ। ਛੋਟੀ ਜਿਹੀ ਗੱਲ ਕਹਿੰਦਾ, ਜਿਵੇਂ ਕਹਿਣਾ ਰਸਤੇ ਚੋਂ ਕਿਲ ਚੁੱਕ ਲਾ, ਮੈਨੂੰ ਕਹਿੰਦਾ ਜਿਵੇਂ ਕਿਲ ਚੁੱਕ ਲਾ। ਜਦੋਂ ਤੁਸੀਂ ਕਿਸੇ ਬੱਚੇ ਨੂੰ ਕਹੋਗੇ ਕਿਲ ਚੁੱਕ ਲਾ, ਤਾਂ ਬੱਚਾ ਪੁੱਛੇਗਾ ਕਿਉਂ ਚੁੱਕ ਲਾ ਕਿਲ, ਕਾਹਦੇ ਲਈ? ਤੁਸੀਂ ਉਹਨੂੰ ਦੱਸੋਗੇ ਵੀ ਇਹ ਜਿਹੜਾ ਕਿਲ ਹੈ ਇਹ ਟਾਇਰ ਚ ਪੈ ਜਾਏਗਾ, ਟਾਇਰ ਫਟ ਜਾਏਗਾ, ਬੱਸ ਉੱਡ ਸਕਦੀ ਹੈ, ਰਬੜ ਜਿਹੜਾ ਸਾਨੂੰ ਬਾਹਰਲੇ ਦੇਸ਼ ਤੋਂ ਮੰਗਾਉਣਾ ਪੈਂਦਾ, ਸਾਡਾ ਦੇਸ਼ ਬਾਹਰ, ਸਾਡਾ ਪੈਸਾ ਬਾਹਰਲੇ ਦੇਸ਼ ਚ ਜਾਏਗਾ। ਤੁਸੀਂ ਤਾਂ ਉਹਨੂੰ ਇਕਨੋਮਿਕਸ ਪੜ੍ਹਾਓ। ਫਿਰ ਉਹਨਾਂ ਨੇ ਜਦੋਂ ਜੋਨ ਰਸਕਿਨ ਫਿਲਾਸਫਰ ਪੜ੍ਹ ਲਿਆ ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਗੋਬਰ ਹੈ ਗੰਦ ਕੀ ਹੈ, ਵਟ ਇਜ਼ ਅ ਡਰਟ, ਇਟ ਇਜ਼ ਦ ਟ੍ਰੇਅਰ ਐਟ ਦ ਰੋਂਗ ਪਲੇਸ, ਗਲਤ ਥਾਂ ਤੇ ਪਿਆ ਧਨ ਹੈ। ਜੇ ਤਾਂ ਗੋਹਾ ਸੜਕ ਤੇ ਪਿਆ ਹੈ ਤਾਂ ਗੰਦ ਹੈ, ਜੇ ਉਹ ਖੇਤਾਂ ਚ ਪਿਆ ਹੈ ਤਾਂ ਉਹ ਫਰਟੀਲਾਈਜ਼ਰ ਹੈ, ਬਿਲਕੁਲ ਉਹ ਖਾਦ ਹੈ। ਤੋ ਇਹ ਜਿਹੜੀ ਇੰਨੀ ਗਿਆਨ ਉਹਨਾਂ ਦਾ ਹੋ ਜਾਣਾ, ਤੇ ਫਿਰ ਉਹਨਾਂ ਨੇ ਇੱਕ ਜੇ ਲੱਕੜ ਦਾ ਟੁਕੜਾ ਚੁੱਕ ਲੈਣਾ ਤੇ ਬਾਬਾ ਮੱਝ ਨੂੰ ਯਾਦ ਕਰ ਲੈਣਾ, ਤੇ ਬੀਬੀ ਲੱਕੜ ਕਿੰਨੀ ਕੀਮਤੀ ਹੈ, ਦੇਖ ਪਹਾੜਾਂ ਦੇ ਵਿੱਚ ਬੀਬੀਆਂ ਨੂੰ ਅੱਠ ਅੱਠ ਮੀਲ ਤੁਰਨਾ ਪੈਂਦਾ ਬਾਲਣ ਇਕੱਠਾ ਕਰਨ ਵਾਸਤੇ। ਉਹਨਾਂ ਨੂੰ ਇੱਥੇ ਬੈਠੇ ਹੀ ਪਤਾ ਹੁੰਦਾ ਸੀ ਕਿ ਪਹਾੜਾਂ ਦੀਆਂ ਔਰਤਾਂ ਦੀ ਕੀ ਸਮੱਸਿਆ ਹੈਗੀ ਹੈ। ਫਿਰ ਉਹਨਾਂ ਨੇ ਉਹਨਾਂ ਬੀਬੀਆਂ ਬਾਰੇ ਪੜ੍ਹ ਲਿਆ ਜਿਹੜੀਆਂ ਨੇ ਸਮਾਜ ਸੇਵਾ ਕੀਤੀ ਹੈ, ਐਵੰਜਲੀਨ ਬੂਥ ਸੀ ਇੱਕ ਲੇਡੀ, ਉਹਦੇ ਬਾਰੇ ਪੜ੍ਹ ਲਿਆ। ਫਿਰ ਨੇ ਜਿਹੜੀ ਹੈ ਸ਼ਿਕਾਗੋ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਸੀ, ਜੇਨ ਐਡਮਸ ਲੜਕੀ ਸੀਗੀ ਉਹਦੇ ਬਾਰੇ ਉਹਨਾਂ ਨੇ ਜਤੀ ਸਤੀ ਰਹਿਣ ਵਾਲੇ ਮਨੁੱਖ ਤੇ ਇਸਤਰੀਆਂ ਕਿਤਾਬ ਛਾਪੀ, ਤਾਂ ਕਿ ਜਤ ਸਤ ਦਾ ਸੁਨੇਹਾ ਦੇਣਾ ਚਾਹੁੰਦੇ ਸੀਗੇ ਜਵਾਨ ਬੱਚਿਆਂ ਨੂੰ। ਕਿੱਡੀ ਵੱਡੀ ਗੱਲ ਹੈ, ਜਤ ਸਤ ਤੁਸੀਂ ਨਹੀਂ ਸਿਖਾਉਂਦੇ ਤਾਂ ਰੇਪ ਹੁੰਦੇ ਨੇ, ਫਿਰ ਕਈ ਕੁਛ ਹੁੰਦਾ ਹੈ। ਉਹ ਜਤ ਸਤ ਸੁਨੇਹਾ ਦੇਣਾ ਭਗਤ ਜੀ ਨੇ ਉਹਦੇ ਵਾਸਤੇ ਕਿਤਾਬਚਾ ਛਾਪਤਾ, ਜਾਤੀ ਸਤੀ ਰਹਿਣ ਵਾਲੇ ਮਨੁੱਖ ਤੇ ਇਸਤਰੀਆਂ। ਉਹਦੇ ਵਿੱਚ ਜੇਨ ਐਡਮ ਲੇਡੀ ਦਾ ਨਾਂ ਲਿਖਿਆ ਹੋਇਆ, ਤੇ ਉਹਦੇ ਚ ਲਿਖਿਆ ਵੀ ਉਹ ਜਦੋਂ ਅਮਰੀਕਾ ਨਵਾਂ ਨਵਾਂ ਵਸਿਆ ਸੀ ਉੱਥੇ ਬੜੀਆਂ ਸਮੱਸਿਆਵਾਂ ਆਈਆਂ, ਤਾਂ ਖਾਸ ਕਰਕੇ ਜਦੋਂ ਰਿਫਿਊਜੀ ਹੁੰਦੇ ਆ ਉਹਨਾਂ ਨੂੰ, ਬੱਚਿਆਂ ਨੂੰ ਤੇ ਔਰਤਾਂ ਨੂੰ ਜ਼ਿਆਦਾ ਸਮੱਸਿਆਵਾਂ ਆਉਂਦੀਆਂ, ਤਾਂ ਉਹ ਬੱਚਿਆਂ ਦੇ ਵਾਸਤੇ ਤੇ ਔਰਤਾਂ ਦੇ ਹੱਕਾਂ ਵਾਸਤੇ ਲੜਦੀ ਸੀ। ਤਾਂ ਉਹ ਘਰ ਘਰ ਉਹਦੀ ਪੂਜਾ ਹੋਣ ਲੱਗ ਗਈ, ਤੇ ਇੰਨਾ ਥੋੜਾ ਥੋੜਾ ਬਹੁਤਾ ਲਿਖਿਆ ਸੀ ਭਗਤ ਜੀ ਨੇ, ਤੇ ਉਹਨੂੰ ਪ੍ਰੈਜੀਡੈਂਟ ਪੁੱਛਦਾ ਵੀ ਮੈਂ ਇੰਨਾ ਕੁਛ ਸੋਚਦਾ ਇਹਨਾਂ ਬਾਰੇ, ਮੈਨੂੰ ਤੇ ਪੁੱਛਦੇ ਨੇ ਤੇਰੀ ਘਰ ਘਰ ਪੂਜਾ ਕਿਉਂ ਹੁੰਦੀ ਹੈ? ਤਾਂ ਕਹਿੰਦੇ ਉਹ ਜਵਾਬ ਦਿੱਤਾ, ਮਿਸਟਰ ਪ੍ਰੈਜੀਡੈਂਟ, ਪੀਪਲ ਡੋਂਟ ਬਿਲੀਵ ਇਨ ਥਿਓਰੀਜ਼, ਦੇ ਵਾਂਟ ਮੈਨ ਇਨ ਐਕਸ਼ਨ। ਮੈਂ ਪੜ੍ਹਿਆ ਤਾਂ ਮੈਂ ਜਦੋਂ ਅਮੈਰੀਕਾ ਗਈ ਸ਼ਿਕਾਗੋ, ਤਾਂ ਕਿਹਾ ਇੱਥੇ ਹਲ ਹਾਊਸ, ਉਹਨੇ ਫਿਰ ਇੱਕ ਸੰਸਥਾ ਬਣਾਈ, ਉਹਦਾ ਨਾਂ ਹਲ ਹਾਊਸ ਰੱਖਿਆ, ਜਗ੍ਹਾ ਬਣਾਈ ਜਿੱਥੇ ਉਹ ਕੰਮ ਕਰਦੀ ਸੀ ਔਰਤਾਂ ਤੇ ਬੱਚਿਆਂ ਲਈ, ਉਹਦਾ ਨਾਂ ਉਹਨੇ ਹਲ ਹਾਊਸ ਰੱਖਿਆ। ਮੈਂ ਸ਼ਿਕਾਗੋ ਜਾ ਕੇ ਮੈਂ ਢੂੰਡਿਆ, ਹਲ ਹਾਊਸ ਲੱਭਿਆ, ਤਾਂ ਪਤਾ ਲੱਗਿਆ ਵੀ ਉਹ ਹੁਣ ਹੈ ਨੀ, ਇਸ ਕਰਕੇ ਮਿਊਜ਼ੀਅਮ ਬਣ ਗਿਆ। ਉਸ ਨੂੰ ਨੋਬਲ ਪੀਸ ਪ੍ਰਾਈਜ਼ ਮਿਲਿਆ ਸੀ ਜ਼ਿੰਦਗੀ ਦੇ ਵਿੱਚ ਉਹਨੇ ਔਰਤ ਨੇ। ਫਿਰ ਮੈਂ ਉਹਦੇ ਬਾਰੇ ਹੋਰ ਪੜ੍ਹਨਾ ਕੋਸ਼ਿਸ਼ ਕੀਤਾ, ਤੇ ਛੋਟੀ ਜਿਹੀ ਕਿਤਾਬ ਚ ਮੈਂ ਛਾਪਿਆ ਜੇਨ ਐਡਮਸ ਬਾਰੇ, ਜਿਹਨੇ ਨਿਰਪੱਖ ਹੋ ਕੇ ਜਿਹੜੀ ਸਾਡੇ ਗੁਰਸਿੱਖਾਂ ਦੀ ਹੈਗੀ ਹੈ ਜਾਤ ਪਾਤ ਦੇ ਆਧਾਰ ਤੋਂ ਬਿਨਾਂ ਹਰੇਕ ਬੰਦੇ ਚ ਰੱਬ ਦੀ ਰੂਪ ਸਮਝ ਕੇ ਸੇਵਾ ਕਰਨੀ, ਉਸ ਉਹਨੇ ਉਹਦੇ ਉਹ ਤੇ ਆਪਣੀ ਜ਼ਿੰਦਗੀ ਉਸੇ ਤਰ੍ਹਾਂ ਗੁਜ਼ਾਰੀ। ਉਹਨੇ ਇਹ ਨਹੀਂ ਦੇਖਿਆ ਵੀ ਇਹ ਜਿਹੜੇ ਮੇਰੇ ਕੋਲ ਆਉਂਦੇ ਆ ਔਰਤਾਂ ਆਉਂਦੀਆਂ ਕਿਹੜੀਆਂ ਨੇ, ਜਿਊਜ਼ ਹੈ ਕਿ ਕ੍ਰਿਸਚਨ ਹੈ ਕਿ ਕਿਹੜੀਆਂ ਨੇ, ਉਹਨੇ ਜਿਹੜਾ ਵੀ ਜਿਹੜਾ ਵੀ ਲੋੜਵੰਦ ਉਹਦੀ ਸੇਵਾ ਕੀਤੀ ਜੀ। ਤੋ ਇਸ ਤਰ੍ਹਾਂ ਦੀਆਂ ਭਗਤ ਜੀ ਨੇ ਸ਼ਖਸੀਅਤਾਂ ਬਾਰੇ ਬਹੁਤ ਲਿਖਿਆ, ਡਾਲਟਨ ਸਾਇੰਸਦਾਨ ਬਾਰੇ ਲਿਖਿਆ ਵੀ ਉਹਨੇ ਵਿਆਹ ਨੀ ਕਰਾਇਆ, ਉਹ ਖੋਜਾਂ ਹੀ ਕਰਦਾ ਰਿਹਾ, ਤੇ ਜਦੋਂ ਉਹਨੂੰ ਵੱਡੀ ਉਮਰ ਦਾ ਹੋ ਗਿਆ, ਉਹਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਵਿਆਹ ਨੀ ਕਰਾਇਆ, ਤਾਂ ਉਹ ਕਹਿੰਦਾ ਵੀ ਮੈਨੂੰ ਤੁਸੀਂ ਯਾਦ ਹੀ ਨੀ, ਕਿਤੇ ਯਾਦ ਹੀ ਨੀ ਰਿਹਾ ਮੈਨੂੰ ਤਾਂ, ਜੇ ਪਹਿਲਾਂ ਯਾਦ ਕਰਾ ਮੈਂ ਕਰਾ ਹੀ ਲੈਂਦਾ, ਹੁਣ ਤਾਂ ਉਮਰ ਲੰਘ ਗਈ ਮੇਰੀ। ਤੋ ਇਸ ਤਰ੍ਹਾਂ ਦਾ ਵੀ ਇੰਨੇ ਤੁਸੀਂ ਆਪਣੇ ਕੰਮ ਦੇ ਵਿੱਚ ਇੰਨੇ ਮਸਤ ਹੋ ਜਾਓ ਕਿ ਤੁਹਾਨੂੰ ਇਹੋ ਜਿਹੀ ਜ਼ਰੂਰੀਆਂ ਗੱਲਾਂ ਦਾ ਵੀ ਖਿਆਲ ਨਾ ਆਵੇ। ਇਹ ਭਗਤ ਜੀ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ ਕਿਤਾਬ ਚ ਛਾਪਦੇ ਸੀਗੇ, ਸਿੱਖ ਗੁਰਦੁਆਰੇ ਛਾਪਦੇ ਸੀ, ਸਿੱਖ ਬੀਬੀਆਂ ਦਾ ਪਹਿਰਾਵਾ, ਤੋ ਲੋਕਾਂ ਦਾ ਆਚਰਨ ਉੱਚਾ ਕਰਨ ਵਾਸਤੇ ਭਗਤ ਜੀ ਨੇ ਬਹੁਤ ਸਾਰਾ ਸਾਹਿਤ ਛਾਪਿਆ, ਔਰ ਬਹੁਤ ਕਿਤਾਬਾਂ ਵੀ ਉਹਨਾਂ ਨੇ ਕਿਤਾਬ ਚ ਛਾਪੇ, ਔਰ ਬੜੇ ਵਿਦਵਾਨਾਂ ਦੇ ਜਿਹੜੀਆਂ ਕਿਤਾਬਾਂ ਸੀਗੀਆਂ, ਪ੍ਰਿੰਸੀਪਲ ਨਾਰਾਇਣ ਸਿੰਘ ਸੀ ਉਹਨਾਂ ਨੇ, ਗੁਰੂ ਨਾਨਕ ਦੇਵ ਦੇ ਉੱਤੇ ਬਹੁਤ ਮੋਟੀ ਕਿਤਾਬ ਹੈ ਗੁਰੂ ਨਾਨਕ ਦੇਵ ਵਿਊ ਲਾਈਫ ਐਂਪਲੀਫਾਈਡ, ਗੁਰੂ ਗੋਬਿੰਦ ਸਿੰਘ ਜੀ ਦੀ ਕਿਤਾਬ ਹੈ ਜਪਜੀ ਸਾਹਿਬ ਪੰਜਾਬੀ ਦੇ ਵਿੱਚ ਅੰਗਰੇਜ਼ੀ ਵਿੱਚ, ਤਾਂ ਨਾਰਾਇਣ ਸਿੰਘ ਉਹਨਾਂ ਦੀਆਂ ਸਾਰੀਆਂ ਕਿਤਾਬਾਂ ਭਗਤ ਜੀ ਨੇ ਛਾਪਤੀਆਂ ਪਿੰਗਲਵਾੜੇ ਵੱਲੋਂ, ਤੇ ਪ੍ਰੇਮ ਵੰਡਣੀਆਂ ਸ਼ੁਰੂ ਕਰਤੀਆਂ।
एक बार लोग ने कह गवा के ना जपजी साहब दी तुसी ऐवें लोकी ना फिर कदर नहीं करदे, तुसी मुफ्त दिंदे हो, 10 रुपए कीमत रखती। थोड़ी देर बाद भगत जी नूं बड़ा गुस्सा आया अपने आप ते, कहिंदे मैं क्यों इन्हां दे लग गया, मगर देखो जे मैं जपजी साहब किसे अमीर आदमी नूं दिंदा मैनूं 1000 रुपया दे जांदा, गरीब मुफ्त लै जांदा पढ़न वास्ते। सो उन्होंने फिर जरा किताबां दा प्रसाद वंडना शुरू करता, यह साहित जरा फ्री वंडिया जाता है भावे कि मोटी किताब हो। हूँ असि ईदी के उत्ते किताब ईदी मुस्लिम भरा सी साडा जरा कराची विच सेवा करते भगत जी वागू, हूँ वह भी नहीं रहे, उन्होंने भी असि किताब छाप दी। और हरपाल सिंह पन्नू ने छोटी करके छापी, तो बहुत लोगों ने पढ़ के इतिहास पाया। सो भगत जी का यह भी यह नहीं भी कले मरीजा की सेवा करनी, उन्होंने तो करनी करनी है, जिन्होंने कोई नहीं पुछता तो पूछना ही है, क्योंकि भगत जी ने जो मेनू कहते भी तू सुखमनी साहब का पाठ वाड़ च बह के करया कर जी, वह क्या गुरु अर्जन देव जी ने ब्रह्म ज्ञानी नाथ का नाथ, ब्रह्म ज्ञानी का सब ऊपर हाथ, ब्रह्म ज्ञानी पर उपकार उमहा, ब्रह्म ज्ञानी चाह चढ़ा दा सेवा करन दा, तां ही सिखी दे विच सेवा जिहड़ी है। पर असीं उस तरीके नाल नहीं पाठ करदे जिस तरीके नाल भगत जी चाहुंदे सी कि एक एक लाइन नूं पढ़िया जाए ते उहदे ते अमल कीता जावे, उहदे मुताबिक जिंदगी गुजारी जावे। वाह, ये जिहड़ा असीं निशाना इहदे तों असीं खुंझे होए आ कि असीं सिर पाठ करदे आ अपनी चीजा वास्ते कुछ लैण वास्ते। भगत जी बाणी पढ़ते सी समझण वास्ते ते उहदे ते चलण वास्ते, बस इन्ना फर्क है जी। बहुत बहुत कमाल। असी मैं अपने निजी तौर ते कहनी कि मैं उन्हां दी जीवन दे इस पक्ष तो बिलकुल भी जाणू नहीं सा कि वो इन्ने वड्डे साहित्यकार इन्ना कुछ छापिया, मैं बिल्कुल भी जाणू नहीं सा। भावे मैं उन्हां नूं उन्हां दे दर्शन कीते होए ने दरबार साहिब दे बाहर बैठे हां, मैं 1980 दे दौरान मैं उन्हां नूं देखिया होया, पर मैं इस पक्ष तो बिलकुल भी जाणू नहीं सन कि इन्ना वड्डा चानण मुनारा दरबार साहिब दे बाहर बैठा ते किताबां वंड रहा, अखर अखरां दा प्रसाद वंड रहा कि लोकां दी दिमाग जाग सकन, लोकी जाग सकन। वाह क्या बात है, बहुत ही बाकमाल। मेरे को शब्द नहीं ने उन्हां दी तारीफ करन लई, शब्द मुक चुके ने मेरे को। इन्ना इन्नी अणथक मेहनत, आप बेघर होके घर बनाया, पढ़े फिर अखरां नाल इन्ना प्यार, प्रेस लाई, वाह कमाल वाह। मैं ये पूछना चाहनी, मैं जिदा मैं जिक्र किया कि 1980 के दौरान मैं उन्हें आप वेख्या है उत्थे दरबार साहब के बाहर बैठे हाँ, एक बहुत ही आम सधारण मनुख दे वांगू दरबार साहब के बाहर वह बैठे हुए, तो उत्थे वह किताबा थोड़िया जी कोल पईआं, जां कुछ पढ़ रहे जां कुछ लिख रहे, पता नहीं सी उदों कि ये इन्नी वड्डी शख्सियत है। ते मैं ये जानना चाहनी कि दरबार साहब दे विच जिहड़ी श्रोमणी कमेटी, उन्होंने उन्होंने वालों नहीं कदी कोई मदद की गई कि हाँ असी इन्नी वड्डी शख्सियत है इहदे मान सन्मान लई या किसे तरीके दे नाल इस शख्सियत दे नाल जुड़िया जाए या इस शख्सियत नूं किसे तरह की मदद पहुंचाई जाए, भावें वह शख्सियत आप अकाल पुरख की मदद ने नाल आप एक चानण मुनारा बन चुकिया होया, पर तामी एक मनुखी तौर ते श्रोमणी कमेटी वालों नहीं कोई मदद की गई कदे? नहीं, आपे फिर जो शुरू शुरू विच पैसे घट होंदे सी, भगत जी को नहीं इन्ने आउंदी सीगी, दान नहीं सी इन्ना आउंदा, तो फिर कई बार लंगर की समस्या आ जाती, तो फिर उन्होंने कह कवा के दरबार साहब तो बेनती की, उतो लंगर भी आउण लग पिया। तो फिर हौली हौली जो लोगों थोड़ा बहुत ही समझ आने लगी, तो उन्होंने देखो भावे कुछ भी है, भावे श्रोमणी कमेटी मायक तौर पर बहुत ही हेल्प तो नहीं करती, हूँ देंदे सानू 15 लाख रुपए साल का, पहले बहुत थोड़ा शुरू किया भगत जी वेले। संत हरचंद सिंह लौंगोवाल उत्थे हुंदे सी, उन्होंने भी मैं कहा, एक तो बोर्ड बोर्ड जिहड़े लिखे हुए है बाहर, निहंग सिंह वाला बोर्ड है, गुरसिख की नित करनी है, ਇਹ ਵੀ ਚੁੱਕਦੇ ਸੀ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਵਾਲੇ ਨੂੰ ਵੀ ਇੱਥੋਂ ਬੋਰਡ ਚੁੱਕ ਦਿਓ। ਉੱਥੇ ਵੀ ਮੈਂ ਬੈਠੀ ਸੀ ਤਾਂ ਕਾਫੀ SGPC ਦੇ ਮੈਂਬਰ ਆਏ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਤਾਂ ਸਾਰੇ ਭਗਤ ਜੀ ਦੇ ਪੈਰਾਂ ਵਰਗੇ ਵੀ ਨਹੀਂ ਹੈਗੇ, ਤੁਸੀਂ ਕਿਵੇਂ ਇਹ ਹਿੰਮਤ ਕਰਦੇ ਹੋ ਕਹਿਣ ਦੇ ਕੇ ਭਗਤ ਜੀ ਬੋਰਡ ਚੁੱਕ ਲੈਣ ਇੱਥੇ, ਇਹ ਕੀ
ਫਿਰ ਭਗਤ ਜੀ ਨੇ ਬਹੁਤ ਲੰਬੀ ਚਿੱਠੀ ਲਿਖੀ ਕਿ ਜਿਹੜੇ ਦਰਬਾਰ ਸਾਹਿਬ ਹੈ ਇਹ ਤਾਜ ਮਹਿਲ ਤਾਂ ਨਹੀਂ ਹੈ ਵੀ ਲੋਕ ਬਿਲਡਿੰਗ ਦੇਖਣ ਆਉਂਦੇ ਹੈ, ਜਿਹਦੇ ਇਹਨਾਂ ਚ ਉੱਥੋਂ ਕੋਈ ਮੈਸੇਜ ਨਹੀਂ ਜਾ ਗਿਆ ਮੈਸੇਜ ਨਹੀਂ ਜਾਂਦਾ, ਤਾਂ ਫਿਰ ਸਿਰਫ ਬਿਲਡਿੰਗ ਬਿਲਡਿੰਗ ਨੂੰ ਉੱਚਾ ਚੁੱਕਣ ਦਾ ਕੋਈ ਮਤਲਬ ਨਹੀਂ, ਗੁਰੂ ਦੀਆਂ ਸਿੱਖਿਆਵਾਂ ਜਿਹੜੀਆਂ ਉਹਦਾ ਜਿਹੜਾ ਸੁਨੇਹਾ ਲੋਕਾਂ ਵਿੱਚ ਜਾਣਾ ਚਾਹੀਦਾ। ਮੈਂ ਗੁਰੂ ਦਸਵੰਧ ਦੀ ਪ੍ਰਥਾ ਹੈ, ਗੁਰਸਿੱਖ ਦੀ ਨਿੱਤ ਕਰਨੀ ਹੈ, ਇੱਕ ਨਿਹੰਗ ਸਿੰਘ ਵਾਲਾ ਬੋਰਡ ਬਣਾਇਆ ਹੋਇਆ ਸੀ ਭਗਤ ਜੀ ਨੇ, ਵੀ ਇੱਕ ਨਿਹੰਗ ਸਿੰਘ ਹੈ ਉਹ ਦੁਨੀਆਂ ਛੱਡ ਬੈਠਾ ਸੀਗਾ ਪਰ ਫੇਰ ਵੀ ਉਹ ਸੜਕ ਬਣਾ ਰਿਹਾ, ਉਹ ਸੜਕ ਕਿਉਂ ਬਣਾ ਰਿਹਾ, ਉਹ ਕਰਿੰਗਮ ਕੋਲ ਖੜਾ ਦੇਖਦਾ ਤੇ ਉਹ ਦੇਖਦਾ ਵੀ ਨਿਹੰਗ ਸਿੰਘ ਨੂੰ ਬੋਲਦਾ ਵੀ ਨੀ ਹੈਗਾ ਤੇ ਵਿਰਕਤ ਹੋ ਗਿਆ, ਪੱਤੇ ਪੁੱਤੇ ਖਾ ਕੇ ਗੁਜ਼ਾਰਾ ਕਰ ਲੈਂਦਾ, ਰੋਟੀ ਦੇ ਜਾਂਦਾ ਖਾ ਲੈਂਦਾ ਨੇ ਤੇ ਨਹੀਂ ਖਾਂਦਾ, ਫਿਰ ਵੀ ਸੜਕ ਕਿਉਂ ਬਣਾ ਰਿਹਾ, ਇਹਦਾ ਕੀ ਇੰਟਰਸਟ ਹੈ ਸੜਕ ਬਣਾਉਣ ਦੇ ਵਿੱਚ। ਨਿਹੰਗ ਸਿੰਘ ਕਹਿੰਦੇ ਆ ਵੀ ਇਹ ਤਾਂ ਮੈਨੂੰ ਉਪਰੋਂ ਹੁਕਮ ਹੋਇਆ ਵੀ ਮੈਂ ਸੇਵਾ ਕਰਨੀ ਹੀ ਕਰਨੀ ਹੈ, ਕਿਉਂਕਿ ਜਦੋਂ ਮੈਂ ਦੇਖਦਾ ਲੋਕੀ ਇੱਥੋਂ ਲੰਘਦੇ ਆ ਤੇ ਔਖੇ ਹੁੰਦੇ ਆ ਤਾਂ ਇੱਥੇ ਰਸਤਾ ਜ਼ਰੂਰੀ ਚਾਹੀਦਾ, ਤੇ ਮੈਂ ਉਹ ਇਸ ਕਰਕੇ ਮੈਂ ਕੋਈ ਵਡਿਆਈ ਆਪਣੀ ਵਡਿਆਈ ਵਾਸਤੇ ਨਹੀਂ ਸੜਕ ਬਣਾ ਰਿਹਾ। ਇੱਕ ਬਹੁਤ ਸੋਹਣਾ ਸੁਨੇਹਾ ਜਾਂਦਾ ਸੀਗਾ ਇਹ, ਤੇ ਉਹ ਬੋਰਡ ਬੜੇ ਲੋਕਾਂ ਨੇ ਦੇਖਿਆ, ਕਈਆਂ ਨੂੰ ਨਹੀਂ ਵੀ ਸਮਝ ਆਉਂਦੀ ਸੀ ਵੀ ਕੀ ਭਗਤ ਜੀ ਨੇ ਪੋਜ਼ਿਟਿਵ એનર્ਜੀ ਮਿਲ ਰਹੀ ਹੈ ਤੇ ਉਹ ਟ੍ਰਾਂਸਫਰ ਹੋ ਰਹੀ ਹੈ ਐਕਸ਼ਨ ਦੇ ਵਿੱਚ, ਇਹ ਫਿਰ ਬਹੁਤ ਉਹਨਾਂ ਨੂੰ ਪਿਆਰਾ ਸੀਗਾ ਬੋਰਡ, ਕਈ ਥਾਂ ਤੇ ਲਵਾਏ ਭਗਤ ਜੀ ਨੇ ਗੁਰਦੁਆਰਿਆਂ ਚ। ਔਰ ਫਿਰ ਵੀ ਸ਼੍ਰੋਮਣੀ ਕਮੇਟੀ ਦੇ ਧੰਨਵਾਦੀ ਰਹੀ ਹਾਂ ਕਿ ਸਾਡੇ ਜਿਹੜੀਆਂ ਗੋਲਕਾਂ ਨੇ ਜਾਂ ਕਿਤਾਬਾਂ ਦੀਆਂ ਸਟਾਲਾਂ ਨੇ ਉਹ ਗੁਰਦੁਆਰਿਆਂ ਚ ਹੀ ਨੇ, ਮੰਦਿਰ ਇੱਕ ਅੱਧੇ ਚ ਹੀ ਹੋਣੇ ਸਾਰੇ ਹਿੰਦੁਸਤਾਨ ਦੇ ਵਿੱਚ, ਪਰ ਗੁਰਦੁਆਰਿਆਂ ਦੇ ਵਿੱਚ ਭਗਤ ਜੀ ਨੇ ਚਾਹੇ ਬੜੀ ਜੱਦੋਜਹਿਦ ਕੀਤੀ, ਉਹ ਆਸਾਨੀ ਨਾਲ ਤਾਂ ਨਹੀਂ ਲੱਗੀਆਂ ਗੋਲਕਾਂ ਜਾਂ ਸਟਾਲਾਂ ਕਿਤਾਬਾਂ ਦੀਆਂ, ਉਹਦੇ ਲਈ ਵੀ ਬਹੁਤ ਜੱਦੋਜਹਿਦ ਕੀਤੀ, ਪਿੱਛੇ ਜੇ ਸਾਡੀਆਂ ਚੁਪਾ ਵੀ ਦਿੱਤੀ ਸੀ ਇਹਨਾਂ ਨੇ ਕਿਤਾਬਾਂ ਦੀ ਸਟਾਲ, ਫਿਰ ਸੰਗਤਾਂ ਨੇ ਬਹੁਤ ਪ੍ਰੈਸ਼ਰ ਪਾਇਆ ਤੇ ਫਿਰ ਸਾਡੀ ਸਟਾਲ ਜਿਹੜੀ ਦੁਬਾਰਾ ਉੱਥੇ ਲੱਗੀ ਕਿਤਾਬਾਂ ਦੀ। ਔਰ ਉਹ ਕਿਤਾਬਾਂ ਇੰਨੀਆਂ ਮਤਲਬ ਵਧੀਆ ਨੇ, ਇੰਨੇ ਸਿੱਖ ਧਰਮ ਦੀਆਂ ਬੁਨਿਆਦਾਂ, ਜਪਜੀ ਸਾਹਿਬ, ਗੁਰੂ ਨਾਨਕ ਦੇਵ ਜੀ ਦੇ ਉੱਤੇ ਕਿਤਾਬਾਂ, ਵਾਤਾਵਰਨ ਦੇ ਉੱਤੇ ਕਿਤਾਬਾਂ, ਨਸ਼ਿਆਂ ਦੇ ਉੱਤੇ ਕਿਤਾਬਾਂ, ਏਡਸ ਦੇ ਉੱਤੇ ਕਿਤਾਬ, ਉਹਦੇ ਲੋਕਾਂ ਨੂੰ ਦੱਸਣਾ, ਕੁਦਰਤੀ ਖੇਤੀ ਜੇ ਅਸੀਂ ਕਰਦੇ ਹਾਂ, ਦੇਖੋ ਕਿ ਉਦੋਂ ਭਗਤ ਜੀ ਨੇ ਸ਼ੁਰੂ ਤੋਂ ਹੀ ਕਿਹਾ ਸੀ ਵੀ ਰਸਾਇਣਿਕ ਖੇਤੀ ਨਹੀਂ ਕਰਨੀ ਚਾਹੀਦੀ, ਪਰ ਉਹਦਾ ਅਸੀਂ ਰੂਪ ਜਿਹੜਾ ਹੁਣ ਸ਼ੁਰੂ ਕੀਤਾ ਵੀ ਅਸੀਂ ਜਿਹੜੀ ਜ਼ੀਰੋ ਬਜਟ ਕੁਦਰਤੀ ਖੇਤੀ ਸ਼ੁਰੂ ਕੀਤੀ, ਤਾਂ ਕੀਤੀ ਕਿਉਂਕਿ ਬਹੁਤ ਸਾਰੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਸੀ, ਬੱਚੇ ਮੰਦਬੁੱਧੀ ਪੈਦਾ ਹੋ ਰਹੇ ਆ, ਕੈਂਸਰ ਬਹੁਤ ਫੈਲ ਗਿਆ, ਤਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਜਿਹੜੇ ਅਸੀਂ ਨਦੀਨ ਨਾਸ਼ਕ ਤੇ ਕੀਟਨਾਸ਼ਕ ਦਵਾਈਆਂ ਜ਼ਹਿਰਾਂ ਵਰਤਦੇ ਹਾਂ ਖੇਤਾਂ ਦੇ ਵਿੱਚ, ਉਹ ਪਾਣੀ ਵਿੱਚ ਰਲ ਜਾਂਦੀਆਂ ਨੇ ਜ਼ਹਿਰਾਂ, ਤੇ ਉਹਦਾ ਅਸਰ ਇਹ ਹੁੰਦਾ ਕਿ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ। ਜੀ ਜੀ ਇਸ ਕਰਕੇ ਫਿਰ ਅਸੀਂ ਕਿਹਾ ਵੀ ਉਦਾਂ ਤੇ ਲੋਕੀ ਅੱਬਾ ਜੀ ਨੇ ਇਸ਼ਤਿਹਾਰ ਬਹੁਤ ਵੰਡੇ ਆ ਨਹੀਂ ਮੰਨਦੇ, ਪਰ ਅਸੀਂ ਹੁਣ ਪ੍ਰੈਕਟੀਕਲੀ ਜ਼ਮੀਨ ਤੇ ਕੁਦਰਤੀ ਖੇਤੀ ਕਰਕੇ ਲੋਕਾਂ ਨੂੰ ਦਿਖਾਈਏ ਤਾਂ ਲੋਕੀ ਜਿਹੜੇ ਇਸ ਪਾਸੇ ਤੁਰਨ। ਜੋ ਅੱਜ ਦੇ ਹਾਲਾਤ ਨੇ, ਜੋ ਕਿਸਾਨ ਅੰਦੋਲਨ ਚੱਲ ਰਿਹਾ, ਜਿਹੜਾ ਸਾਡੇ ਲੋਕਤੰਤਰ ਨੂੰ ਖਤਰਾ ਪੈ ਰਿਹਾ ਹੈ, ਜਦੋਂ ਸਾਡਾ ਕਿ ਗਰੀਬਾਂ ਦੇ ਉੱਤੇ ਹਮਲਾ ਹੋ ਰਿਹਾ, ਇੱਕ ਤਾਂ ਕਿਸਾਨਾਂ ਤੇ ਹਮਲਾ ਹੋ ਰਿਹਾ, ਇੱਕ ਇਹ ਮੈਂ ਕਹਿ ਰਹੀ ਸੀ ਕਿ ਭਾਈ ਲਾਲੋ ਦੀ ਤੇ ਮਲਕ ਭਾਗੋ ਦੀ ਲੜਾਈ ਹੈ, ਜਿਹੜੇ ਕਿਸਾਨ ਨੇ ਉਹ ਭਾਈ ਲਾਲੋ ਨੂੰ ਰਿਪ੍ਰੈਜੈਂਟ ਕਰਦੇ, ਗੁਰੂ ਨਾਨਕ ਦੇ ਜਿਹੜੇ ਪੈਰੋਕਾਰ ਨੇ ਉਹਨਾਂ ਨੇ ਭਾਈ ਲਾਲੋ ਦੇ ਨਾਲ ਹੀ ਖੜਾ ਹੋਣਾ, ਅਸੀਂ ਮਲਕ ਭਾਗੋ ਨਾਲ ਨੀ ਖੜਾ ਹੋਣਾ। ਅਸੀਂ ਮਲਕ ਭਾਗੋ ਸਰਕਾਰ ਚਾਹੁੰਦੀ ਹੈ ਕਿ ਜਿਹੜੀਆਂ ਜੜੀਆਂ ਕੁਦਰਤੀ ਦਾਤਾਂ ਨੇ ਇਹਨਾਂ ਦੇ ਉੱਤੇ, ਜਿਹੜੇ ਮਾਇਆਧਾਰੀ ਨੇ, ਪੂੰਜੀਪਤੀ ਨੇ, ਇਹਨਾਂ ਦਾ ਕਬਜ਼ਾ ਹੋ ਜਾਵੇ ਤੇ ਭਾਈ ਲਾਲੋ ਕੋਲੋਂ ਸਾਸੀ ਜਿਹੜੀ ਉਹਨਾਂ ਦਾ ਹੱਕ ਹੈ ਖੋ ਲਈਏ। ਕੁਛ ਮੈਂ ਵੀ ਸੋਚਦੀ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ, ਵਾਹਿਗੁਰੂ ਨੇ, ਅਕਾਲ ਪੁਰਖ ਨੇ ਕਲਾ ਵਰਤਾਈ ਹੈ, ਕਿਉਂਕਿ ਕਿਸਾਨਾਂ ਚ ਵੀ ਬੜੀ ਗਿਰਾਵਟ ਆ ਗਈ ਸੀ, ਕੰਮ ਕਰਨੋਂ ਹਟ ਗਏ ਸੀ, ਕਿਰਤੀਆਂ ਦੀ ਇੱਜ਼ਤ ਕਰਨੋਂ ਹਟ ਗਏ, ਆਪ ਕਿਰਤ ਕਰਨੋਂ ਹਟ ਗਏ, ਜ਼ਹਿਰਾਂ ਚੂਨਾ ਪਾ ਕੇ ਤੇ ਵਿਹਲੇ ਰਹਿਣਾ, ਬਿਮਾਰੀਆਂ ਦੇ ਘਰ ਬਣਦੇ ਸੀ, ਤੇ ਵਾਹਿਗੁਰੂ ਨੇ ਕਲਾ ਵਰਤਾਈ ਹੈ ਤੇ ਸਾਰਿਆਂ ਨੂੰ ਸ਼ਾਇਦ ਸਮੱਤ ਬਖਸ਼ਣੀ ਹੈ ਇੱਕ ਤਰੀਕੇ ਕਲਾ ਵਰਤਾ ਕੇ। ਪਰ ਅਸੀਂ ਇਸ ਵੇਲੇ, ਕਿਉਂਕਿ ਜਿਹੜਾ ਮਜ਼ਲੂਮ ਆ ਉਹ ਇਸ ਵੇਲੇ, ਅੱਛਾ ਇਹਨਾਂ ਨੇ ਇਹ ਸਰਕਾਰ ਨੇ ਮਤਲਬ ਜਿਹੜੇ ਲੇਬਰ ਲਾ ਬਣੇ ਸੀਗੇ ਮਜ਼ਦੂਰਾਂ ਵਾਸਤੇ ਕਾਨੂੰਨ ਸੀ, ਉਹਨਾਂ ਤੇ ਵੀ ਲਾਈਨ ਫੇਰ ਦਿੱਤੀ, ਵੀ ਪਤਾ ਨੀ ਕਿੰਨੀ ਕੁ ਜੱਦੋਜਹਿਦ ਕਰਕੇ ਵਿਚਾਰਿਆਂ ਨੇ ਆਪਣੇ ਹੱਕਾਂ ਚ ਕਾਨੂੰਨ ਬਣਾਏ ਸੀ ਵੀ 8 ਘੰਟੇ ਹੀ ਕੰਮ ਕਰਨਾ ਜੀ, ਜੇ ਕੋਈ ਤੁਹਾਨੂੰ ਤੰਗ ਕਰੇ ਤਾਂ ਉਹਦੇ ਬਾਰੇ ਤੁਸੀਂ ਪ੍ਰੋਟੈਸਟ ਕਰਨਾ, ਹੁਣ ਕਹਿੰਦੇ 3 ਮਹੀਨੇ ਪਹਿਲਾਂ ਤੁਸੀਂ ਉਹਨਾਂ ਨੂੰ ਦੱਸੋਗੇ ਫੇਰ ਕਰ ਸਕ, ਤਾਂ ਬਹੁਤ ਗਲਤ ਗੱਲਾਂ ਹੋ ਰਹੀਆਂ। ਤੇ ਜਿਹਦੇ ਪਿੱਛੇ ਕਿ ਪਿੰਗਲ ਸੰਸਥਾ ਜਿਹੜਾ ਆਪਣਾ, ਅਸੀਂ 2 ਵਾਰੀ ਉੱਥੇ ਕੈਂਪ ਵੀ ਲਗਾਇਆ ਆ, ਜਾ ਕੇ ਮੈਡੀਕਲ ਕੈਂਪ ਵੀ ਲਗਾਇਆ, ਦਵਾਈਆਂ ਦਵਾਈਆਂ ਦਾ ਵੀ, ਹੋਰ ਜਿਹੜੀਆਂ ਥੋੜੀਆਂ ਬਹੁਤੀਆਂ ਅਸੀਂ ਸਮਾਨ ਪਿੰਗਲਵਾੜੇ ਵੱਲੋਂ ਦੇ ਸਕਦੇ ਸੀਗੇ, ਅਸੀਂ ਜਿੰਨੇ ਕੁ ਸਮਰੱਥਾ ਸੀ, ਬਾਕੀ ਅਵੇਅਰਨੈਸ ਲੋਕਾਂ ਨੂੰ ਜਾਗਰਤੀ ਕਰਨ ਵਾਸਤੇ ਵੀ
ਜਿਹੜੇ ਵਧੀਆ ਵਧੀਆ ਲੇਖ ਅਖਬਾਰਾਂ ਚ ਆਉਂਦੇ ਵਿਦਵਾਨਾਂ ਦੇ, ਉਹ ਵੀ ਛਾਪ ਕੇ ਵੰਡ ਰਹੇ ਹਾਂ ਕਿਤਾਬਾਂ। ਉਹ ਜਿਹੜਾ ਸਾਡਾ ਮੇਨ ਹੈ ਵੀ ਜਿੱਥੇ ਨੀਤ ਸੰਭਾਲੀਆਂ ਤਿੱਥੇ ਨਦਰ ਪਰ ਤੇਰੀ ਬਖਸ਼ਿਸ਼। ਅਸੀਂ ਤਾਂ ਭਾਈ ਲੋਲੋ ਨਾਲ ਹੀ ਖੜਾ ਹੋਣਾ, ਸਾਨੂੰ ਤਾਂ ਸਿੱਖਿਆ ਹੀ ਮਿਲੀ ਹੈ, ਗੁਰੂ ਸਾਹਿਬ ਤੋਂ ਵੀ ਮਿਲੀ ਹੈ ਤੇ ਭਗਤ ਪੂਰਨ ਸਿੰਘ ਤੋਂ ਵੀ ਇਹੀ ਸਿੱਖਿਆ ਮਿਲੀ ਹੈ। ਜੀ ਜੀ, ਹੁਣ ਆਪਾਂ ਕਿਸਾਨਾਂ ਦੇ ਵੱਲ ਜੇ ਤੁਰੀ ਪਏ ਆ, ਮੇਰਾ ਸਵਾਲ ਕਿਸਾਨਾਂ ਦੇ ਨਾਲ ਹੀ ਸੰਬੰਧਿਤ ਹੈਗਾ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਕਿਸਾਨ ਅੰਦੋਲਨ ਚੱਲ ਰਿਹਾ, ਜੇ ਮੈਂ ਇਹਨੂੰ ਇੱਕ ਰਾਜਨੀਤਿਕ ਸਵਾਲ, ਜਿਹੜਾ ਥੋੜਾ ਜਿਹਾ ਰਾਜਨੀਤਿਕ ਪੱਖ ਨੂੰ ਛੂਏਗਾ, ਕਿ ਜੇ ਸਰਕਾਰ ਹੋਰ ਕੋਈ ਹੁੰਦੀ, ਜੇ ਹੁਣ ਬੀਜੇਪੀ ਸਰਕਾਰ ਹੈ, ਕੇਂਦਰ ਦੀ ਸਰਕਾਰ, ਜੇ ਸਰਕਾਰ ਹੋਰ ਕੋਈ ਹੁੰਦੀ ਤਾਂ ਵੀ ਕੀ ਇਹ ਕਾਨੂੰਨ ਲਾਗੂ ਹੋਣਾ ਹੀ ਸੀ? ਕਿਉਂਕਿ ਇਹ ਤੇ ਚੱਲੇ ਤੇ ਬੜੀ ਦੇਰ ਤੋਂ ਆ ਰਹੇ ਨੇ ਕਾਰਪੋਰੇਟ ਘਰਾਣਿਆਂ ਦੇ ਨਾ ਇਹ, ਕਿਉਂਕਿ ਜਦੋਂ ਇਹ ਪਾਸ ਹੋਏ ਆ, ਜਦੋਂ ਵੀ ਇਹਨਾਂ ਦਾ ਸ਼ੁਰੂ ਦੇ ਵਿੱਚ ਆਏ ਨੇ, ਦੋਨੇ ਸਰਕਾਰਾਂ ਸੀਗੀਆਂ ਉਸ ਵੇਲੇ, ਭਾਵੇਂ ਹੁਣ ਇੱਕ ਸਰਕਾਰ ਪੂਰੀ ਖੁੱਲ ਕੇ ਵੀ ਵਿਰੋਧ ਨਹੀਂ ਕਰ ਰਹੀ ਉਹਦਾ। ਮੈਂ ਇਹ ਜਾਣਨਾ ਚਾਹਾਂਗੀ ਕਿ ਜੇ ਇਹ ਕਾਨੂੰਨ, ਜੇ ਸਰਕਾਰ ਹੋਰ ਕੋਈ ਹੁੰਦੀ ਤਾਂ ਵੀ ਇਹ ਕਾਨੂੰਨ ਕੀ ਆਉਂਦੇ, ਲਾਗੂ ਹੁੰਦੇ ਜਾਂ ਹੋਂਦ ਵਿੱਚ ਆਉਂਦੇ? ਪਰ ਜਿਹੜਾ ਤਰੀਕੇ ਨਾਲ ਆਏ ਨੇ ਉਹ ਤਰੀਕਾ ਬਹੁਤ ਗਲਤ ਆ। ਹੋ ਸਕਦਾ ਕਿ ਜੇ ਹੋਰ ਕੋਈ ਸਰਕਾਰ ਹੁੰਦੀ ਤੇ ਇਹ ਤਰੀਕਾ ਨਾ ਵਰਤਦੀ ਜਿਹੜਾ ਇਹਨਾਂ ਨੇ ਵਰਤਿਆ, ਕਿਉਂਕਿ ਇਹਨਾਂ ਜਿਹੜਾ ਤਰੀਕਾ ਵਰਤਿਆ ਨਾ ਉਹ ਬੜਾ ਡੈਮੋਕਰੈਟਿਕ ਵੇ ਨਹੀਂ ਹੈਗਾ। ਉਹ ਇਹਨਾਂ ਨੇ ਜਿੰਨੇ ਵੀ ਫੈਸਲੇ ਲਿੱਤੇ ਨੇ ਉਹ ਸਾਰੇ ਹੀ ਚਾਹੇ ਲੋਕਤੰਤਰ ਦੇ ਉਲਟ ਨੇ, ਚਾਹੇ ਉਹ ਡੀਮੋਨੇਟਾਈਜੇਸ਼ਨ ਸੀ, ਚਾਹੇ ਉਹ GST ਲਾਉਣਾ ਸੀ, ਚਾਹੇ ਉਹ ਕਸ਼ਮੀਰ ਦੀ ਸਮੱਸਿਆ ਸੀਗੀ, ਜਿਹੜੇ ਵੀ ਇਹਨਾਂ ਨੇ ਮਤਲਬ ਇਹਦੇ ਜਿਵੇਂ ਅਸਮਾਨ ਤੋਂ ਬੰਬ ਡਿੱਗੀ ਦਾ ਨਾ ਏਦਾਂ ਕੀਤਾ। ਜਿਹੜਾ ਤਰੀਕਾ ਹੈਗਾ ਸੰਵਿਧਾਨ ਦੇ ਵਿੱਚ ਕਿ ਤੁਸੀਂ ਪਹਿਲਾਂ ਸੈਸ਼ਨ ਚ ਬੈਠੋ, ਫਿਰ ਤੁਸੀਂ ਲੋਕਾਂ ਨਾਲ ਗੱਲ ਕਰੋ ਵੀ ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਮੈਨੂੰ ਕਿਸੇ ਰਾਜਨੀਤਿਕ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ ਜੀ, ਸਾਡਾ ਕੋਈ ਮਤਲਬ ਨਹੀਂ ਕਿ ਕਾਂਗਰਸ ਹੈ ਵਧੀਆ ਫਲਾਣਾ, ਕੋਈ ਸਭ ਇੱਕੋ ਜਿਹੇ ਨੇ, ਬਹੁਤਾ ਫਰਕ ਨਹੀਂ ਹੈ। ਥੋੜਾ ਬਹੁਤਾ ਹੈ ਵੀ 19-20 ਦਾ ਫਰਕ ਹੋਊਗਾ, 15-20 ਦਾ ਫਰਕ ਹੋਏਗਾ, ਪਰ ਬਹੁਤਾ ਫਰਕ। ਪਰ ਇਹਨਾਂ ਨੇ ਜਿਹੜਾ ਤਰੀਕਾ ਵਰਤਿਆ ਉਹ ਜ਼ਿਆਦਾ ਹੀ ਗਲਤ ਸੀਗਾ, ਜਿਹੜਾ ਬਿਲਕੁਲ ਹੀ ਲੋਕਤੰਤਰ ਦੇ ਮੁਤਾਬਕ ਨੇ, ਜਿਹੜਾ ਸਾਡੇ ਸੰਵਿਧਾਨ ਦੇ ਉਲਟ ਹੈਗਾ, ਜਿਹੜਾ ਰਾਜਾਂ ਦਾ ਅਧਿਕਾਰ। ਫਿਰ ਇਹ ਸਟੇਟਸ ਹੀ ਖਤਮ ਕਰਨੀਆਂ ਜਾ ਰਹੇ ਨੇ, ਸਟੇਟਸ ਦੇ ਸਾਰੇ ਹੱਕ ਹੀ ਖਤਮ ਕਰਨੇ ਜਾ ਰਹੇ ਨੇ। ਇਹ ਜਿਹੜੇ ਮਤਲਬ ਇੱਕ ਹੁਣ ਵੱਖਰੀਆਂ ਵੱਖਰੀਆਂ ਸਟੇਟਸ ਹੈਗੀਆਂ, ਜਿਵੇਂ ਪੰਜਾਬ ਹੈ, ਬੰਗਾਲ ਹੈ, ਹਰੇਕ ਦਾ ਕਲਚਰ ਵੱਖਰਾ, ਹਰੇਕ ਦੀ ਜ਼ਮੀਨ ਵੱਖਰੀ ਹੈ, ਹਰੇਕ ਤੇ ਵੱਖਰੀਆਂ ਚੀਜ਼ਾਂ ਉੱਗਦੀਆਂ ਨੇ। ਜਿਹੜਾ ਸੰਵਿਧਾਨ ਬਣਿਆ ਸੀ ਵੀ ਜਿਹੜਾ ਐਗਰੀਕਲਚਰ ਹੈ ਤੇ ਐਜੂਕੇਸ਼ਨ ਹੈ ਤੇ ਹੈਲਥ ਹੈ, ਇਹ ਸਟੇਟਸ ਦਾ ਅਧਿਕਾਰ ਹੈ। ਇਹ ਸਟੇਟਸ ਦੇ ਇਹ ਸਾਰਾ ਕੁਛ ਆਪਣੇ ਅੰਡਰ ਕਿਉਂ ਕਰਨਾ ਚਾਹੁੰਦੇ ਆ? ਪਤਾ ਆਪਾਂ ਉਦਾਹਰਣ ਦਿੰਦੇ ਹਾਂ ਵੀ ਪਿੰਗਲਵਾੜੀ ਸੰਸਥਾ ਹੈ, ਤੇ ਜੇ ਮੈਂ ਕਹਾਂ ਵੀ ਸਾਰਾ ਕੁਛ ਮੇਰੇ ਅੰਡਰ ਹੀ ਹੋਵੇ ਤੇ ਕਦੇ ਵੀ ਪਿੰਗਲਾ ਤਰੱਕੀ ਨਾ ਕਰਦਾ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਸਹਿਯੋਗ ਕਰ ਰਹੇ ਨੇ ਉਹਨਾਂ ਨੂੰ ਵੱਖਰੀ ਵੱਖਰੀ ਤੁਹਾਨੂੰ ਤਾਕਤ ਦੇਣੀ ਪੈਂਦੀ ਆ ਕਿ ਤੁਸੀਂ ਜਿਹੜਾ ਵੀ ਤੁਸੀਂ ਕੰਮ ਕਰ ਰਹੇ ਹੋ ਉਹ ਖੁੱਲੀ ਤਰ੍ਹਾਂ ਕਰੋ, ਤੁਹਾਨੂੰ ਪੂਰੀ ਤਾਕਤ ਹੈ ਉਸ ਕੰਮ ਦੀ ਤੁਹਾਡੇ, ਮਤਲਬ ਜੇ ਤੁਹਾਨੂੰ ਬਸ ਇੰਨਾ ਹੋਣਾ ਚਾਹੀਦਾ ਵੀ ਕੰਮ ਠੀਕ ਹੋ ਰਿਹਾ, ਇਮਾਨਦਾਰੀ ਨਾਲ ਹੋ ਰਿਹਾ, ਕੋਈ ਬੇਈਮਾਨੀ ਨਹੀਂ ਹੋ ਰਹੀ, ਫਿਰ ਤੁਹਾਨੂੰ ਹਰ ਕੰਮ ਦੇ ਵਿੱਚ ਲਾਤੜ ਆਉਣ ਦੀ ਲੋੜ ਨਹੀਂ ਹੁੰਦੀ। ਜੇ ਤੁਸੀਂ ਹਰ ਕੰਮ ਚ ਲਾਤੜ ਆ ਜੀ, ਫੇਰ ਲੱਗਦਾ ਕੱਟਿਆ ਗਿਆ ਉਹਨਾਂ ਦਾ, ਫੇਰ ਗੱਲ ਬਹੁਤ ਵਧੀਆ ਕਰ ਰਹੇ ਸੀ। ਹਾਂਜੀ ਹਾਂਜੀ, ਤੁਸੀਂ ਜੁੜ ਚੁੱਕੇ ਹੋ ਦੁਬਾਰਾ? ਹਾਂਜੀ ਹਾਂਜੀ, ਉਹ ਫੇਰ ਨਾ ਇਹ ਜਿਹੜਾ ਮਤਲਬ ਤਰੀਕਾ ਇਹਨਾਂ ਦਾ ਜ਼ਿਆਦਾ ਗਲਤ ਸੀਗਾ। ਜੇ ਤੇ ਘੱਟੋ ਘੱਟ ਉਹ ਤਰੀਕਾ ਵਰਤਦੇ ਤਾਂ ਸਹੀ, ਪੁੱਛਦੇ ਤਾਂ ਸਹੀ, ਕਿਸੇ ਨੂੰ ਕਿਸੇ ਨਾਲ ਸਲਾਹ ਕਰਦੇ, ਕਿਸੇ ਦੀ ਗੱਲ ਕਰਦੇ, ਪਰ ਜੇ ਇਹਨਾਂ ਦੀ ਨਿਸ਼ਾਨਾ ਜਿਹੜਾ ਨਾ ਉਹ ਗਲਤ ਹੈਗਾ, ਇਹਨਾਂ ਦਾ ਜਿਹੜੀ ਸੋਚ ਹੈ ਨਾ ਉਹ ਗਲਤ ਹੈਗੀ ਹੈ। ਇੱਕ ਰਾਸ਼ਟਰ ਹੋਵੇ ਵੱਖਰੇ ਵੱਖਰੇ ਤੇ, ਮਤਲਬ ਇੱਕ ਚੀਜ਼ ਤੇ ਡਾਕਾ ਨੀ ਮਾਰਿਆ ਇਹਨਾਂ ਨੇ, ਕਲਚਰ ਤੇ ਵੀ ਡਾਕਾ ਮਾਰ ਲਿਆ। ਮੈਨੂੰ ਨੀ ਪਤਾ ਪਿੱਛੇ ਜੇ ਕੀਰਤੀ ਮੇਲਾ ਕੀਤਾ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾਂ ਦੀ ਯਾਦ ਦੇ ਵਿੱਚ ਪਿੰਗਲਾ ਸੰਸਥਾ ਨੇ ਕੀਰਤੀ ਮੇਲਾ ਕੀਤਾ, ਕਿਉਂਕਿ ਅਸੀਂ ਸੋਚਦੇ ਸੀ ਭਾਈ ਲਾਲੋ ਜੀ ਨੂੰ, ਕਿਉਂਕਿ ਮੈਂ ਚਾਹੁੰਦੀ ਸੀ ਕਿ ਅਸੀਂ ਜੋ ਜਿਸ ਗੱਲ ਤੋਂ ਅਸੀਂ ਦੂਰ ਹੋ ਗਏ ਹਾਂ, ਜਿਹੜੇ ਈਵਨ ਸਿੱਖ ਵੀ ਆਏ ਨੇ ਪੰਜਾਬੀ ਵੀ, ਕਿਰਤੀਆਂ ਦੀ ਕਦਰ ਨਹੀਂ ਕਰਦੇ ਜਿੰਨੀ ਕਰਨੀ ਚਾਹੀਦੀ ਹੈ, ਜਿੰਨੀ ਗੁਰੂ ਨਾਨਕ ਪਾਤਸ਼ਾਹ ਚਾਹੁੰਦੇ ਸੀ। ਅਸੀਂ ਕਿਰਤੀਆਂ ਨੂੰ ਉਹਨਾਂ ਦੀ ਕਲਾ ਤੋਂ ਵੀ ਪਛਾਣ ਨਹੀਂ ਹੈਗੀ, ਉਹਨਾਂ ਨੂੰ ਓਏ ਓਏ ਕਰਕੇ ਬੁਲਾਉਂਦੇ ਹਾਂ, ਚਾਹੇ ਕੁਤਮਾਰ ਹੈ, ਚਾਹੇ ਕੋਈ ਵੀ ਕਿਰਤ ਕਰਦਾ ਬੱਤਾ, ਉਹਨੂੰ ਨੀਵੀਂ ਜਾਤ ਚ ਇਹਨਾਂ ਨੇ ਹਿੰਦੂਆਂ ਨੇ ਬਣਾਇਆ, ਜਿਹੜੀ ਸਿਮਰਤੀਆਂ ਵਾਲਿਆਂ ਨੇ ਵਰਨ ਜਿਹੜੀ ਬਣਾਈ ਹੋਈ ਹੈ ਉਹ ਜਿਹੜਾ ਗਲਤ ਹੈਗਾ ਕੰਮ, ਤੇ ਸਾਨੂੰ ਸਾਡੇ ਚ ਵੀ ਇਹ ਖਰਾਬੀ ਹੈਗੀ ਹੈ ਕਿ ਅਸੀਂ ਕਿਰਤੀਆਂ ਦੀ ਕਦਰ ਨਹੀਂ ਕਰਦੇ। ਤਾਂ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲ ਮਨਾ ਕੇ ਅਸੀਂ ਕਿਰਤੀਆਂ ਦਾ ਮੇਲਾ ਲਾਇਆ,
ਉਹਦੇ ਲਈ ਪਹਿਲਾਂ ਅਸੀਂ ਬਹੁਤ 6 ਮਹੀਨੇ ਮਿਹਨਤ ਕਰਨੀ ਪਈ ਸਾਨੂੰ ਕਿਰਤੀਆਂ ਦਾ ਮੇਲਾ ਲਾਉਣ ਵਾਸਤੇ, ਤੇ ਲੋਕਾਂ ਨੂੰ ਜਾਗਰਤ ਕਰਨਾ ਪਿਆ ਵੀ ਸਾਨੂੰ ਕਿਰਤੀਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਤਾਂ ਅਸੀਂ ਉਹਨਾਂ 70 ਕਿਰਤੀਆਂ ਨੂੰ ਅਸੀਂ ਬੁਲਾਇਆ ਦੇਸ਼ ਦੇ ਵੱਖ ਵੱਖ ਹਿੱਸਿਆਂ ਚੋਂ, ਤੇ 70 ਆਰਟਿਸਟ ਸੀਗੇ। ਜੀ ਜੀ, ਉਹ 5 ਦਿਨ ਦਾ ਮੇਲਾ ਸੀਗਾ। ਔਰ ਉੱਥੇ ਇੱਕ ਕਲਾ ਵਰਤੀ ਹੈਗੀ ਕਿ ਅਸੀਂ ਉਹਦੇ ਚ ਵਲੰਟੀਅਰ ਬੁਲਾਏ ਜਿਹੜੇ ਸੀ ਕਮਿਸ਼ਨਰੀ ਕਾਲਜ ਦੇ ਸਟੂਡੈਂਟ ਸੀਗੇ। ਜੀ ਜੀ, ਉਹ ਜਿਹੜੇ ਸੀਗੇ ਉਹ ਸਾਰੇ ਅੰਮ੍ਰਿਤਧਾਰੀ ਸੀਗੇ, ਉਹਨਾਂ ਦੀ ਯੂਨੀਫਾਰਮ ਵਧੀਆ ਸੀ ਸਿੱਖਾਂ ਵਾਲੀ, ਤੇ 100 ਵਲੰਟੀਅਰ ਸੀਗੇ, 2 ਕਾਲਜਾਂ ਤੋਂ ਵਲੰਟੀਅਰ ਬੁਲਾਏ ਸੀਗੇ। ਇੱਕ SGPC ਦੇ ਅੰਡਰ ਸੀਗਾ ਇੱਥੇ ਸਿੱਖ ਮਿਸ਼ਨਰੀ ਕਾਲਜ, ਇੱਕ ਰੋਪੜ ਹੈਗਾ ਜੁਝਾਰ ਸਿੰਘ ਮਿਸ਼ਨਰੀ ਕਾਲਜ। ਤਾਂ ਉਹ ਉਹਨਾਂ ਦੇ ਹੋਂਦ ਨਾਲ ਇਹ ਹੋਇਆ ਕਿ ਮੈਨੂੰ ਲੱਗ ਗਿਆ ਸੀ ਵੀ ਅਸੀਂ ਕਿਰਤੀ ਮੇਲਾ ਇਹਦਾ ਨਾਂ ਰੱਖਿਆ ਤੇ ਕੋਈ ਗਲਤ ਫਲਤ ਜੇ ਬੰਦੇ ਨਾ ਆ ਜਾਣ ਦਾਰੂ ਦੂਰੂ ਪੀਣ ਵਾਲੇ ਨਸ਼ੇ ਨੁਸ਼ੇ ਵਾਲੇ। ਪਰ ਉਹ ਇੰਨਾ ਵਾਤਾਵਰਨ ਇੰਨਾ ਪਵਿੱਤਰ ਸੀਗਾ ਉਹਨਾਂ ਸਾਰਿਆਂ ਦੀ ਹੋਂਦ ਕਰਕੇ ਵੀ ਕੋਈ ਗਲਤ ਗੱਲ ਹੋਈ ਨੀ 5 ਦਿਨਾਂ ਦੇ ਵਿੱਚ। ਸਾਰੇ ਵੱਖਰੇ ਵੱਖਰੇ ਦੇ ਸੂਬਿਆਂ ਤੋਂ ਕਿਰਤੀ ਆਏ ਸਨ। ਫਿਰ ਅਸੀਂ ਅਸੀਂ ਇੱਕ ਹੈਂਡੀਕੈਪ ਜਿਹੜੇ ਸੀਗੇ ਬੰਦੇ ਉਹ ਭੰਗੜਾ ਪਾਉਂਦੇ ਆ ਬਹੁਤ ਵਧੀਆ, ਉਹ ਜ਼ੋਨਲ ਕਲਚਰ ਹੈਗਾ ਇੱਥੇ ਪੰਜਾਬ ਦੇ ਵਿੱਚ, ਪੰਜਾਬ ਜ਼ੋਨ ਦਾ ਇੱਕ ਵੱਖਰਾ। ਮੈਨੂੰ ਨਹੀਂ ਸੀ ਪਤਾ ਵੀ ਵੱਖਰੇ ਵੱਖਰੇ ਜ਼ੋਨ ਵਿੱਚ ਕਲਚਰ ਨੂੰ ਵੰਡਿਆ ਹੋਇਆ, ਉਦੋਂ ਮੈਨੂੰ ਪਤਾ ਲੱਗਿਆ। ਉਹ ਵੀ ਇਹਨਾਂ ਨੇ ਸਾਰੇ ਖਤਮ ਕਰਕੇ ਆਪਣੇ ਅੰਡਰ ਕਰ ਲਿਆ ਸਰਕਾਰ ਨੇ ਜਿਹੜੇ ਵੱਖਰੇ। ਹੁਣ ਦੇਖੋ ਇੱਥੋਂ ਦੀ ਸਭਿਅਤਾ ਕੁਛ ਹੈ, ਭੰਗੜਾ ਪਾਉਂਦਾ ਕਿਤੇ ਕਿਸੇ ਤਰ੍ਹਾਂ ਦਾ ਗੀਤ, ਜਿਹੜੇ ਆਪਣੇ ਪੁਰਾਣੇ ਗੀਤ ਸੂਬੇ ਦੇ ਵੱਖਰੇ ਵੱਖਰੀ ਤਰ੍ਹਾਂ ਦੇ ਨੇ, ਉੱਥੋਂ ਦੇ ਉਹਨਾਂ ਦੇ ਕਲਚਰ ਦੇ ਮੁਤਾਬਕ ਗੀਤ ਨੇ, ਉਹਨਾਂ ਦੇ ਕਲਚਰ ਦੇ ਮੁਤਾਬਕ ਡਾਂਸ ਨੇ, ਤੇ ਉਹ ਅਸੀਂ ਸਾਰਾ ਇਹ ਕਹਿੰਦੇ ਵੀ ਸਾਡੇ ਅੰਡਰ ਹੋ ਜਾਏ ਸਾਰਾ ਕੁਛ। ਤਾਂ ਸਾਰਾ ਕੁਛ ਸੈਂਟਰ ਦੇ ਅੰਡਰ ਹੋ ਕੇ ਕਦੇ ਵੀ ਦੇਸ਼ ਤਰੱਕੀ ਨਹੀਂ ਕਰੇਗਾ। ਜਦੋਂ ਤੁਸੀਂ ਵੱਖਰੇ ਵੱਖਰੇ ਸੂਬਿਆਂ ਨੂੰ ਉਹਨਾਂ ਨੂੰ ਦਿਓਗੇ ਵੀ ਤਾਕਤ ਦਿਓਗੇ ਤਾਂ ਉਹ ਆਪਣੇ ਆਪਣੇ ਸੂਬੇ ਦੀ ਤਰੱਕੀ ਕਰਨਗੇ ਤੇ ਸਾਰੇ ਦੇਸ਼ ਦੀ ਤਰੱਕੀ ਹੋਏਗੀ। ਇਸ ਤਰ੍ਹਾਂ ਦੇਸ਼ ਦਾ ਜਿਹੜਾ ਹਾਨੀ ਹੋ ਰਹੀ ਹੈ ਬੜੀ ਜ਼ਿਆਦਾ, ਮੈਨੂੰ ਬਹੁਤ ਫਿਕਰ ਲੱਗਿਆ ਰਹਿੰਦਾ ਸਾਰਾ ਦਿਨ ਵੀ ਕੀ ਬਣੇਗਾ। ਵੈਸੇ ਤਾਂ ਅਕਾਲ ਪੁਰਖ ਕਰਨ ਵਾਲਾ ਹੈ, ਉਹਦੇ ਪੰਛੀ ਹੋ ਰਿਹਾ ਸਾਰਾ ਕੁਛ, ਤੇ ਵਾਹਿਗੁਰੂ ਸਮਤ ਬਖਸ਼ੇ। ਤੇ ਅਸੀਂ ਤਾਂ ਪਰ ਗਰੀਬਾਂ ਦੇ ਨਾਲ ਖੜਨਾ, ਭਾਵੇਂ ਉਹ ਮਜ਼ਦੂਰ ਹੈ ਭਾਵੇਂ ਉਹ ਕਿਸਾਨ ਆ, ਜੇ ਉਹ ਜਿਹੜਾ ਵੀ ਇਸ ਵੇਲੇ, ਇਹ ਤਾਂ ਲੋਕ ਚਾਹੁੰਦੇ ਆ, ਅਮੀਰ ਆਦਮੀ ਤਾਂ ਚਾਹੁੰਦੇ ਆ ਵੀ ਗਰੀਬ ਰਹਿਣ ਹੀ ਨਾ, ਗਰੀਬੀ ਨੀ ਖਤਮ ਕਰਨਾ ਚਾਹੁੰਦੇ, ਗਰੀਬ ਹੀ ਖਤਮ ਕਰਨਾ ਚਾਹੁੰਦੇ ਆ ਜਿਸ ਤਰ੍ਹਾਂ ਦੀਆਂ ਪੋਲਿਸੀਆਂ ਚੱਲ ਰਹੇ ਨੇ। ਜੀ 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 ਬਿਲਕੁਲ, ਸਾਡੇ ਕੋਲ ਸਵਾਲ ਬਹੁਤ ਜ਼ਿਆਦਾ ਨੇ ਤੁਹਾਡੇ ਨਾਲ ਗੱਲਾਂ ਕਰਦਿਆਂ, ਦਿਲ ਕਰਦਾ ਕਿ ਕਰੀ ਜਾਈਏ, ਸਵਾਲ ਪੁੱਛੀ ਜਾਈਏ, ਤੁਸੀਂ ਦੱਸੀ ਜਾਓ। ਇੰਨੇ ਵਧੀਆ ਜਵਾਬ, ਇੰਨੀ ਵਧੀਆ ਸੋਚ, ਇੰਨੇ ਵਧੀਆ ਅੱਖਰ ਤੁਸੀਂ ਵਰਤ ਰਹੇ ਹੋ। ਪਰ ਅਸੀਂ ਤੁਹਾਡੇ ਨਾਲ ਦੁਬਾਰਾ ਫਿਰ ਮੁਲਾਕਾਤ ਕਰਾਂਗੇ। ਤੁਹਾਨੂੰ ਵੱਖ ਵੱਖ ਜਿਹੜੇ ਮੈਂ ਤੁਹਾਡੇ ਬਾਰੇ ਪੜ੍ਹਿਆ, ਤੁਸੀਂ ਸਮਾਜ ਦੇ ਹਰੇਕ ਖੇਤਰ ਦੇ ਬਾਰੇ ਵਿੱਚ ਕੰਮ ਕੀਤਾ, ਭਾਵੇਂ ਉਹ ਰੁੱਖ ਲਾਉਣ, ਭਾਵੇਂ ਉਹ ਪਾਣੀ ਹੈ, ਭਾਵੇਂ ਉਹ ਸਿੱਖਿਆ ਹੈ, ਭਾਵੇਂ ਉਹ ਸਿਹਤ ਹੈ, ਤੁਸੀਂ ਕੋਈ ਵੀ ਐਸਾ ਪਹਿਲੂ ਨਹੀਂ ਛੱਡਿਆ ਜਿਹਦੇ 'ਚ ਤੁਸੀਂ ਕੰਮ ਨਹੀਂ ਕੀਤਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਫਿਰ ਮੁਲਾਕਾਤ ਕਰਨੀ ਚਾਹਾਂਗੇ। ਤੇ ਪਰ ਅਖੀਰ ਦੇ ਵਿੱਚ ਮੈਂ ਤੁਹਾਨੂੰ ਇੱਕ ਅਖੀਰਲਾ ਸਵਾਲ ਪੁੱਛ ਰਹੀ ਹਾਂ। ਮੇਰੇ ਕੋਲ ਸਵਾਲ ਬਹੁਤ ਸੀ, ਮੈਂ ਸਾਰੇ ਪੁੱਛ ਨਹੀਂ ਸਕੀ ਕਿਉਂਕਿ ਸਮਾਂ ਹੋ ਚੱਲਿਆ। ਤੇ ਅਖੀਰਲਾ ਸਵਾਲ ਕਿ ਸੇਵਾ ਤੇ ਭਗਤ ਪੂਰਨ ਸਿੰਘ ਜੋ ਸਾਡਾ ਅੱਜ ਦਾ ਸਿਰਲੇਖ ਸੀ ਗੱਲਬਾਤ ਕਰਨ ਦਾ, ਕਿ ਕਿਸਾਨ ਅੰਦੋਲਨ ਦੇ ਵਿੱਚੋਂ ਜੇ ਅਸੀਂ ਸੇਵਾ ਮਨਫੀ ਕਰ ਦਈਏ ਤੇ ਫਿਰ ਕੀ ਅੰਦੋਲਨ ਦਾ ਕੀ ਰੂਪ ਹੋਏਗਾ? ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਸੇਵਾ ਵੱਖ ਵੱਖ ਧਰਮ, ਸਿੱਖ ਧਰਮ ਦੇ ਮੁੱਖ ਤੌਰ ਤੇ ਜੇ ਅਸੀਂ ਗੱਲ ਕਰੀਏ, ਸੇਵਾ ਮਨੁੱਖ ਹੀ ਕਰ ਰਿਹਾ, ਪਰ ਮਨੁੱਖ ਦੇ ਵਿੱਚੋਂ ਕੋਈ ਨਾ ਕੋਈ ਕਿਤੇ ਨਾ ਕਿਤੇ ਕਿਸੇ ਵੀ ਵਿਚਾਰਧਾਰਾ ਨਾਲ ਜੁੜਿਆ ਹੋਇਆ, ਤੇ ਉਹ ਵਿਚਾਰਧਾਰਾ ਵਾਲੇ ਲੋਕ ਸਿੱਖ ਨੇ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਤੁਹਾਡੇ ਕੋਲੋਂ ਕਿ ਜੇ ਅਸੀਂ ਅੰਦੋਲਨ ਦੇ ਵਿੱਚੋਂ ਸਿੱਖ ਸੇਵਾ ਮਨਫੀ ਕਰ ਦਈਏ ਤੇ ਫਿਰ ਕੀ ਅੰਦੋਲਨ ਦਾ ਰੂਪ ਹੋਏਗਾ? ਕਿ ਫਿਰ ਉਹ ਇਸ ਤਰੀਕੇ ਨਾਲ ਚੱਲ ਸਕੇਗਾ? ਨਹੀਂ, ਇਹ ਜਿਹੜਾ ਵੇਖੋ ਅੰਦੋਲਨ ਚਾਹਿਆ ਸ਼ੁਰੂ ਹੀ ਇੱਥੋਂ ਹੋਇਆ ਪੰਜਾਬ ਤੋਂ ਜੀ। ਔਰ ਇਹ ਕਾਮਯਾਬੀ ਵੀ ਤਾਂ ਹੋ ਰਿਹਾ ਹੈ ਕਿਉਂਕਿ ਪੰਜਾਬ ਨੇ ਸ਼ੁਰੂ ਕੀਤਾ, ਔਰ ਇਹਦੇ ਉੱਤੇ ਸਿੱਖ ਵਿਚਾਰਧਾਰਾ ਜਿਹੜੀ ਹੈ ਉਹ ਸਾਨੂੰ ਸਾਨੂੰ ਉਤਸ਼ਾਹ ਦਿੰਦੇ ਹੈ, ਸਾਨੂੰ ਤਾਕਤ ਬਖਸ਼ਦੀ ਹੈ। ਜੋ ਮੇਰੇ ਪਾਤਸ਼ਾਹ ਦੇ ਗੁਰੂ ਗੋਬਿੰਦ ਸਿੰਘ ਹੋਰਾਂ ਦੇ ਜਿਹੜੇ ਆ ਉਹਦਾ ਮਹੀਨਾ ਸੀਗਾ, ਉਹਦੇ ਸਾਰੇ ਇਤਿਹਾਸ ਨੇ ਬਲ ਬਖਸ਼ਿਆ, ਔਰ ਇਕੱਲੇ ਸਾਨੂੰ ਪੰਜਾਬੀਆਂ ਨੂੰ ਨੀ ਬਲ ਬਖਸ਼ਿਆ, ਬਾਕੀਆਂ ਨੂੰ ਵੀ ਬਖਸ਼ਿਆ ਜਿਹੜੇ ਇੱਥੇ ਹਰਿਆਣੇ ਦੇ ਲੋਕ ਜਿਹੜੇ
ਰਾਜਸਥਾਨ ਦੇ ਲੋਕ ਸੀ, ਜਿਹੜੀਆਂ ਹੋਰ ਸਟੇਟਸ ਦੇ ਲੋਕ ਸੀ, ਸਿੱਖ ਇਤਿਹਾਸ ਨੇ ਦੇਸ਼ ਸੇਵਾ ਕੀਤੀ ਹੈ, ਜਿਵੇਂ ਭਗਤ ਸਿੰਘ ਹੈ ਜਾਂ ਹੋਰ ਲੋਕਾਂ ਨੇ ਜਿਹਨਾਂ ਨੇ ਸ਼ਹੀਦੀਆਂ ਆਜ਼ਾਦੀ ਵਾਸਤੇ ਦਿੱਤੀਆਂ ਕੰਮ ਕੀਤਾ, ਬਹੁਤ ਸਾਰੇ ਵੱਖਰੇ ਵੱਖਰੇ ਧਰਮਾਂ ਦੇ ਲੋਕਾਂ ਚੋਂ ਵੀ ਜਿਹਨਾਂ ਨੇ ਵੀ ਦੇਸ਼ ਲਈ ਕੰਮ ਕੀਤਾ, ਉਹ ਸਾਰਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਪਰ ਸਭ ਤੋਂ ਉਹਦਾ ਫਾਇਦਾ ਵੱਡਾ ਇਹ ਹੋ ਰਿਹਾ ਕਿ ਲੋਕੀ ਆਪਸ ਵਿੱਚ ਜਿਹੜਾ ਪਿਆਰ ਖਤਮ ਹੋ ਗਿਆ ਸੀ, ਆਪਸ ਚ ਸੰਬੰਧ ਖਤਮ ਕਰ ਦਿੱਤੇ ਸੀ, ਇਹ ਜਿਹੜੇ ਜਿਹੜੀ ਪੂੰਜੀਵਾਦੀ ਲੋਕਾਂ ਦਾ ਰਾਜ ਕਰਨ ਦਾ ਤਰੀਕਾ ਹੈ, ਇਹ ਲੋਕਾਂ ਨੂੰ ਲੜਾਉਣ ਦਾ ਤਰੀਕਾ ਹੈਗਾ, ਤੇ ਜਿਹੜਾ ਗਰੀਬਾਂ ਦਾ ਤਰੀਕਾ ਹੈ ਉਹ ਜੋੜਨ ਦਾ ਤਰੀਕਾ ਹੁੰਦਾ। ਇਹ ਪਾਤਸ਼ਾਹ ਨੇ ਤਕਲਾ ਤਾਂ ਵਰਤਾਈ ਹੈ ਵੀ ਲੋਕੀ ਆਪਸ ਵਿੱਚ ਪਿਆਰ ਕਰਨ, ਜੁੜੇ ਰਹਿਣ। ਹੁਣ ਦੇਖੋ ਪਿੰਗਲਵਾੜੇ ਦੇ ਵਿੱਚ ਜਿਹੜੇ ਮਰੀਜ਼ ਆਉਂਦੇ ਆ, ਅਸੀਂ ਲਵਾਰਸ ਮਰੀਜ਼ਾਂ ਨੂੰ ਦਾਖਲ ਕਰਦੇ ਹਾਂ, ਲੋਕੀ ਆਪਣੇ ਘਰਦਿਆਂ ਨੂੰ ਲਵਾਰਸ ਬਣਾ ਜਾਂਦੇ ਆ, ਦਰਬਾਰ ਸਾਹਿਬ ਸੁੱਟ ਜਾਂਦੇ ਆ, ਪਰਿਕਰਮਾ ਸੁੱਟ ਜਾਂਦੇ ਆ, ਪਿੰਗਲਵਾੜੇ ਦੇ ਬਾਹਰ ਸੁੱਟ ਜਾਂਦੇ ਆ। ਕਿਉਂ? ਅਸੀਂ ਕੋਈ ਲੈ ਕੇ ਨੀ ਆਉਂਦੇ, ਘਰੋਂ ਜਾ ਕੇ ਨੀ ਕਿਸੇ ਨੂੰ ਲੈ ਕੇ ਆਉਂਦੇ, ਸਾਡਾ ਮੇਨ ਮੰਤਵ ਹੈ ਲਵਾਰਸ ਦੀ ਮਦਦ ਕਰਨੀ, ਨਾ ਕਿ ਜਿਹਨਾਂ ਦੇ ਪਰਿਵਾਰ ਹੈਗੇ ਨੇ ਉਹਨਾਂ ਨੂੰ ਨੀ ਅਸੀਂ ਦਾਖਲ ਕਰਦੇ, ਜਿਹਨਾਂ ਦੇ ਅਸੀਂ ਆਪ ਅਸੀਂ ਕਿਉਂ ਸੇਵਾ ਕਰੀਏ। ਪਰ ਲੋਕੀ ਆਪਣੇ ਘਰਦਿਆਂ ਨੂੰ ਲਵਾਰਸ ਬਣਾ ਦਿੰਦੇ ਆ ਵੀ ਕਿਉਂਕਿ ਇਹਨਾਂ ਨੇ ਲਵਾਰਸਾਂ ਨੂੰ ਦਾਖਲ ਕਰਨਾ ਤੇ ਲਵਾਰਸ ਬਣਾ ਦੋ। ਬੱਚੇ ਤਾਂ ਵਿਚਾਰੇ ਦੱਸ ਹੀ ਨੀ ਸਕਦੇ, ਜਿਹੜੇ ਬੱਚੇ ਸੈਰੀਬਲ ਪਾਲਸੀ ਵਾਲੇ ਨੇ ਉਹ ਤਾਂ ਬੋਲ ਹੀ ਨੀ ਸਕਦੇ, ਭਾਵੇਂ ਕੋਲ ਮਾਂ ਪਿਓ ਖੜਾ ਹੋਵੇ ਕਿਤੇ, ਉਹ ਤੇ ਇੱਕ ਵਾਰੀ ਪਰਿਕਰਮਾ ਸੁੱਟਤਾ, ਪਰਿਕਰਮਾ ਚੋਂ ਬੜੇ ਲੋਕੀ ਆਉਂਦੇ ਪਿੰਗਲ ਦੇ ਬਾਹਰ, ਕਈ ਬੱਚੇ ਤਾਂ ਬਾਹਰ ਹੀ ਸੁੱਟ ਜਾਂਦੇ ਆ, ਕਈ ਆਪਣੇ ਮਰੀਜ਼ਾਂ ਨੂੰ ਬਾਹਰ ਆ ਜਾਂਦੇ ਆ ਜਿਹੜੇ ਬੋਲ ਨਹੀਂ ਸਕਦੇ। ਤੋ ਇਸ ਤਰ੍ਹਾਂ ਦਾ ਵੀ ਬਾਕੀ ਤਾਂ ਜਿਹੜੀਆਂ ਸਾਡੀਆਂ ਐਕਟੀਵਿਟੀਜ਼ ਆ ਬਹੁਤ ਆ, ਉਹਦੇ ਲਈ ਤਾਂ ਬੜਾ ਸਮਾਂ ਚਾਹੀਦਾ। ਜੀ ਜੀ ਕਰ ਰਹੇ ਹਾਂ, ਰੈਬਿਲਿਟੇਸ਼ਨ ਕੀ ਕਰ ਰਹੇ ਹਾਂ, ਬਹੁਤ ਪੂਰਾ ਉਹਦੇ ਲਈ ਇੱਕ ਹੋਰ ਘੰਟਾ ਚਾਹੀਦਾ ਬੋਲਣ ਵਾਸਤੇ। ਜੀ ਜੀ, ਤਾਂ ਹੀ ਮੇਰੇ ਸਵਾਲ ਬਹੁਤ ਸੀਗੇ ਜਿਹੜੇ, ਜਿਹਨਾਂ ਦੇ ਕੋਲ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਸੀ ਡਿਟੇਲ ਦੇ ਵਿੱਚ ਇਹਨਾਂ ਦੇ ਬਾਰੇ, ਪਰ ਅੱਜ ਸਮਾਂ ਬਹੁਤ ਘੱਟ ਹੈ। ਅਸੀਂ ਭਵਿੱਖ ਦੇ ਵਿੱਚ ਤੁਹਾਡੇ ਨਾਲ ਫਿਰ ਮੁਲਾਕਾਤ ਕਰਾਂਗੇ, ਵੱਖ ਵੱਖ ਪਹਿਲੂਆਂ ਤੇ ਗੱਲ ਕਰਾਂਗੇ, ਇੱਕ ਇੱਕ ਟੋਪਿਕ ਲੈ ਕੇ ਅਸੀਂ ਉਹਨੂੰ ਖੋਲਾਂਗੇ ਤੁਹਾਡੇ ਨਾਲ। ਤੁਹਾਡੇ ਕੋਲ ਬਹੁਤ ਕੁਛ ਹੈ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਸਕਦੇ ਹੋ, ਤੇ ਉਹ ਚਾਨਣ ਜਿਹੜਾ ਤੁਹਾਨੂੰ ਭਗਤ ਜੀ ਕੋਲੋਂ ਮਿਲਿਆ ਤੇ ਤੁਸੀਂ ਅੱਗੇ ਵੰਡ ਸਕਦੇ ਹੋ। ਵਾਹ, ਬਹੁਤ ਹੀ ਬਾਕਮਾਲ ਵਿਚਾਰਾਂ ਤੁਹਾਡੀਆਂ, ਤੁਸੀਂ ਸਾਡੇ ਦਰਸ਼ਕਾਂ ਨੂੰ ਉਹਨਾਂ ਦੀ ਭਗਤ ਜੀ ਦੀ ਸ਼ਖਸੀਅਤ ਤੇ ਸੇਵਾ ਦੇ ਬਾਰੇ ਬਹੁਤ ਵਧੀਆ ਅੱਖਰਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਦੱਸਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਪੂਰੀ ਟੀਮ ਦੇ ਵੱਲੋਂ ਕਿ ਤੁਸੀਂ ਸਾਡੇ ਨਾਲ ਇੱਥੇ ਜੁੜੇ ਤੇ ਸਾਨੂੰ ਉਹਨਾਂ ਦੇ ਬਾਰੇ ਦੱਸਿਆ, ਆਪਣੇ ਬਾਰੇ ਦੱਸਿਆ। ਅਸੀਂ ਤੁਹਾਡੇ ਆਪਣੇ ਬਾਰੇ ਵੀ ਜਾਣਨਾ ਚਾਹਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਬੀਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ। ਦਿੱਤਾ ਵੀ ਮੈਂ ਤੁਹਾਡੇ ਦਰਸ਼ਕਾਂ ਨਾਲ ਭਗਤ ਜੀ ਦੀ ਗੱਲ ਕਰ ਸਕੀ। ਵਾਹਿਗੁਰੂ ਜੀ ਕਾ ਖਾਲਸਾ। ਸੋ ਇਹੋ ਜਿਹੇ ਚਾਨਣ ਮੁਨਾਰੇ ਜਿਹੜੇ ਹੁੰਦੇ ਨੇ, ਜਿਹੜੇ ਆਪਣੇ ਨਾਲ ਦੂਜਿਆਂ ਨੂੰ ਵੀ ਚਾਨਣ ਵੰਡਦੇ ਨੇ, ਜਿਹੜੇ ਗੁਰਬਾਣੀ ਦੀਆਂ ਤੁਕਾਂ ਨੂੰ ਜਿਉਂਦੇ ਨੇ, ਉਹਨਾਂ ਨੂੰ ਪੜ੍ਹਦੇ ਨੀ ਸਿਰਫ, ਉਹਨਾਂ ਦੇ ਉੱਤੇ ਸਵਾਲ ਖੜੇ ਕਰਕੇ ਜਾਂ ਉਹਨਾਂ ਨੂੰ ਉਹਨਾਂ ਦੇ ਆਧਾਰ ਤੇ ਕੋਈ ਪ੍ਰਸਿੱਧੀ ਨੀ ਲੈਣਾ ਚਾਹੁੰਦੇ, ਉਹ ਉਹਨਾਂ ਤੁਕਾਂ ਨੂੰ ਜਿਉਂਦੇ ਨੇ, ਤੇ ਉਹ ਜਿਉਣਾ ਜਿਹੜਾ ਜਿਉਣ ਜਾਚ ਉਹ ਲੋਕਾਂ ਦੇ ਵਿੱਚ ਵੀ ਵੰਡਦੇ ਨੇ, ਸਮਾਜ ਚ ਵੰਡਦੇ ਨੇ। ਅਸੀਂ ਭਗਤ ਜੀ ਦੇ ਕਿੰਨੇ ਹੀ ਪਹਿਲੂਆਂ ਤੋਂ ਜਾਣੂ ਨਹੀਂ ਸਾਂ, ਜਿਹੜੇ ਅਸੀਂ ਅੱਜ ਸਾਂਝੇ ਕੀਤੇ ਬੀਜੀ ਨੇ ਉੱਥੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹਨਾਂ ਦੇ ਬਾਰੇ ਗੱਲ ਕਰਾਂਗੇ। ਸੋ ਅਸੀਂ ਆਪਣੇ ਆਪ ਨੂੰ ਇੰਨਾ ਉੱਚਾ ਚੁੱਕੀਏ ਕਿ ਅਸੀਂ ਗੁਰਬਾਣੀ ਦੇ ਆਧਾਰ ਤੇ ਹੀ ਆਪਣਾ ਜੀਵਨ ਜੀ ਸਕੀਏ, ਅਸੀਂ ਗੁਰਬਾਣੀ ਨੂੰ ਜੀਏ, ਪੜ੍ਹੀਏ ਤੇ ਜੀਏ। ਅਸੀਂ ਸਿਰਫ ਉਹਨਾਂ ਨੂੰ ਰੁਮਾਲਿਆਂ ਦੇ ਵਿੱਚ ਰੱਖ ਕੇ ਬੰਦ ਕਰਕੇ ਨਾ ਰੱਖ ਦਈਏ, ਅਸੀਂ ਉਹਨਾਂ ਨੂੰ ਰੋਜ਼ ਪੜ੍ਹੀਏ ਤੇ ਭਾਵੇਂ ਇੱਕ ਤੁਕ ਇੱਕ ਸ਼ਬਦ ਨੂੰ ਹੀ ਵਿਚਾਰੀਏ ਤੇ ਅੱਗੇ ਤੁਰੀਏ। ਇਹਨਾਂ ਹੀ ਸਤਰਾਂ ਦੇ ਨਾਲ ਮੈਂ ਵਾਪਸ UK ਦੇ ਸਟੂਡੀਓ ਚੱਲਦੀ ਹਾਂ ਸਾਰੇ ਦਰਸ਼ਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਚ ਰਿਹਾ ਸੀ ਵੀ ਭੈਣ ਜੀ ਨੂੰ ਮੈਂ ਇਸ ਵਾਰ ਕਿਹਾ ਵੀ ਆਪਾਂ ਪ੍ਰੋਗਰਾਮ ਦਾ ਸਮਾਂ ਥੋੜ੍ਹਾ ਜਿਹਾ ਘੱਟ ਕਰਕੇ, ਜਿਹੜਾ ਵਾ ਘੰਟੇ ਦੇ ਇੱਕ ਘੰਟੇ ਦੇ ਵਿੱਚ ਜਿਹੜਾ ਗੈਸਟ ਨੂੰ ਵਿਦਾ ਕਰ ਦਿਆ ਕਰੀਏ, ਕਿਉਂਕਿ ਲੰਮਾ ਹੋ ਜਾਂਦਾ ਪ੍ਰੋਗਰਾਮ। ਪਰ ਮੈਂ ਸੋਚ ਰਿਹਾ ਸੀ ਵੀ ਸ਼ਾਇਦ ਪਿਛਲੇ ਇਸ ਹਫ਼ਤੇ ਮੈਂ ਨਾ ਕਿਹਾ ਹੁੰਦਾ, ਏਡਾ ਵਧੀਆ ਪ੍ਰੋਗਰਾਮ, ਏਡਾ ਜਾਣਕਾਰੀ ਭਰਪੂਰ, ਜਿੰਨੀ ਵਧੀਆ ਜਾਣਕਾਰੀ ਸਾਨੂੰ ਅੱਜ ਡਾਕਟਰ ਇੰਦਰਜੀਤ ਕੌਰ ਹੋਣਾ ਨੇ ਭਗਤ ਪੂਰਨ ਸਿੰਘ ਹੋਣਾ ਦੇ ਸੰਬੰਧ 'ਚ ਦਿੱਤੀ ਹੈ, ਵਾਕਿਆ ਸਲਾਮ ਸਲਿਊਟ ਕਰਨ ਨੂੰ ਦਿਲ ਕਰਦਾ ਹੈ ਬਾਰ ਬਾਰ। ਕਿਆ ਬਾਕਮਾਲ
ਜ਼ਿੰਦਗੀ ਸੀ ਭਗਤ ਜੀ ਦੀ। ਕੋਸ਼ਿਸ਼ ਕਰੀਏ ਜਿਹੜੇ ਸਾਡੇ ਸਰੋਤੇ ਨੇ ਚੰਗਾ ਸੁਣਨ ਦੀ ਕੋਸ਼ਿਸ਼ ਕਰੀਏ। ਅਸੀਂ ਹਮੇਸ਼ਾ ਸੰਸੇਸ਼ਨ ਜਿਹੜੀ ਆ ਫੀਡ ਕਰਨਾ ਚਾਹੁੰਦੇ ਹਾਂ ਆਪਣੇ ਮਾਇੰਡ ਦੇ ਵਿੱਚ, ਰੌਲਾ ਪੈਣਾ ਚਾਹੀਦਾ ਵਾ ਪ੍ਰੋਗਰਾਮਾਂ 'ਚ। ਮੈਂ ਹੈਰਾਨ ਹੋ ਜਾਂਦਾ ਵੀ ਜਿਹੜੇ ਸਾਡੇ ਪ੍ਰੋਗਰਾਮ ਫਰਾਈਡੇ ਦੇ ਨੇ, ਬੜੇ ਸਿਲੈਕਟਡ ਪ੍ਰੋਗਰਾਮ ਨੇ, ਬੀਬੀਆਂ ਦੇ ਪ੍ਰੋਗਰਾਮ ਨੇ, ਅਤੇ ਪਰ ਕੀ ਕਾਰਨ ਹੈ ਵੀ ਸਾਡੀਆਂ ਭੈਣਾਂ ਬੀਬੀਆਂ ਜਿਹੜੀ ਰਿਸਪੈਕਟ ਅਸੀਂ ਸਿੰਘ ਨਾਦ ਵੱਲੋਂ ਦੇਣਾ ਚਾਹੁੰਦੇ ਹਾਂ ਵੀ ਤੁਹਾਡੇ ਪ੍ਰੋਗਰਾਮ ਹੈ ਸੁਣੋ, ਕੀ ਕਾਰਨ ਹੈ ਇਸ ਦਿਨ ਨਹੀਂ ਪਹੁੰਚਦੀਆਂ? ਬੜਾ ਦੁੱਖ ਹੁੰਦਾ ਹੈ। ਇਹ ਇੱਕ ਰੀਤ ਪਾਉਣ ਦੀ ਕੋਸ਼ਿਸ਼ ਕੀਤੀ ਸੀ ਅਸੀਂ ਵੀ ਪ੍ਰੋਗਰਾਮ ਡੈਡੀਕੇਟ ਹੀ ਭੈਣਾਂ ਨੂੰ ਹੋਵੇ, ਬੀਬੀਆਂ ਨੂੰ ਹੋਵੇ, ਬੀਬੀ ਕਰੇ, ਬੀਬੀਆਂ ਹੀ ਗੈਸਟ ਹੋਣ। ਸਾਡੇ ਕੋਲ ਬਹੁਤ ਡਾਕਟਰ ਇੰਦਰਜੀਤ ਕੌਰ ਵਰਗੇ ਪਰਸਨੈਲਿਟੀਜ਼ ਪੰਜਾਬ ਦੇ ਵਿੱਚ, ਦੁਨੀਆ ਦੇ ਕੋਨੇ ਕੋਨੇ 'ਚ ਰਾਈਟਰ ਨੇ, ਸਕਾਲਰ ਦੇ ਰੂਪ ਦੇ ਵਿੱਚ ਨੇ, ਮਨੋਵਿਗਿਆਨਕ ਰੂਪ ਦੇ ਵਿੱਚ ਨੇ, ਸਿੱਖ ਬੱਚੀਆਂ ਪਈਆਂ ਨੇ, ਉਹਨਾਂ ਨੂੰ ਲਿਆਉਣੇ ਵੀ ਆ। ਕੋਸ਼ਿਸ਼ ਕਰਦੇ ਹਾਂ, ਇੱਕ ਇੱਕ ਹਫ਼ਤੇ ਦੀ ਪ੍ਰੀ ਪਲੈਨਿੰਗ ਹੁੰਦੀ ਹੈ। ਬੇਸ਼ੱਕ ਟੀ ਵੀ ਜੋ ਕਨੇਡਾ, ਅਮੈਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਜਿਹੜਾ ਮੇਨ ਟੀ ਵੀ ਦੇ ਰੂਪ ਦੇ ਵਿੱਚ ਵੀ, IPTV ਦੇ ਰੂਪ 'ਚ ਵੀ ਵੇਖਿਆ ਜਾ ਰਿਹਾ, ਪਰ ਮੈਂ ਹੈਰਾਨ ਹੋ ਜਾਂਦਾ ਫੇਸਬੁੱਕ ਬੁੱਕ ਦੇ ਉੱਤੇ ਜਦੋਂ ਤਾਂ ਕੋਈ ਭੜਕਦਾ ਜਿਹਾ ਪ੍ਰੋਗਰਾਮ ਰੱਖ ਦਈਏ, ਸੰਸੇਸ਼ਨਲ ਪ੍ਰੋਗਰਾਮ ਰੱਖ ਦਈਏ, ਚੀਕਾਂ ਮਾਰਦੇ ਆਉਂਦੇ ਨੇ ਸਰੋਤੇ, ਇੱਦਾਂ ਡਿੱਗਦੇ ਨੇ ਲਾਈਕ। ਮੈਂ ਹੈਰਾਨ ਹੋ ਗਿਆ, ਸਾਡੀ ਆਦਤ ਕੀ ਹੈ? ਕਿਸੇ ਨੇ ਬੜੀ ਵਧੀਆ ਗੱਲ ਕਹੀ ਸੀ ਇੱਕ ਵਾਰ ਵੀ ਜਿਹੜੀ ਸਾਡੀ ਕੌਮ ਹੈ ਨਾ, ਗੱਲ ਬੜੀ ਮਜ਼ਾਈਆ ਸੀ ਪਰ ਗੱਲ ਦੇ ਵਿੱਚ ਰਾਜ ਹੈ, ਸਾਡੀ ਕੌਮ ਕਿਤਾਬਾਂ ਨੂੰ ਜ਼ਿਆਦਾ 500 ਦੀ ਕਿਤਾਬ ਨਾ ਖਰੀਦ ਕੇ ਨਾ, ਅਤੇ 5,000 ਦਾ ਐਡੀਡਾਸ ਦਾ ਸ਼ੂ ਖਰੀਦਦੀ ਹੈ। ਮੈਨੂੰ ਲੱਗਦਾ ਵੀ ਉਹ ਕਾਰਨ ਹੈ ਵੀ ਉਹ ਸ਼ੂ ਘੁੰਮ ਘੁੰਮ ਕੇ, ਹੁਣ ਮੈਂ ਉਹਨੂੰ ਪੰਜਾਬੀ 'ਚ ਨਹੀਂ ਕਹਿਣਾ ਸ਼ੂ ਨੂੰ ਪੰਜਾਬੀ 'ਚ ਕੀ ਕਹਿੰਦੇ ਨੇ, ਉਹ ਹੀ ਘੁੰਮ ਘੁੰਮ ਕੇ ਸਾਡੇ ਵੱਜਦੇ ਨੇ, ਕਿਉਂਕਿ ਅਸੀਂ ਜੁੱਤੀਆਂ ਹੀ ਖਰੀਦੀਆਂ ਨੇ, ਅਤੇ ਅਗਲੇ ਬੰਨੇ ਇੰਟਲੈਕਚੁਅਲ ਇੰਟਲੈਕਟ ਲੈਵਲ ਸਾਡਾ ਇੰਨਾ ਡਾਊਨ ਚਲਾ ਗਿਆ, ਅਸੀਂ ਸੰਸੇਸ਼ਨਲ ਚੀਜ਼ਾਂ ਨੂੰ ਹੀ ਕੈਚ ਕਰਦੇ, ਇਸੇ ਕਰਕੇ ਇਹ ਹਾਲਾਤ ਬਣੇ ਪਏ ਨੇ। ਕਾਰਨ ਹੈ, ਸਾਨੂੰ ਪੜ੍ਹਨ ਦੀ ਲੋੜ ਹੈ, ਸਾਨੂੰ ਇਹੋ ਜਿਹੀਆਂ ਸ਼ਖਸੀਅਤਾਂ, ਭਗਤ ਪੂਰਨ ਸਿੰਘ ਵਰਗਾ ਜੇ ਬੰਦਾ ਲੱਭਣ ਚਲੇ ਜਾਓ ਦੁਨੀਆ 'ਚ, ਲੱਭ ਜੂਗਾ, ਭਗਤ ਪੂਰਨ ਸਿੰਘ ਵਰਗੀ ਪਰਸਨੈਲਿਟੀ ਮਿਲੇਗੀ ਜੋ ਕਿ ਸਿਰੇ ਦਾ ਸਕੋਲਰ, ਸਿਰੇ ਦਾ ਸਕੋਲਰ, ਜੇ ਐਸਾ ਸਕੋਲਰ ਲੱਭਣ ਚਲ ਜਾਈਏ ਤਾਂ ਸਕੋਲਰ ਨਹੀਂ ਮਿਲਦਾ। ਮੈਂ ਗੱਲ ਕਰ ਰਿਹਾ ਉਹਨਾਂ ਦੀ ਜ਼ਮੀਨੀ ਕੰਮ ਦੀ, ਪ੍ਰੈਕਟਿਸ ਦੀ, ਕਿੰਨਾ ਸੋਚਦੇ ਸਨ ਵੀ ਜੇ ਇੱਕ ਕਿੱਲ ਡਿੱਗਾ ਏ, ਉਹ ਕਿੱਲ ਦੇ ਸੰਬੰਧ 'ਚ ਵੀ ਸੋਚਦੇ ਨੇ ਵੀ ਇਹ ਕਿੱਲ ਕਿਸੇ ਦੀ ਗੱਡੀ 'ਚ ਵੱਜੇਗਾ, ਗੱਡੀ ਜਿਹੜੀ ਆ ਕੰਟਰੋਲ ਤੋਂ ਬਾਹਰ ਹੋ ਜਾਏਗੀ, ਉਹ ਗੱਡੀ ਦਾ ਐਕਸੀਡੈਂਟ ਹੋਏਗਾ, ਉਹਦਾ ਨੁਕਸਾਨ ਹੋਏਗਾ, ਅਤੇ ਕਿੱਥੋਂ ਤੱਕਰ ਚਲੇ ਜਾਂਦੇ ਸਨ, ਰਿਸਕ ਅਸੈਸਮੈਂਟ ਦੀ ਰੇਂਜ ਕੀ ਹੈ ਉਹਨਾਂ ਦੀ, ਰੋੜੇ ਡਿੱਗੇ ਤੋਂ ਵੀ ਰੇਂਜ ਕੀ ਸੀ ਰਿਸਕ ਅਸੈਸਮੈਂਟ ਦੀ। ਵਾਕਈ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਹਕੇਰੀ, ਬਿਖਮ ਮਾਰਗ ਚੱਲਣਾ ਬੜਾ ਬਿਖਮ ਮਾਰਗ ਹੁੰਦਾ ਹੈ। ਉੱਦਾਂ ਭਗਤ ਬਾਨਾ ਤਾਂ ਸੌਖਾ, ਗੰਦੇ ਕੱਪੜੇ ਪਾਉਣੇ, ਪਜਾਮਾ ਕੁੜਤਾ ਪਾਉਣਾ, ਚੋਲਾ ਪਾਉਣਾ ਸੌਖਾ ਵਾ ਉੱਦਾਂ, ਪਰ ਇਹ ਉਹ ਭਗਤੀ ਨਹੀਂ ਹੈ ਜਿਹੜੀ ਭਗਤ ਪੂਰਨ ਸਿੰਘ ਨੇ ਭਗਤੀ ਖੱਟੀ ਹੈ। ਇਹਨਾਂ ਨੂੰ ਕਹੀਦਾ ਹੈ ਭਗਤ, ਇਹਨਾਂ ਨੂੰ ਕਹੀਦਾ ਹੈ ਮਹਾਂਪੁਰਸ਼, ਐਕਸਟਰਾ ਆਰਡਨਰੀ ਪੁਰਸ਼ ਜਿਹੜੇ ਹੋਣ, ਉਹਨਾਂ ਨੂੰ ਮਹਾਂਪੁਰਸ਼ ਕਹਿੰਦੇ ਨੇ ਜਿਹੜੇ ਐਕਸਟਰਾ ਆਰਡਨਰੀ ਹੋਣ। ਸੋ ਭਗਤ ਪੂਰਨ ਸਿੰਘ ਵਰਗੀਆਂ ਸ਼ਖਸੀਅਤਾਂ ਨਹੀਂ ਲੱਭਦੀਆਂ, ਨਹੀਂ ਮਿਲਦੀਆਂ। ਜਿੰਨੇ ਵੀ ਤੁਸੀਂ ਪ੍ਰੋਗਰਾਮ ਸੁਣ ਰਹੇ ਜੇ, ਜ਼ਿੰਮੇਵਾਰੀ ਸਮਝੋ ਆਪਣੀ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਆਪਣੇ ਬੇਲੀਆਂ ਨੂੰ, ਫਰੈਂਡਸ ਨੂੰ, ਸਾਰਿਆਂ ਨੂੰ ਫੇਸਬੁੱਕ ਦਾ ਇਹ ਪ੍ਰੋਗਰਾਮ ਜਾਂ ਯੂਟਿਊਬ ਦਾ ਪ੍ਰੋਗਰਾਮ ਵੱਧ ਤੋਂ ਵੱਧ ਸੁਣਾਓ, ਆਪਣੀ ਜ਼ਿੰਮੇਵਾਰੀ ਸਮਝ ਕੇ। ਪਰ ਜਿਹੜਾ IPTV 'ਤੇ ਵੀ ਇਹਨੂੰ ਅਸੀਂ ਹਫ਼ਤਾ ਲਗਾਤਾਰ ਹੀ ਚਲਾਉਣਾ, ਇਸ ਪ੍ਰੋਗਰਾਮ ਨੂੰ ਇੱਕ ਹਫ਼ਤਾ ਲਗਾਤਾਰ ਰੋਜ਼ ਚੱਲੇਗਾ IPTV 'ਤੇ ਪ੍ਰੋਗਰਾਮ, ਜਿਹੜਾ ਸਾਡਾ 24 ਆਵਰ ਚੱਲਦਾ ਹੈ। ਅਤੇ ਜਿਹਨੇ ਉੱਦਾਂ ਸੁਣਨਾ ਹੈ ਉਹਨੂੰ ਤੁਸੀਂ ਯੂਟਿਊਬ ਦਾ ਲਿੰਕ ਭੇਜ ਸਕਦੇ ਜੀ। ਮੇਰੇ ਨਾਲ ਕੌਲ ਹੈ ਜੀ, ਕੈਨੇਡਾ ਤੋਂ ਕੌਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਵਾਹਿਗੁਰੂ ਸਾਰੇ ਦਰਸ਼ਕਾਂ ਨੂੰ ਵੀ। ਜੀ ਜੀ, ਮੈਨੂੰ ਉਹ ਸਮਾਂ ਯਾਦ ਆਉਂਦਾ ਜਦੋਂ ਮੈਂ ਖੁਦ 1982-83 ਦੇ ਵਿੱਚ ਮੈਂ 10 ਸਾਲ ਦਾ ਸੀਗਾ ਉਦੋਂ, ਤੇ ਦਰਬਾਰ ਸਾਹਿਬ ਗਏ ਤੇ
ਭਗਤ ਪੂਰਨ ਸਿੰਘ ਜੀ ਬਾਹਰ ਬੈਠੇ ਨੇ, ਜਿਹੜਾ ਬਾਹਰ ਜਿੱਥੇ ਚ ਬੱਚਾ ਹੈਗਾ ਤੇ ਬਾਹਰ ਉਹਨਾਂ ਨੇ ਥੱਲੇ ਦਰੀ ਵਿਛਾ ਕੇ ਤਾਂ ਉੱਥੇ ਕਿਤਾਬਾਂ ਰੱਖੀਆਂ ਹੋਈਆਂ, ਆਪ ਕਿਤਾਬ ਪੜ੍ਹ ਰਹੇ, ਕਿਸੇ ਨਾਲ ਕੋਈ ਗੱਲਬਾਤ ਨੀ, ਲੋਕ ਇੱਕ ਅੱਧਾ ਨਾਲ ਬੈਠਾ, ਉਹਨਾਂ ਨੇ ਜਿਹੜਾ ਆਪਣਾ ਗੋਦ ਲਿਆ ਹੋਇਆ ਬੱਚਾ ਸੀ ਉਹ ਵੀ ਨਾਲ ਸੀ ਉੱਥੇ, ਜਿਹੜਾ ਇੱਕ ਪਿੰਗਲਾ ਨਾਲ ਸੀ ਉਹ ਸੀ, ਤੇ ਭਗਤ ਸੀ ਆਪਣੇ ਲੱਗੇ। ਮੈਂ ਤਾਂ ਛੋਟਾ ਸੀਗਾ ਪਰ ਮੇਰੇ ਪਿਤਾ ਜੀ ਨੇ ਦੱਸਿਆ ਕਿ ਇਹ ਭਗਤ ਪੂਰਨ ਸਿੰਘ ਨੇ। ਐਸੀ ਐਸੀ ਬਾਕਮਾਲ ਹਸਤੀ ਜਿਹੜੀ ਸਾਰੀ ਉਮਰ ਵਾਕਈ ਜੋ ਸੰਤ ਜਿਹਨੂੰ ਕਿਹਾ ਜਾ ਸਕਦਾ ਵਾਕਈ ਭਗਤਾਂ ਕੀ ਚਾਲ ਨਾਲੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਵਾਕਈ ਚਾਲ ਨਾਲੀ ਸੀ ਐਸੇ ਭਗਤ ਦੀ, ਐਸੇ ਸਮੇਂ ਤੇ ਜਿੱਦਾਂ ਕੋਈ ਵਾਕਈ ਸੰਤ ਹੋਣਾ ਚਾਹੀਦਾ ਉਹ ਭਗਤ ਪੂਰਨ ਸਿੰਘ ਸੀ। ਅਸੀਂ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਮਦਰ ਟਰੇਸਾ ਨੂੰ ਬਹੁਤ ਵੱਡਾ ਥਾਂ ਦਿੱਤਾ ਜਾਂਦਾ ਹੈ, ਪਰ ਉਹਨਾਂ ਦੇ ਪਿੱਛੇ ਮਦਰ ਟਰੇਸਾ ਦੇ ਪਿੱਛੇ ਇੱਕ ਕ੍ਰਿਸਚੈਨਿਟੀ ਦੀ ਬੜੀ ਵੱਡੀ ਫੋਰਸ ਖੜੀ ਹੈ, ਜਿਹੜੀ ਵਿੱਤੀ ਸਹਾਇਤਾ, ਮਾਇਕ ਸਹਾਇਤਾ, ਪੂਰੀ ਸਪੋਰਟ ਉਸ ਮਦਰ ਟਰੇਸਾ ਨੂੰ ਮਿਲੀ। ਉਹਨਾਂ ਦੇ ਟਰੇਸਾ ਹੋਣਾ ਦੇ ਉੱਪਰ ਮੇਰਾ ਕੋਈ ਸ਼ੱਕ ਨਹੀਂ ਮੈਂ ਕਰ ਰਿਹਾ, ਪਰ ਮੈਂ ਗੱਲ ਦੱਸ ਰਿਹਾ ਕਿ ਉਹਨਾਂ ਦੇ ਪਿੱਛੇ ਪੂਰੀ ਕ੍ਰਿਸਚੈਨਿਟੀ, ਆਰਥੋਡਾਕਸ ਕ੍ਰਿਸਚੈਨਿਟੀ ਖੜੀ ਹੈ ਪਿੱਛੇ ਜੀ। ਨਾਲੇ ਉਹਦੇ 'ਚ ਇੱਕ ਮਿਸ਼ਨ ਹੋਰ ਵੀ ਸੀ ਵੀ ਉਸ ਆਈਕੋਨ ਦੇ ਰਾਹੀਂ ਪ੍ਰਚਾਰ ਜਿਹੜਾ ਸੀ ਕ੍ਰਿਸਚੈਨਿਟੀ ਫੋਕਸਡ ਸੀ। ਹਾਂਜੀ ਹਾਂਜੀ ਜੀ, ਪਰ ਇੱਧਰ ਦੇਖਿਆ ਜਾਏ ਤੇ ਭਗਤ ਜੀ ਨੇ ਖੁਦ ਆਪਣੇ ਤੌਰ ਦੇ ਉੱਪਰ, ਗਰੀਬ ਪਰਿਵਾਰ, ਖੁਦ ਆਪ ਗਰੀਬ ਸੀਗੇ, ਉਹਨਾਂ ਨੇ ਉਹਦਾ ਹੀ ਪਰ ਜੋ ਲਗਨ, ਜੋ ਸਿੱਖੀ ਪ੍ਰਤੀ ਲਗਨ, ਪਰ ਉਹ ਤੇ ਬਾਅਦ ਉਹਨਾਂ ਦਾ ਜਿਹੜਾ ਟੀਚਾ ਏਡਾ ਖੂਬਸੂਰਤ, ਇੰਨਾ ਉੱਚਾ ਟੀਚਾ ਉਹਨਾਂ ਦਾ, ਉੱਥੋਂ ਕਿੱਥੋਂ ਇੱਕ ਪਿੰਗਲ ਵਾਲਾ ਸੰਸਥਾ ਖੜੀ ਕਰ ਦਿੱਤੀ। ਮੈਂ ਉਹਨਾਂ ਦੇ ਕੋਟਸ ਪੜ੍ਹੇ ਥੋੜੇ ਜਿਹੇ, ਕੋਟਸ ਦੇਖ ਕੇ ਪਤਾ ਲੱਗ ਜਾਂਦਾ ਕਿ ਭਗਤ ਪੂਰਨ ਸਿੰਘ ਦੇਖਣ ਨੂੰ ਇੰਨੇ ਸਾਦੇ, ਪਰ ਜਿੱਦਾਂ ਕਹਿੰਦੇ ਆ ਕਿ ਆਪਾਂ ਅਰਦਾਸ ਦੇ ਵਿੱਚ ਵੀ ਪੜ੍ਹਦੇ ਹਰ ਰੋਜ਼, ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਉੱਚੀ, ਜੋ ਮਤ ਉੱਚੀ ਭਗਤ ਪੂਰਨ ਸਿੰਘ ਵਰਗਿਆਂ ਦੀ। ਮੈਂ ਇੱਕ ਦੋ ਚਾਰ ਥੋਟਸ ਮੈਂ ਸ਼ੇਅਰ ਕਰਾਂਗਾ ਕਿ ਦ ਥੋਟਸ ਆਫ ਗ੍ਰੇਟ ਮੈਨ ਆਰ ਦ ਕਾਮਨ ਹੈਰੀਟੇਜ ਆਫ ਹਿਊਮੈਨਿਟੀ, ਐਂਡ ਲੈਟ ਕਮਾਲ ਹੈ, ਦ ਥੋਟਸ ਆਫ ਦ ਗ੍ਰੇਟ ਮੈਨ ਆਰ ਦ ਕਾਮਨ ਹੈਰੀਟੇਜ ਆਫ ਹਿਊਮੈਨਿਟੀ। ਇਹ ਪੂਰੀ ਮਨੁੱਖਤਾ ਲਈ, ਇੱਕ ਪੂਰੀ ਮਨੁੱਖਤਾ ਲਈ ਇੱਕ, ਹਾਂਜੀ, ਐਂਡ ਲੈਟ ਅਵਰ ਕੰਟਰੀ ਮੈਨ ਰਿਸੀਵ ਇੰਸਪੀਰੇਸ਼ਨ ਐਂਡ ਗਾਈਡੈਂਸ ਫਰੋਮ ਦੀਸ ਥੋਟਸ। ਇਹ ਭਗਤ ਪੂਰਨ ਸਿੰਘ ਦਾ ਕੋਟ ਹੈ। ਅੱਗੇ ਲਿਖੇ ਬੜਾ ਕਮਾਲ ਦਾ ਇੱਕ ਹੋਰ ਕਿ ਫਰੀਡਮ ਇਜ਼ ਨਾਟ ਐਨ ਅਚੀਵਮੈਂਟ ਬਟ ਐਨ ਅਪਰਚੁਨਿਟੀ। ਵਾਹ, ਇਹ ਤੁਹਾਨੂੰ ਅਪਰਚੁਨਿਟੀ ਮਿਲੀ ਹੈ ਜਿਹੜੀ, ਕਿਆ ਕਮਾਲ ਹੈ, ਕਿਆ ਬਾਤ ਹੈ, ਕਿਆ ਕਮਾਲ। ਅੱਗੇ ਕਹਿੰਦੇ ਕਿ ਆਲ ਪੰਜਾਬੀਜ਼ ਸ਼ੁਡ ਸੋ ਟਰੀਜ਼ ਆਫ ਬੋਹੜ, ਬੋਹੜ ਦਾ ਦਰਖਤ ਕਹਿੰਦੇ ਜ਼ਰੂਰ ਲਾਓ। ਸਾਰੇ ਪੰਜਾਬੀਆਂ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਸਾਰੇ ਪੰਜਾਬੀ ਬੋਹੜ ਦਾ ਦਰਖਤ ਜ਼ਰੂਰ ਲਾਉਣ, ਬੋਹੜ ਦਾ, ਪਿੱਪਲ ਦਾ ਅਤੇ ਨਿੰਮ ਦਾ, ਵਿਚ ਆਰ ਅਸੈਂਸ਼ੀਅਲ ਟੂ ਅਵਰ ਈਕੋਸਿਸਟਮ। ਅੱਜ ਦੇ ਜਿਹੜੇ ਈਕੋਸਿਸਟਮ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਪਰਿਆਵਰਣ ਦੇ ਉੱਪਰ ਕੰਮ ਕਰਦੇ ਨੇ, ਉਹ ਵੀ ਇੰਨਾ ਦੇ ਉੱਪਰ ਹੀ ਜ਼ੋਰ ਦਿੰਦੇ ਕਿ ਬੋਹੜ ਦਾ ਦਰਖਤ ਲਾਇਆ ਜਾਏ, ਪਿੱਪਲ ਦਾ ਲਾਇਆ ਜਾਏ ਤੇ ਨਿੰਮ ਦਾ। ਨਾਲ ਦੀ ਨਾਲ ਉਹਨਾਂ ਦਾ ਇੱਕ ਹੋਰ ਸੀਗਾ, ਡਿਗਨਿਟੀ ਇਨ ਡੈਥ ਇਜ਼ ਅ ਬ੍ਰਾਈਟ ਇਜ਼ ਦ ਬਰਥ ਰਾਈਟ ਆਫ ਈਚ ਲਿਵਿੰਗ ਥਿੰਗ ਕਿ ਆਪਣੀ ਡਿਗਨਿਟੀ ਇਨ ਡੈਥ ਹੈ, ਕਿ ਤੁਹਾਡੀ ਜਿਹੜੀ ਮੌਤ ਵੀ ਹੈ ਨਾ, ਉਹਦੇ ਵਿੱਚ ਵੀ ਕੁਝ ਡਿਗਨਿਟੀ ਹੋਵੇ। ਐਸੇ ਕਿੰਨੇ ਸਾਰੇ ਉਹਨਾਂ ਦੇ ਵਿਚਾਰ ਨੇ, ਪੜ੍ਹ ਕੇ ਦੇਖ ਕੇ, ਕਿਉਂਕਿ ਜਦੋਂ ਮੈਨੂੰ ਉਹ ਮੰਜ਼ਰ ਯਾਦ ਆਉਂਦਾ ਨਾ, ਕਿ ਕਈ ਵਾਰੀ ਤਰਸ ਵੀ ਆਉਂਦਾ ਕਿ ਐਸਾ ਹੀਰਾ ਉਹ ਸੜਕ ਤੇ ਬੈਠਾ ਹੋਇਆ, ਤੇ ਜਿੱਦਾਂ ਬੀਬੀ ਇੰਦਰਜੀਤ ਕੌਰ ਨੇ ਵੀ ਪੂਰਾ ਬਾਕਮਾਲ ਗੱਲ ਦੱਸੀ ਜੀ, ਕਿ ਕਿਸ ਢੰਗ ਦੇ ਨਾਲ ਉਹਨਾਂ ਦਾ ਜੀਵਨ ਪੂਰਾ ਰਿਹਾ ਨਾਲ ਦੀ ਨਾਲ। ਪਰ ਨਾਲ ਦੀ ਨਾਲ ਮੈਂ ਇੱਕ, ਮੈਨੂੰ ਲੱਗਦਾ ਵੀ ਆਪਾਂ ਨੂੰ, ਬਾਕੀ ਤੁਸੀਂ ਐਡਵਾਈਸ ਕਰੋ ਵੀ ਆਪਾਂ ਨੂੰ ਪਾਰਟ ਟੂ ਪ੍ਰੋਗਰਾਮ ਇਹਦਾ ਕਰਨਾ ਚਾਹੀਦਾ ਵਾ, ਹੋ ਸਕੇ ਤਾਂ ਨੈਕਸਟ ਵੀਕ, ਕਿਉਂਕਿ ਜਾਣਕਾਰੀ ਬੜੀ ਹਜੇ ਕਾਫੀ ਗੱਲਾਂ ਜਿਹੜੀਆਂ ਜੇ ਕਰਨ ਵਾਲੀਆਂ ਸਨ ਜੋ ਕਿ ਨਹੀਂ ਹੋ ਪਾਈਆਂ। ਬਿਲਕੁਲ, ਕਿਉਂਕਿ ਜਦੋਂ ਅਸੀਂ ਪ੍ਰੋਗਰਾਮ ਉਲੀਕਿਆ ਤੇ ਸਾਰਾ ਸੈੱਟ ਕੀਤਾ, ਤੇ ਮੈਂ ਕਿਉਂਕਿ ਜਿੰਨਾ ਭਗਤ ਪੂਰਨ ਸਿੰਘ ਬਾਰੇ ਤਾਂ ਚਲੋ ਥੋੜਾ ਬਹੁਤਾ ਪਤਾ ਸੀ, ਬੀਬੀ ਇੰਦਰਜੀਤ ਕੌਰ
ਬਾਰੇ ਥੋੜਾ ਜਿਹਾ ਘੱਟ ਪਤਾ ਸੀ, ਪਰ ਜਦੋਂ ਪੜ੍ਹਿਆ ਤੇ ਉਹਨਾਂ ਦੀ ਜੇ ਅਸੀਂ ਅਵਾਰਡ ਹੀ ਦੇਖ ਲਈਏ ਨਾ ਤੇ ਇੱਕ ਡੇਢ ਪੇਜ ਦੇ ਤੇ ਅਵਾਰਡ ਹੀ ਬਣ ਜਾਂਦੇ ਆ। ਵਾਹ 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 ਵਾਹ, ਐਸੀ ਬਾਕਮਾਲ ਸ਼ਖਸੀਅਤ ਨੇ ਤੇ ਵਾਕਈ ਅਸੀਂ ਮੈਂ ਗੱਲ ਕਰਾਂਗਾ, ਤੁਸੀਂ ਵੀ ਕਰ ਸਕਦੇ ਹੋ ਕਿ ਅਸੀਂ ਮੁੜ ਕੇ ਇਹਨਾਂ ਨੂੰ ਲੈ ਕੇ ਆਈਏ ਤੇ ਭਾਵੇਂ ਇਹ ਗੱਲ ਵੱਖਰੀ ਹੈ ਕਿ ਸਾਡੇ ਦੇਖਣ ਵਾਲੇ ਘੱਟ ਹੁੰਦੇ ਨੇ ਐਸੇ ਪ੍ਰੋਗਰਾਮ, ਪਰ ਉਹ ਚ ਕੋਈ ਨੀ। ਮੈਨੂੰ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਇੱਕ ਗੱਲ ਯਾਦ ਆਉਂਦੀ ਹੈ, ਉਹਨਾਂ ਨੂੰ ਮੈਂ ਇੱਕ ਵਾਰੀ ਪੁੱਛਿਆ ਸੀਗਾ, ਕਹਿੰਦੇ ਕਿ ਬੱਚੇ ਜਿਹੜੀ ਹੁੰਦੀ ਨਾ ਹੀਰਿਆਂ ਦੀ ਦੁਕਾਨ, ਜੁਐਲਰੀ ਦੀ ਦੁਕਾਨ, ਉੱਥੇ ਗਾਹਕ ਬੜੇ ਘੱਟ ਆਉਂਦੇ ਨੇ, ਪਰ ਉਹ ਆਉਂਦੇ ਉਨੇ ਹੀ ਆ ਜਿਹੜੇ ਹੀਰਿਆਂ ਦੀ ਪਰਖ ਕਰਨ ਵਾਲੇ ਹੁੰਦੇ ਆ। ਕਹਿੰਦੇ ਸਮੋਸਿਆਂ ਦੀ ਦੁਕਾਨ ਤੇ ਮੱਖੀਆਂ ਵੀ ਆ ਜਾਂਦੀਆਂ ਨੇ। ਨਹੀਂ ਉਹ ਆਪਾਂ ਮਤਲਬ ਆਪਾਂ ਇਹ ਟਰਾਈ ਖੁਦ ਕਰਕੇ ਵੇਖਿਆ ਨਾ, ਅਸੀਂ ਕਿਸੇ ਵੇਲੇ ਜਦੋਂ ਹੀਰਿਆਂ ਦੀ ਦੁਕਾਨ ਨੂੰ ਜਿੰਦਰਾ ਲਾ ਕੇ ਨਾਲ ਛੋਟੇ ਜਿਹੇ ਕੈਬਨ 'ਚ ਸਮੋਸੇ ਰੱਖ ਦਿੰਦੇ ਹਾਂ ਨਾ, ਅਤੇ ਉਦੋਂ ਬੇੜਾ ਬਹਿ ਜੇ ਇੰਨੀਆਂ ਮੱਖੀਆਂ ਡਿੱਗਦੀਆਂ, ਮੈਨੂੰ ਉਦੋਂ ਇੰਨੀ ਹੈਰਾਨੀ ਹੁੰਦੀ ਹੈ ਨਾ ਸਾਡੀ ਮਾਨਸਿਕਤਾ 'ਚ। ਅਸੀਂ ਵੀ ਇੱਥੋਂ ਚੋਂਦੇ ਚੋਂਦੇ ਰੌਲਾ ਪਾਉਣ ਵਾਲੇ, ਇੱਥੇ ਜਿੰਨੇ ਮਰਜ਼ੀ ਰਖਵਾਈ ਜਾਓ ਸਾਡੇ ਕੋਲ, ਅਤੇ ਜਿਹੜੇ ਜੋ ਕੁਝ ਕਰ ਰਹੇ ਨੇ ਨਾ ਬਾਹਰ ਸਮਾ ਚੱਲ ਰਿਹਾ ਭਾਵੇਂ ਪੰਜਾਬ ਜਿੱਥੇ ਮਰਜ਼ੀ, ਇਹੋ ਜਿਹੀਆਂ ਗੱਲਾਂ ਅਸੀਂ ਵੱਧ ਮਸਾਲਾ ਲਾ ਦੇ ਕੇ ਕਰ ਸਕਦੇ ਹਾਂ, ਇੰਨਾ ਕੁ ਸਾਨੂੰ ਅਭਿਆਸ ਹੈ। ਪਰ ਗੱਲ ਇਹ ਹੈਗਾ ਵੀ ਆਪਣੀ ਮਾਨਸਿਕਤਾ ਵੇਖੋ, ਤੁਸੀਂ ਚਾਹੁੰਦੇ ਕੀ ਜੇ, ਤੁਸੀਂ ਦੇਖਣਾ ਵੀ ਤੁਸੀਂ ਚਾਹੁੰਦੇ ਕੀ ਜੇ। ਤੁਹਾਨੂੰ ਇੱਕ ਬੰਨੇ 'ਤੇ ਆਹ ਪ੍ਰੋਗਰਾਮ ਹੈ ਭਗਤ ਪੂਰਨ ਸਿੰਘ ਵਰਗੀ ਸ਼ਖਸੀਅਤ, ਦੂਜੇ ਬੰਨੇ ਅਸੀਂ ਹੋਰ ਲੈ ਆਈਏ ਚੁੱਕ ਕੇ ਕਿਸੇ ਪਖੰਡੀ ਬਾਬੇ ਨੂੰ ਐਕਸਪੋਜ਼ ਕਰਨ ਵਾਲਾ, ਇਹ ਇਸ ਕਰਕੇ ਵੀ ਜੀ ਬੰਦਾ 400-500 ਡਿੱਗ ਪੈਣਾ ਜੀ ਫੇਸਬੁੱਕ ਦੇ ਉੱਤੇ, ਕਿਉਂਕਿ ਕਈਆਂ ਨੂੰ ਫੇਸਬੁੱਕ ਦਾ ਬੜਾ ਲਾਲਚ ਹੁੰਦਾ, ਅਤੇ ਪਰ ਉਹਦਾ ਸਟੈਂਡਰਡ ਕੀ ਰਹੇਗਾ, ਲਿਆ ਕੀ ਅਸੀਂ। ਗੱਲ ਇਹ ਹੈਗੀ ਵੀ ਸਾਡੇ ਮਾਇੰਡ ਨੇ ਫੀਡ ਕੀ ਕੀਤਾ ਆਪਣੇ ਆਪ 'ਚ। ਸੋ ਇਸ ਕਰਕੇ ਮੈਨੂੰ ਤਾਂ ਖੁਸ਼ੀ ਇਸ ਗੱਲ ਦੀ ਹੈਗੀ ਕਿ ਘੱਟੋ ਘੱਟ ਭਾਵੇਂ 30-40 ਵੀ ਲੋਕ ਦੇਖ ਰਹੇ ਨੇ, ਘੱਟੋ ਘੱਟ 30-40 ਦੇਖਣ ਵਾਲੇ ਲੋਕ, ਉਹ ਵਾਕਈ ਮਤਲਬ ਇੰਨਾ ਤਾਂ ਅਸੀਂ ਕਰ ਸਕੇ ਹਾਂ ਕਿ 30-40 ਲੋਕ ਦੇਖਣਾ ਤਾਂ ਸ਼ੁਰੂ ਕਰ ਦਿੱਤਾ ਨਾ ਚੰਗੇ ਪ੍ਰੋਗਰਾਮ। ਅੱਜ ਖਾਸ ਕਰਕੇ ਜਿਹੜਾ ਫਰਾਈਡੇ ਦਾ ਪ੍ਰੋਗਰਾਮ ਹੈ ਨਾ, ਇਹਦੇ ਵਿੱਚ ਜ਼ਿੰਮੇਵਾਰੀ ਬੀਬੀਆਂ ਦੀ ਬਣਦੀ ਹੈ, ਕਿਉਂਕਿ ਪ੍ਰੋਗਰਾਮ ਬੀਬੀਆਂ ਦਾ ਵਾ, ਨਹੀਂ ਤਾਂ ਬੀਬੀਆਂ ਸਾਨੂੰ ਦੱਸ ਦੇਣ ਈਮੇਲ ਕਰਕੇ ਵੀ ਨਹੀਂ ਤੁਸੀਂ ਬਹੁਤ ਜ਼ਿਆਦਾ ਪਾਓ ਸਾਡੇ 'ਤੇ ਬਹੁਤਾ, ਅਤੇ ਬੰਦ ਕਰੋ ਤੁਸੀਂ ਪ੍ਰੋਗਰਾਮ ਸਾਡੇ ਸੰਬੰਧ 'ਚ, ਕਿਉਂਕਿ ਅਸੀਂ ਸਿੰਪਥੀ ਲੈਣੀ ਆ, ਅਸੀਂ ਸਾਨੂੰ ਸਿੰਪਥੀ ਚਾਹੀਦੀ ਹੈ, ਕਿਉਂਕਿ ਔਰਤ ਜਾਤੀ ਸਿੰਪਥੀ ਦੀ ਲੋੜ ਹੈ ਉਹਨੂੰ, ਸਾਨੂੰ ਦੱਸ ਦਿਓ ਫਿਰ ਅਸੀਂ ਕੰਮ ਜਿਹੜਾ ਵਾ ਪ੍ਰੋਗਰਾਮ ਬੰਦ ਕਰ ਦਈਏ, ਸਾਡੇ ਕੋਲ ਹੋਰ ਵਿਸ਼ੇ ਬਹੁਤ ਹੈ ਨੇ, ਉਹਨਾਂ 'ਤੇ ਗੱਲ ਕਰ ਲਵਾਂਗੇ, ਅਤੇ ਫਿਰ ਚੁੱਪ ਕਰਕੇ ਅਰਮਾਨ ਨਾਲ ਜੰਗ ਲੜੀ ਜਾਓ, ਕਿਤੇ ਤਰਲਾ ਜਿਹਾ ਮਾਰ ਛੱਡਿਆ ਫੇਸਬੁੱਕ 'ਤੇ ਜਿਵੇਂ ਬੀਬੀਆਂ ਮਾਰ ਦਿੰਦੀਆਂ ਨੇ ਕਿਸੇ ਵੇਲੇ, ਅਤੇ ਜਾਂ ਫਿਰ ਉਹ ਹੰਸਰਾਜ ਦਾ ਗੀਤ ਸੁਣੋ ਵੀ ਕੁੜੀਆਂ ਅਤੇ ਕੁੜੀਆਂ ਨੇ ਕੁੜੀਆਂ ਦਾ ਕੀ ਹੈ, ਕੁੜੀਆਂ ਅਤੇ ਚਿੜੀਆਂ ਨੇ ਚਿੜੀਆਂ ਦਾ ਕੀ ਹੈ। ਜੀ ਬੋਲੋ ਬਖਸ਼ੀਸ਼ ਜੀ। ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ, ਇਹਨੂੰ ਤਾਨਾ ਨਾ ਸਮਝਿਆ ਜਾਵੇ, ਇਹ ਕਿਉਂਕਿ ਅਸੀਂ ਪਰਿਵਾਰ ਦੇ ਹਿਸਾਬ ਨਾਲ ਗੱਲ ਕਰਦੇ ਹਾਂ ਜੀ। ਪਿਛਲੇ ਮੇਰਾ ਖਿਆਲ ਹੈ ਐਸੇ ਹਫ਼ਤੇ, ਮੇਰਾ ਖਿਆਲ ਨਹੀਂ, ਮੇਰੇ ਇਸ ਹਫ਼ਤੇ ਆਪਾਂ ਜਦੋਂ ਗਿਆਨੀ ਲਖਵੀਰ ਸਿੰਘ ਬਾਰੇ ਪ੍ਰੋਗਰਾਮ ਕੀਤਾ ਸੀਗਾ, ਤਾਂ ਉਦੋਂ 2 ਕੁ ਕਾਲਸ ਆਈਆਂ ਸੀਗੀਆਂ ਕਿ ਭਾਜੀ ਤੁਸੀਂ ਆਹ ਕਿਹੜਾ ਕੰਮ ਫੜ ਲਿਆ ਆ, ਕਿ ਆਹ ਕਿਹੜਾ ਪ੍ਰੋਗਰਾਮ। ਬਿਲਕੁਲ। ਫਿਰ ਹੁਣ ਉਹਨਾਂ ਹੀ ਸਾਡੇ ਦਰਸ਼ਕਾਂ ਨੂੰ ਪੁੱਛਿਆ ਜਾਵੇ, ਉਦਣ ਤਾਂ ਤੁਸੀਂ ਆਪਣੇ ਸਾਨੂੰ, ਮੈਂ ਇੱਕ ਵਾਰੀ ਇੱਕ ਗੱਲ ਸਾਫ਼ ਕਲੀਅਰ ਕਰਦਾ, ਜੇ ਕੋਈ ਇਹ ਸੋਚੇ ਕਿ ਅਸੀਂ PRP ਜਾਂ ਵਿਊਰਸ ਵੱਧ, ਜੇ ਵਿਊਰਸ ਵੱਧ ਦੀ ਗੱਲ ਹੁੰਦੀ ਤਾਂ ਅਸੀਂ ਏਦਾਂ ਦੇ ਪ੍ਰੋਗਰਾਮ ਉਲੀਕਣੇ ਨਹੀਂ ਸੀ, ਅਸੀਂ ਉਸ ਪਿੱਛੇ ਨਹੀਂ। ਪਰ ਇੱਥੋਂ ਸਿਰਫ ਕੰਪੈਰੀਜ਼ਨ ਕੀਤਾ ਜਾ ਸਕਦਾ ਹੈ ਕਿ ਅਸੀਂ ਸੁਣਨਾ ਕੀ ਚਾਹੁੰਦੇ, ਦੇਖਣਾ ਕੀ ਚਾਹੁੰਦੇ, ਕਿ ਸਾਡਾ। ਮੈਂ ਇੱਕ ਗੁਰਬਾਣੀ ਦਾ ਇੱਕ ਕੋਟ ਕਰਾਂਗਾ, ਜੇ ਕਿਸੇ ਨੂੰ, ਕਈ ਕਹਿੰਦੇ ਨਾ ਗਿੱਟੇ ਵੱਜਦੀ ਹੈ ਜਾਂ ਭਾਵੇਂ ਗੋਡੇ ਵੱਜਦੀ ਹੈ, ਪਰ ਬਾਣੀ ਜਿੱਥੇ ਵੱਜਦੀ ਵੱਜਣਦੀ ਹੈ। ਕਿ ਦੁਰਮਤ ਭਾਗਹੀਨ ਮਤ ਫੀਕੇ, ਨਾਮ ਸੁਨਤ ਆਵੇ ਮਨ ਰੋਹੈ, ਕਊਆ ਕਾਗ ਕਉ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸਤਾ ਖਾਏ ਮੁਖ ਗੋਹੈ। ਇਹਨੂੰ ਮੈਂ ਇਹਨੂੰ ਖੋਲਣਾ ਨਹੀਂ, ਇਹ ਦਰਸ਼ਕ ਦੂਸਰੇ ਪ੍ਰੋਗਰਾਮ ਕਰਦੇ ਆ ਉਦੋਂ ਸਾਨੂੰ ਫਿਰ ਏਦਾਂ ਦੀ ਗੱਲ ਨਾ ਕਿਹਾ ਕਰਨ ਕਿ ਭਾਈ ਤੁਸੀਂ ਆਹ ਬੰਦੇ ਬਾਰੇ ਕਿਉਂ ਗੱਲ ਕਰਦੇ, ਵੀ ਤੁਸੀਂ ਸਾਧ ਦੇ ਪਿੱਛੇ। ਉਹ ਤੇ ਅਸੀਂ ਵੇਖੋ ਬਖਸ਼ੀਸ਼ ਜੀ, ਉਹ ਤੇ ਅਸੀਂ ਰੱਖਦੇ ਹਾਂ ਕੇਵਲ ਵੀ ਜਦੋਂ ਗੱਲ ਸਿਰ ਤੋਂ ਤਾਂ ਨਿਕਲਦੀ ਹੈ, ਪਾਣੀ ਸਿਰ ਤੋਂ ਤਾਂ ਜਾਂਦਾ, ਫਿਰ ਕਰੀਦਾ। ਸਾਡਾ ਪ੍ਰਯੋਜਨ ਹੀ ਨਹੀਂ ਐਸੇ ਪ੍ਰੋਗਰਾਮਾਂ ਦਾ, ਸਾਡਾ ਪ੍ਰਯੋਜਨ ਹੀ ਹੈ ਵੀ ਮੁੱਦੇ ਦੀ ਗੱਲ ਹੋਵੇ ਜਾਂ ਐਜੂਕੇਸ਼ਨਲ ਪ੍ਰੋਗਰਾਮ ਹੋਣ,
ਸਾਡੀ ਜਿੰਨੇ ਵੀ ਸਿੰਘ ਨਾਥ ਤੋਂ ਅੱਜ ਤੱਕ ਪ੍ਰੋਗਰਾਮ ਹੋਏ ਨੇ ਐਜੂਕੇਸ਼ਨਲ ਬੇਸਡ ਨੇ, ਜੇ ਰੌਲਾ ਪਾਉਣਾ ਹੋਵੇ ਤਾਂ ਲੱਗੇ ਰਹੀਏ ਜਿੰਨਾ ਮਰਜ਼ੀ ਪਾਈ ਜੀ। ਸੋ ਰੌਲੇ ਦੀ ਇੱਥੇ ਵਿਸ਼ਾ ਰੌਲੇ ਦਾ ਨਹੀਂ ਆ ਜੀ। ਤੇ ਬਹੁਤ ਧੰਨਵਾਦ ਜੀ। ਹੋਰ ਕੋਈ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦੇ, ਮੈਨੂੰ ਯਾਦ ਆ ਗਈ ਵਿੱਚ ਹੀ ਜੀ, ਮੇਰੇ ਨਾਲ ਹੋਲਡ ਹੀ ਰੱਖੋ ਤੁਸੀਂ, ਕੋਈ ਨਹੀਂ ਮੈਂ ਇੱਕ ਹੋਲਡ ਰੱਖੋ, ਮੈਂ ਮਾੜਾ ਜਿਹਾ ਆਸਟ੍ਰੇਲੀਆ ਤੋਂ ਕਾਲ ਇੱਕ ਲੈਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਕੈਰੀ ਔਨ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆਸਟ੍ਰੇਲੀਆ ਵਾਲੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਲ ਸਿੰਘ ਬੋਲਦਾ ਆਸਟ੍ਰੇਲੀਆ ਤੋਂ। ਭਾਈ ਸਾਹਿਬ ਜੀ, ਪ੍ਰੋਗਰਾਮ ਬਹੁਤ ਬਹੁਤ ਨਾਇਸ ਹੈਗਾ ਤੁਹਾਡਾ। ਪਰਮੇਸ਼ਰ ਆਪਣੇ ਚਰਨ ਕਮਲਾਂ ਦੀ ਪ੍ਰੀਤੀ ਬਖਸ਼ੇ ਨਾਦ ਰੇਡੂਏ ਨੂੰ। ਇਹ ਆਪਣੇ ਪੂਰਨ ਸਿੰਘ ਜੀ ਜਥੇਦਾਰ ਕਿੰਨਾ ਚਿਰ ਰਹੇ, ਇਹਦਾ ਮਾੜਾ ਜਿਹਾ ਤੁਸੀਂ ਦੱਸਿਓ, ਜਿੱਦਾਂ ਮਨ ਦੇ ਵਿੱਚ ਹੈਗਾ ਵੀ ਜਿੱਦਾਂ ਤੁਸੀਂ ਇੱਦਾਂ ਇੱਦਾਂ ਨਾ ਕਰੋ, ਹੋਰ ਵੀ ਪੈਦਾ ਕਰ ਸਕਦੇ ਸੀ ਜਿੱਦਾਂ ਜਿੰਨਾ ਜਦੋਂ ਜਥੇਦਾਰ ਰਹੇ ਆ। ਹੋਰ ਕਿਸੇ ਤੇ ਅਸਰ ਪਿਆ ਇਹਨਾਂ ਦਾ ਜਾਂ ਨਹੀਂ ਪਿਆ ਜੀ? ਚਲੋ ਮੈਂ ਦੱਸਦਾ ਵਾ, ਤੁਸੀਂ ਸੁਣਦੇ ਰਹੋ। ਹਾਂਜੀ, ਤੇ ਨਾਲ ਜਿਹੜੀ ਆਪਣੇ ਦਿੱਲੀ ਵਾਲੀ ਗੱਲਬਾਤ ਆ ਉਹਦੇ ਬਾਰੇ ਵੀ ਮਾੜਾ ਮੋਟਾ ਦੱਸ ਦਿਓ, ਜਿਹੜੀ ਮੀਟਿੰਗ ਹੁਣ ਹੋਈ ਆ ਅੱਜ ਉਹ ਦੱਸ ਦੇਣੇ। ਕੋਈ ਨਹੀਂ, ਉਹ ਵੀ ਦੱਸ ਦੇਣੇ ਹੋਇਆ ਪ੍ਰੂਫ ਜੀ ਜੀ ਦੱਸ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਇਹ ਦੱਸਦੀ ਹੈ ਵੀ ਭਗਤ ਪੂਰਨ ਸਿੰਘ ਜੀ ਕਦੀ ਵੀ ਜਥੇਦਾਰ ਨਹੀਂ ਰਹੇ, ਉਹ ਪੂਰਨ ਸਿੰਘ ਜਥੇਦਾਰ ਪੂਰਨ ਸਿੰਘ ਹੋਰ ਹੈ। ਹਾਂਜੀ ਹਾਂਜੀ, ਭਗਤ ਪੂਰਨ ਸਿੰਘ ਕਦੀ ਵੀ ਜਥੇਦਾਰ ਨਹੀਂ ਰਹੇ ਅਤੇ ਨਾ ਹੀ ਉਹ ਜਥੇਦਾਰੀਆਂ ਦੇ ਹੱਕ ਦੇ ਵਿੱਚ ਸਨ ਇਹੋ ਜਿਹੀਆਂ ਦੇ ਵਿੱਚ। ਸੋ ਉਹ ਪੂਰਨ ਸਿੰਘ ਜਿਹੜਾ ਕੋਠਾ ਸਾਹਿਬ ਠੀਕ ਠਾਕ ਵਾਲਾ ਉਹ ਹੋਰ ਹੈ ਜੀ। ਬੋਲੋ ਜੀ ਬਖਸ਼ੀਸ਼ ਜੀ। ਹਾਂਜੀ, ਤੁਸੀਂ ਗੱਲ ਖੋਲ ਦਿੱਤੀ ਤੇ ਮੈਨੂੰ ਥੋੜਾ ਜਿਹਾ ਹੋਰ ਗੱਲ ਖੋਲ ਦੇਵਾਂ ਕਿ ਭਗਤ ਪੂਰਨ ਸਿੰਘ ਤੇ ਅਖੌਤੀ ਜਥੇਦਾਰ ਪੂਰਨ ਸਿੰਘ ਉਹ ਬਿਲਕੁਲ ਵੱਖ ਵੱਖ ਲੋਕ ਹੋਏ ਨੇ। ਕਿੱਥੇ ਭਗਤ ਪੂਰਨ ਸਿੰਘ ਤੇ ਕਿੱਥੇ ਉਹ ਲਵਕੁਸ਼ ਦੀ ਔਲਾਦ ਪੂਰਨ ਸਿੰਘ, ਅਸੀਂ ਉਹਨਾਂ ਨੂੰ ਨਾਮ ਮਿਲੀਏ, ਬਹੁਤ ਵੱਖਰੀ ਚੀਜ਼ਾਂ ਨੇ। ਤੇ ਨਾਲ ਹੀ ਇਹ ਦੱਸ ਦਾਂ ਕਿ ਭਗਤ ਪੂਰਨ ਸਿੰਘ ਨੂੰ ਉਹਨਾਂ ਦੀ ਅਣਥੱਕ ਸੇਵਾ ਲਈ ਭਾਰਤ ਦਾ ਹਾਈਐਸਟ ਜਿਹੜਾ ਸਰਵੋੱਚ ਸਿਵਿਲੀਅਨ ਅਵਾਰਡ ਹੈ ਪਦਮ ਸ਼੍ਰੀ, ਉਹ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ। ਪਰ ਜਦੋਂ 1984 ਦੇ ਵਿੱਚ ਅਕਾਲ ਤਖ਼ਤ ਸਾਹਿਬ ਦਰਬਾਰ ਸਾਹਿਬ ਦੇ ਉੱਪਰ ਭਾਰਤ ਸਰਕਾਰ ਵੱਲੋਂ ਹਮਲਾ ਕੀਤਾ ਗਿਆ ਤੇ ਕਿਉਂਕਿ ਭਗਤ ਪੂਰਨ ਸਿੰਘ ਉੱਥੇ ਰਹਿੰਦੇ ਹੁੰਦੇ ਸੀਗੇ ਤੇ ਉਹਨਾਂ ਨੇ ਉਹ ਅਵਾਰਡ 1984 ਦੇ ਵਿੱਚ ਹੀ ਮੋੜ ਦਿੱਤਾ ਸੀਗਾ ਰੋਸ ਵਜੋਂ। ਬਿਲਕੁਲ ਬਿਲਕੁਲ, ਇਹ ਨੇ ਭਗਤ ਪੂਰਨ ਸਿੰਘ ਜਿਹਨਾਂ ਨੇ ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਜਿੱਦਾਂ ਕਹਿ ਲਈਏ ਕਿ ਪੋਜੀਸ਼ਨ ਹੈ, ਕੋਈ ਜਥੇਦਾਰੀ ਹੈ, ਉਹਨਾਂ ਦੇ ਵਿੱਚ ਉਹ ਨਹੀਂ ਰਹੇ। ਉਹਨਾਂ ਦਾ ਸੰਕਲਪ ਹੀ ਸੇਵਾ ਸੀ, ਪਰ ਉਹ ਐਸੀ ਬਾਕਮਾਲ ਹਸਤੀ ਸੀ ਕਿ ਉਹਨਾਂ ਨੇ ਕਿਤਾਬਚੇ ਖੁਦ ਲਿਖੇ, ਆਪਣੀਆਂ ਬੁੱਕਸ ਖੁਦ ਲਿਖੀਆਂ ਤੇ ਨਾਲ ਦੇ ਨਾਲ ਜਿੱਦਾਂ ਬੀਬੀ ਜੀ ਨੇ ਵੀ ਦੇਖੇ ਨਾਰਾਇਣ ਸਿੰਘ ਹੁਣਾਂ ਦੀਆਂ ਕਿਤਾਬਾਂ ਆਪ ਖੁਦ ਛਪਵਾਈਆਂ, ਇੰਗਲਿਸ਼ ਚ ਵੀ ਹੈਗੀਆਂ, ਹਿੰਦੀ ਚ ਵੀ ਹੈ, ਪੰਜਾਬੀ ਚ ਵੀ ਹੈਗੀਆਂ, ਤਿੰਨੋਂ ਚ ਜੀ। ਚਲੋ ਬਹੁਤ ਧੰਨਵਾਦ ਜੀ ਤੁਹਾਡਾ। ਸੰਤਰਾ ਮੁਰਾਤੀ ਦਾ ਲਿਖਿਆ ਇੱਕ ਗੱਲ ਯਾਦ ਆ ਰਹੀ, ਉਹਦੇ ਬਾਅਦ ਮੈਂ ਖਿਮਾ ਦਾ ਜਾਚਕ ਹੋਵਾਂਗਾ ਜੀ। ਸੰਤਰਾ ਮੁਰਾਤੀ ਨੇ ਲਿਖਿਆ ਚ ਗਿਆ ਕਿ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ, ਵਾਹ, ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ। ਪਰ ਭਗਤ ਜੀ ਨੇ ਕੀਤਾ ਕੀ ਹੈ, ਉਹਨਾਂ ਨੇ ਕਿਹਾ ਕਿ ਉਸ ਸੂਰਜ ਨੂੰ ਹਮੇਸ਼ਾ ਮਗਦਾ ਰੱਖਿਆ, ਉਸ ਸੇਵਾ ਦੇ ਸੂਰਜ ਨੂੰ ਹਮੇਸ਼ਾ ਮਗਦਾ ਰੱਖਿਆ। ਤੇ ਐਸੇ ਬਾਕਮਾਲ ਸ਼ਖਸੀਅਤ ਭਾਵੇਂ ਉਹ ਅੱਜ ਸਰੀਰ ਕਰਕੇ ਸਾਡੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੇ ਪਾਏ ਪੂਰਨੇ ਐਸੇ ਪੂਰਨ ਜਿਹਨਾਂ ਅਸੀਂ ਸੜੇ ਸੜੇ ਜਿਹੜੇ ਸਾਧ ਹੈ ਉਹਨਾਂ ਨੂੰ ਪੂਰਨ ਬ੍ਰਹਮ ਗਿਆਨੀ 108 ਸ੍ਰੀ ਮਹਾਰਾਜ ਹਰ ਕਿਸੇ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਜੇ ਪਹਿਲੀ ਗੱਲ ਤਾਂ ਕਹੇ ਕਿਸੇ ਦੇ ਨਾਲ ਵੀ ਅਸੀਂ ਨਹੀਂ ਲਾ ਸਕਦੇ, ਪਰ ਘੱਟੋ ਘੱਟ ਅਸੀਂ ਭਾਈ ਪੂਰਨ ਸਿੰਘ ਦੇ ਨਾਲ ਭਗਤ ਅਸੀਂ ਲਾ ਸਕਦੇ ਹਾਂ, ਭਗਤ ਪੂਰਨ ਸਿੰਘ ਇਸੇ ਕਰਕੇ ਕਿਹਾ ਜਾਂਦਾ ਜੀ। ਜੀ ਬਿਲਕੁਲ, ਬਾਣੀ ਦੇ ਵਿੱਚ ਜਿਹੜੇ ਕਰੈਕਟਰ ਆਏ ਨੇ ਉਹ ਬੰਦਿਆਂ ਵਾਸਤੇ ਆਏ ਨੇ, ਪੰਛੀਆਂ ਨੂੰ ਥੋੜਾ ਦੇਣੇ ਉਹ ਭਗਤਾਂ ਕਿ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਹੈ ਕੇਰੀ ਬਿਖਮ ਮਾਰਗ ਚੱਲਣਾ ਜੀ। ਬਹੁਤ ਧੰਨਵਾਦ ਜੀ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ USA ਤੋਂ, ਹਾਂਜੀ ਭੈਣ ਜੀ USA ਤੋਂ ਜੀ ਜੀ, ਵਾਹਿਗੁਰੂ ਜੀ ਖਾਲਸਾ ਫਤਿਹ। ਬਹੁਤ ਸੋਹਣੇ ਸਾਡੇ ਕੌਮ ਦੇ ਚਮਕਦੇ ਹੀਰੇ ਭਗਤ ਪੂਰਨ ਸਿੰਘ ਜੀ, ਉਹਨਾਂ ਦਾ ਪ੍ਰੋਗਰਾਮ ਆਪ ਜੀ ਨੇ ਕੀਤਾ ਹੈ। ਥੋੜਾ ਜਿਹਾ ਵੀ ਹੈ ਕਿ ਭੈਣਾਂ ਜਿਹੜੀਆਂ ਹੈ ਉਹ ਨਹੀਂ ਇੰਨੀਆਂ ਸਰਗਰਮ, ਪਰ ਮੈਂ ਕਹਾਂਗੀ ਕਿ
ਥੋੜੇ ਜਿਹੇ ਜਿਹੜੇ ਸੁੱਤੇ ਹੁੰਦੇ ਉਹਨਾਂ ਨੂੰ ਥੋੜੇ ਜਿਆਦਾ ਹੁੱਜਾਂ ਮਾਰਨੀਆਂ ਪੈਂਦੀਆਂ, ਹੁੱਜਾਂ ਨਾ ਮਾਰਨੀਆਂ ਬੰਦ ਕਰਨਾ, ਇਹ ਤਾਂ ਸਗੋਂ ਟੁਕੜੀਆਂ ਕਰ ਦੋ। ਜੀ ਜੀ ਨਹੀਂ ਹੁੱਜਾਂ ਤੇ ਚੱਲਦੀਆਂ ਰਹਿਣੀਆਂ ਭੈਣ ਜੀ। ਹਾਂਜੀ ਇਹ ਹੁੱਜਾਂ ਜ਼ਰੂਰੀ ਨੇ ਜੀ, ਉਹੀ ਇਹਨੇ ਨਾ ਤੁਸੀਂ ਕਹਿੰਦੇ ਚੈਨ ਨਾਲ ਸੌਣ ਨਹੀਂ ਦੇਣਾ, ਬਹਿਣ ਨਹੀਂ ਦੇਣਾ, ਤੇ ਗੱਲ ਤੇ ਇਹੀ ਹੁਣ ਜਦੋਂ ਅਗਲਾ ਸੌਣਾ ਚਾਹੇ ਤੇ ਆਪਾਂ ਜਗਾਉਣਾ ਆ, ਗੱਲ ਤੇ ਆਏ ਤੇ ਬਹੁਤ ਬਹੁਤ। ਦੇਖੋ ਇਹ ਹੁੰਦੀ ਹੈ ਮਹਾਰਾਜ ਨੇ ਲਿਖਿਆ ਅਲੂਣੀ ਸਿਲ ਚਟਣੀ, ਹੈ ਨਾ, ਜਿਹਨੂੰ ਇੱਕ ਵਾਰੀ ਸਵਾਦ ਪੈ ਜੇ ਉਹ ਹਟਦਾ ਨੀ, ਤੇ ਪਹਿਲੋਂ ਸਵਾਦ ਲਾਉਣ ਲਈ ਥੋੜਾ ਜਿਹਾ ਵਕਤ ਲੱਗਦਾ ਹੈ, ਥੋੜੀ ਜਿਹੀ ਤਾਕਤ ਲੱਗਦੀ ਹੈ। ਸੋ ਆਪਾਂ ਇਸ ਚੀਜ਼ ਨੂੰ ਦੁੱਗਣਾ ਜਾਰੀ ਰੱਖਣਾ। ਭੈਣ ਜੀ ਸੁਖਵਿੰਦਰ ਕੌਰ, ਵੀਰ ਜੀ ਹੁਣੀ ਤੁਸੀਂ ਸਾਰੇ ਬਹੁਤ ਸੋਹਣਾ ਕੰਮ ਕਰ ਰਹੇ ਹੋ, ਬਾ ਕਮਾਲ ਅਦਾਰਾ ਹੈ। ਤੇ ਨਾਲ ਭਗਤ ਜੀ ਦੀ ਤੁਸੀਂ ਗੱਲਬਾਤ ਕੀਤੀ, ਉਹਨਾਂ ਦੇ ਪ੍ਰੋਗਰਾਮ ਹੋਰ ਵੀ ਕਰਵਾਉਣਾ, ਸਗੋਂ ਇੱਕ ਦੋ ਹੋਰ ਕਰਾਓਗੇ? ਨਹੀਂ ਜੀ ਲਿਆਉਣਾ ਵਾ, ਅਸੀਂ ਦੁਬਾਰਾ ਫਿਰ ਲੈ ਕੇ ਆਵਾਂਗੇ। ਅਸੀਂ ਪਾਰਟ 2 ਮੈਨੂੰ ਲੱਗਦਾ ਅਗਲੇ ਹਫਤੇ ਸ਼ਾਇਦ ਰੱਖ ਦਈਏ ਦੁਬਾਰਾ। ਹਾਂ ਉਹਨਾਂ ਦੀ ਤੇ ਦੇਖੋ ਜਿੰਨੀ ਸਿਫਤਾਂ ਜਿੰਨੀ ਉਹਨਾਂ ਦੀ ਜਾਣਕਾਰੀ ਦਿੱਤੀ ਜਾਵੇ ਉਨੀ ਥੋੜੀ ਹੈ। ਅਸੀਂ ਤੇ ਉਹਨਾਂ ਦੇ ਦਰਸ਼ਨ ਕੀਤੇ ਭਾਗਾਂ ਵਾਲੇ ਸਾਂ ਦਰਬਾਰ ਸਾਹਿਬ, ਕਿਉਂਕਿ ਆਪਾਂ ਅੰਮ੍ਰਿਤਸਰ ਦੇ ਉੱਥੇ ਜਾਈਦਾ ਹੀ ਜਾਈਦਾ ਸੀ, ਤੇ ਉੱਥੇ ਬੈਠੇ ਹੁੰਦੇ ਸੀ ਬਾਹਰ ਹਮੇਸ਼ਾ, ਤੇ ਹੱਥ ਤੇ ਉਹ ਰੋਟੀ ਰੱਖੀ ਹੁੰਦੀ ਸੀ, ਉੱਤੇ ਅਚਾਰ ਦੀ ਡਲੀ ਹੋਣੀ, ਤੇ ਬਸ ਉਹ ਕਿਤਾਬਾਂ ਕਾਗਜ਼ ਜਿਹੜੇ ਉਹਨਾਂ ਦੇ ਕਿਤਾਬ ਚ ਛੋਟੇ ਛੋਟੇ ਪੇਪਰ ਜਿਹੜੇ ਜਿੱਦਾਂ ਬਰੋਸ਼ੋਰ ਬਣਾਏ ਹੁੰਦੇ ਸੀ, ਉਹ ਮੈਨੂੰ ਬੜਾ ਯਾਦ ਹੈ ਕਿ ਪੁਰਾਣੇ ਕਾਗਜ਼ਾਂ ਦੇ ਉੱਤੇ ਉਹਨਾਂ ਨੇ ਛਪਵਾਏ ਹੁੰਦੇ ਸੀ ਵੀ ਜ਼ਿਆਦਾ ਬਰਬਾਦੀ ਕਾਗਜ਼ ਦੀ ਨਾ ਹੋਵੇ। ਸੋ ਭੈਣਾਂ ਵੱਲੋਂ ਤੁਸੀਂ, ਅਸੀਂ ਹੁਣ ਥੋੜੀ ਜਿਹੀ ਮੁਹਿੰਮ ਸ਼ੁਰੂ ਕਰਾਂਗੇ ਕਿ ਪਹਿਲਾਂ ਹੀ ਸਭ ਨੂੰ ਜਿਹੜਾ ਜਗਾਇਆ ਕਰਾਂਗੇ ਕਿ ਜੋ ਮਰਜ਼ੀ ਹੋ ਜਾਏ ਕੱਲ ਨੂੰ ਤੁਸੀਂ ਜ਼ਰੂਰ ਆਉਣਾ ਹੈ, ਜਿੰਨੀਆਂ ਸਾਨੂੰ। ਜੀ ਜੀ ਇਹ ਜ਼ਿੰਮੇਵਾਰੀ, ਇਹ ਤਾਂ ਜ਼ਿੰਮੇਵਾਰੀ ਬੀਬੀਆਂ ਦੀ ਹੈ। ਇਹ ਮੈਂ ਤੇ ਮਹਿਸੂਸ ਕਰਦਾ ਵੀ ਸਾਨੂੰ ਕੋਈ ਫੋਨ ਆਵੇ ਹੀ ਨਾ, ਕਿਸੇ ਭਾਈ ਦਾ ਫੋਨ ਆਵੇ ਹੀ ਨਾ ਫਰਾਈਡੇ ਨੂੰ। ਮੈਂ ਵੇਖ ਲਓ ਤੁਸੀਂ ਹੁਣ ਮੇਰੇ ਸਿਰ ਤੇ, ਮੈਂ ਥੋੜੀ ਨਿਭਾ ਕੇ ਦੇਖਦੀ ਹਾਂ ਮੈਂ ਅਗਲੀ ਵਾਰ ਤੋਂ ਵੀ। ਚਲੋ ਹਾਂ ਜਿੰਨੀਆਂ ਮੈਨੂੰ ਜਾਣਦੀਆਂ ਉਹਨਾਂ ਨੂੰ ਤੇ ਮੈਂ ਜ਼ਰੂਰ ਕਹੂੰ, ਇੱਕ ਦਿਨ ਪਹਿਲਾਂ ਕਹਿ ਦਿਆ ਕਰੂੰ ਭਾਈ, ਕੱਲ ਦਾ ਡਾਇਰੀ ਚ ਨੋਟ ਕਰ ਲਓ। ਸੋ ਸੋਹਣਾ ਹੈ ਨੀ, ਬਹੁਤ ਵਧੀਆ, ਬਹੁਤ ਧੰਨਵਾਦ, ਬਹੁਤ ਵਧੀਆ, ਧੰਨਵਾਦ ਜੀ। ਵਾਹਿ ਖਾਲਸਾ ਵਾਹਿ ਫਤਿਹ। ਖਾਲਸਾ ਫਤਿਹ ਜੀ। ਅਗਲੀ ਕਾਲ ਮੇਰੇ ਨਾਲ ਪੰਜਾਬ ਤੋਂ, ਪੰਜਾਬ ਵਾਲੇ ਬੋਲੋ ਜੀ। ਬਹੁਤ ਬਹੁਤ ਵਧੀਆ, ਮੇਰੇ ਕੋਲ ਲਫ਼ਜ਼ ਨੀ ਵੀ ਕਿੰਨੇ ਤੁਹਾਡੇ ਥੈਂਕਸ ਕਰਾਂ ਕੋ, ਇੰਨੀ ਵੱਡੀ ਸ਼ਖਸੀਅਤ, ਇੰਨੀ ਵੱਡੀ ਸ਼ਖਸੀਅਤ ਜਿਨ੍ਹਾਂ ਦੇ ਪ੍ਰਤੀ ਭੈਣ ਜੀ ਨੇ ਵਿਸਥਾਰ ਪੂਰਵਕ, ਔਰ ਇੱਕ ਨਾਲੇ ਵੀ ਕਹਾਂਗੇ ਪਲੀਜ਼ ਅਗਲਾ ਇੱਕ ਹੋਰ ਪ੍ਰੋਗਰਾਮ ਜ਼ਰੂਰ ਲੈ ਲਿਓ, ਜ਼ਰੂਰ ਲੈ ਲਿਓ ਜੀ, ਬਿਲਕੁਲ। ਦੂਸਰੀ ਗੱਲ ਆ ਗਈ, ਦੂਸਰੀ ਸਾਡੇ ਆਸਟ੍ਰੇਲੀਆ ਵਾਲੇ ਨੂੰ ਇੱਕ ਬਦਕਿਸਮਤੀ ਹੈ ਨਾ, ਇਤਨੀ ਵੱਡੀ ਸ਼ਖਸੀਅਤ ਦਾ ਅੱਜ ਤੱਕ ਜਾਣਕਾਰੀ ਨਹੀਂ ਉਹ ਵੀ ਕਿਹੜਾ ਪੂਰਨ ਸਿੰਘ ਹੈ। ਹੁਣ ਜਿਸ ਪੂਰਨ ਸਿੰਘ ਦੀ ਗੱਲ ਕਹਿੰਦੇ ਹੈ ਨਾ, ਉਹ ਪੂਰਨ ਨਹੀਂ, ਉਹ ਅਪੂਰਨ ਹੈ, ਅਪੂਰਨ ਸਿੰਘ ਹੈ ਉਹ, ਐੜਾ ਨਾਲ ਲੱਗ ਕੇ। ਹਾਂਜੀ ਤੇ ਜੇ ਔਰ ਜੇ ਉਹਨੂੰ ਭਗਤ ਕਹੀਏ ਤੇ ਉਹ ਅਭਗਤ ਹੈ, ਐੜੇ ਨਾਲ ਅਭਗਤ, ਮਤਲਬ ਗੁਣਾਂ ਦੇ ਮੁਤਾਬਕ। ਔਰ ਉਹ ਜਿਹੜਾ ਆਪਣਾ ਇਹਨਾਂ ਦੀ ਗੱਲ ਕਰਦੇ ਹੋ ਤੇ ਇਹ ਤੇ ਸਮਝੋ ਤੁਸੀਂ ਜਿਹੜੀ ਨਾ 100% ਪਰਪੱਕ ਆਪਣੇ ਸਾਰੇ ਜੀਵਨ ਦੇ ਵਿੱਚ। ਇੱਕ ਬੜੀ ਵੱਡੀ ਇਹਨਾਂ ਗੱਲ ਕਹੀ ਹੈ ਕਿ ਉਹ ਭੈਣ ਜੀ ਦੱਸ ਰਹੇ ਸੀ ਕਿ ਉਹ ਕਹਿਣਗੇ ਜੀ ਜੇ ਕਿਸੇ ਨੂੰ ਗਰੀਬ ਨੂੰ ਮਿਲਣਾ ਹੈ ਤੇ ਕੱਪੜੇ ਚਿੱਟੇ ਨਹੀਂ ਹੋਣੇ ਚਾਹੀਦੇ। ਵਾਹ, ਗੱਲ ਬਿਲਕੁਲ ਠੀਕ ਹੈ ਕਿ ਗਰੀਬ ਹਮੇਸ਼ਾ ਤਕਰੀਬਨ ਚਿੱਟੇ ਕੱਪੜੇ ਉਹਨੂੰ ਮੁਹੱਈਆ ਨਹੀਂ ਹੁੰਦੇ, ਮਿਲਦੇ ਹੀ ਨਹੀਂ, ਤੇ ਜੇ ਚਿੱਟੇ ਹੋਣ ਕਹਿੰਦੇ ਸ਼ਾਇਦ ਉਹ ਕਹੇਗਾ ਜੀ ਖਰੇ ਮੈਨੂੰ, ਮੈਂ ਵੈਸੇ ਮੈਨੂੰ ਕਿਸੇ ਨਾਲ ਐਵੇਂ ਕੋਈ ਮੇਰੇ ਨਾਲ ਮਜ਼ਾਕ ਕਰਨ ਆਇਆ। ਤੋ ਉਹ ਮਤਲਬ ਬੜੀ ਗਹਿਰਾਈ ਦੀ ਗੱਲ ਹੈ ਜਿਹੜੀ ਇਹ ਭਗਤ ਜੀ ਦੀ, ਉਹਨਾਂ ਦਾ ਜੀਵਨ ਮਤਲਬ ਜਿਹਨੂੰ ਕਹਿੰਦੇ ਨਾ ਭਈ ਜਿਹਦੇ ਬਾਰੇ ਕੋਈ ਮਤਲਬ ਬਿਆਨ ਤੋਂ ਬਾਹਰ ਹੈ ਜਿਹੜੀ ਉਹਨਾਂ ਦੀ ਸ਼ਖਸੀਅਤ ਹੈ ਨਾ। ਬਿਲਕੁਲ ਜੀ ਬਿਲਕੁਲ, ਨੋ ਡਾਊਟ, ਕਰਿਓ ਕਿ ਜ਼ਰੂਰ ਇੱਕ ਵਾਰੀ ਇਹ ਪ੍ਰੋਗਰਾਮ ਲੈ ਲਿਓ, ਔਰ ਬਹੁਤ ਬਹੁਤ ਵਧੀਆ, ਚੰਗਾ ਜੀ, ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਜੀ। ਅਗਲੀ ਕਾਲ ਮੇਰੇ ਨਾਲ ਆਪਣਾ ਪੰਜਾਬ ਤੋਂ ਬੋਲੋ ਜੀ, ਪੰਜਾਬ ਵਾਲੇ। ਵਾਹਿਗੁਰੂ ਜੀ ਕੀ ਫਤਿਹ ਜੀ। ਜਦੋਂ ਦੇਖਣ ਵਾਸਤੇ ਜਾਂਦਾ ਹੁੰਦਾ ਸੀ ਅੰਮ੍ਰਿਤਸਰ ਜੀ, ਤੇ ਜਦੋਂ ਬੱਸਾਂ ਦੇ ਵਿੱਚ ਭਗਤ ਜੀ ਦਾ ਲਿਟਰੇਚਰ ਮੰਨਣਾ ਤੇ ਉਹਦੇ ਵਿੱਚ ਲਿਖਿਆ ਹੋਣਾ ਕਿ ਇਹ ਪਾਣੀ ਮੁੱਕ ਜਾਣਾ, ਇਸ ਤਰ੍ਹਾਂ ਦਾ ਜਿਹੜੇ ਗਾਂ ਗੰਭੀਰ ਖਤਰੇ ਪੈਦਾ ਹੋਣ,
ਤੇ ਉਦੋਂ ਬੜੀ ਆਡ ਜੀ ਗੱਲ ਲੱਗਦੀ ਹੋਣੀ ਵੀ ਇਹ ਕਿੱਦਾਂ ਮੁੱਕ ਜੂ ਪਾਣੀ ਇਹਦੇ ਬਾਰੇ ਪੜ੍ਹ ਕੇ ਤੇ ਉਹ ਤੁਹਾਡੀ ਆਵਾਜ਼ ਨਹੀਂ ਆ ਰਹੀ ਤੁਹਾਨੂੰ ਅੱਜ ਮੈਂ ਕਹਿਣ ਲੱਗਾ ਵੀ ਮੈਨੂੰ ਉਹਨਾਂ ਗੱਲਾਂ ਤੇ ਸ਼ਰਮ ਆਉਂਦੀ ਕਿ ਉਹਨਾਂ ਕਾਗਜ਼ਾਂ ਅਸੀਂ ਉਹਨਾਂ ਕਾਗਜ਼ਾਂ ਦਾ ਜਹਾਜ਼ ਬਣਾ ਕੇ ਨਾ ਤੇ ਬਾਹਰ ਬੱਸ ਦੇ ਵਿੱਚੋਂ ਬਾਹਰ ਉਡਾ ਦਿੰਦੇ ਹੁੰਦੇ ਸੀ ਜਿਵੇਂ ਕਿ ਮਖੌਲ ਕਰੀਦਾ ਕਿਸੇ ਨੂੰ ਤੇ ਉਹ ਜਿਵੇਂ ਜਿਵੇਂ ਮੁੜ ਕੇ ਪਤਾ ਲੱਗਾ ਨਾ ਕਿਉਂਕਿ ਉਦੋਂ ਇਹ ਸੀ ਕਿ ਬਾਰਿਸ਼ਾਂ ਬਹੁਤ ਹੁੰਦੀਆਂ ਸੀ ਤੇ ਖੂਹਾਂ ਦਾ ਪਾਣੀ ਜਿਹੜਾ ਉਹਨੂੰ ਪੈਰ ਲੱਗ ਜਾਂਦਾ ਹੁੰਦਾ ਸੀ ਤੇ ਅਸੀਂ ਸੋਚਣਾ ਵੀ ਨਲਕਾ ਗੇੜ ਕੇ ਪਾਣੀ ਕੱਢ ਲਈਦਾ ਤੇ ਇਹ ਬੁੱਢਾ ਜਿਹਾ ਕੀ ਲਿਟਰੇਚਰ ਵੰਡੀ ਜਾਂਦਾ ਵੀ ਇਹ ਪਾਣੀ ਮੁੱਕ ਜਾਣਾ ਆ ਹੋ ਜਾਣਾ ਉਹ ਹੋ ਜਾਣਾ ਵੀ ਇਹ ਕੀ ਲਿਖੀ ਕੀ ਜਾਂਦਾ ਪਰ ਜਿਵੇਂ ਜਿਵੇਂ ਗਾਂਹ ਪਤਾ ਲੱਗਾ ਕਿ ਕੋਈ ਹੈ ਤੇ ਭਾਵੇਂ ਅਸੀਂ ਸ਼ੁਰੂ ਤੋਂ ਧਾਰਮਿਕ ਬਿਰਤੀ ਦੇ ਸੀ ਪਰ ਸਾਨੂੰ ਗੱਲਾਂ ਪਚਦੀਆਂ ਨਹੀਂ ਸੀ ਵੀ ਸ਼ਾਇਦ ਵਾਕਿਆ ਇਸ ਤਰ੍ਹਾਂ ਹੋ ਸਕਦਾ ਫਿਰ ਉਹ ਜਿਵੇਂ ਜਿਵੇਂ ਗਾਂ ਸਨ ਕੋਈ 87-88 ਵਿੱਚ ਮੈਂ ਪਿੰਡ ਧਾਰਮਿਕ ਪ੍ਰੋਗਰਾਮ ਕਰਾਇਆ ਸੀ ਤੇ ਉਦੋਂ ਫਿਰ ਮੈਂ ਭਗਤ ਜੀ ਨੂੰ ਬੁਲਾਉਣ ਵਾਸਤੇ ਕੁਝ ਨਾਲ ਜਿਹੜੇ ਉਹਨਾਂ ਦੇ ਜਾਣਕਾਰ ਸਿੰਘ ਸੀ ਲੈ ਕੇ ਗਿਆ ਤੇ ਮੈਂ ਹੋਰ ਵੀ ਹੈਰਾਨ ਹੋ ਗਿਆ ਕਿ ਕਿੰਨੇ ਇਸ ਚੀਜ਼ ਬਾਰੇ ਚਿੰਤਤ ਸੀ ਉਹ ਕਹਿੰਦੇ ਵੀ ਕਿਸੇ ਮੋਟਰ ਗੱਡੀ ਤੇ ਤੇਲ ਪਲਟਣ ਵਾਲੀ ਚੀਜ਼ ਦੇ ਉੱਤੇ ਚੜ੍ਹਦੇ ਹੀ ਨਹੀਂ ਸੀ ਉਹਨਾਂ ਦੀ ਕੁਦਰਤੀ ਸਿਹਤ ਢਿੱਲੀ ਹੋ ਗਈ ਸੀ ਉਹਨਾਂ ਹਰਪਾਲ ਸਿੰਘ ਸੰਧੂ ਨੂੰ ਤੇ ਇੱਕ ਹੋਰ ਸਿੰਘ ਨੂੰ ਭੇਜਿਆ ਸੀ ਉੱਥੇ ਸਾਡੇ ਪ੍ਰੋਗਰਾਮ ਵਿੱਚ ਉਹ ਪਤਾ ਲੱਗਾ ਵੀ ਉਹ ਟਾਂਗੇ ਦੇ ਉੱਤੇ ਜਾਂ ਉਸ ਚੀਜ਼ ਦੇ ਉੱਤੇ ਜਾਂਦੇ ਜਿਹਦੇ ਨਾਲ ਤੇਲ ਨਾ ਬਲਦਾ ਹੋਵੇ ਪ੍ਰਦੂਸ਼ਣ ਨਾ ਪੈਦਾ ਹੁੰਦਾ ਹੋ ਇੰਨਾ ਉੱਚਾ ਸੁੱਚਾ ਜੀਵਨ ਵਾਲਾ ਉਹ ਵਿਅਕਤੀ ਸੱਚਮੁੱਚ ਭਗਤ ਸੰਤ ਉਹ ਜਿਹਦੇ ਜੀਵਨ ਤੋਂ ਅਸੀਂ ਬੜੇ ਪ੍ਰਭਾਵਿਤ ਹੋਏ ਮੁੜ ਕੇ ਅਸੀਂ ਕਾਫੀ ਉਹਨਾਂ ਦਾ ਲਿਟਰੇਚਰ ਆਪਣੇ ਫਿਰ ਵੰਡਦੇ ਰਹੇ ਭਗਤ ਸਿੰਘ ਦੇ ਪਾਏ ਪੰਨਿਆਂ ਦੇ ਉੱਤੇ ਸਾਨੂੰ ਦੱਸਦੇ ਆ ਕਿ ਆਪਾਂ ਜਰੀਰ ਦੀ ਚੀਜ਼ਾਂ ਪੈਦਾ ਦਵਾਈਆਂ ਜ਼ਹਿਰੀਲੀਆਂ ਚੀਜ਼ਾਂ ਖਾਦਾਂ ਇਹਨਾਂ ਤੋਂ ਅਸੀਂ ਇੱਕ ਵਾਰ ਕੁਝ 2-3 ਸਾਲ ਹੋ ਗਏ ਉਹਨਾਂ ਦਾ ਕੈਂਪ ਵੀ ਲਗਾਇਆ ਸੀ ਜਿੰਨਾ ਲੋਕਾਂ ਨੂੰ ਸੁਣਨਾ ਚਾਹੀਦਾ ਉਹ ਸੁਣਨ ਵੀ ਨਹੀਂ ਆਉਂਦੇ ਹਾਲੇ ਕਿ ਉਹਨਾਂ ਦੇ ਬੈਠਣ ਵਾਸਤੇ ਸੈਮੀਨਾਰਾਂ ਵਿੱਚ ਕੁਰਸੀਆਂ ਪ੍ਰਬੰਧ ਕਰੀਦੇ ਆ ਕੋਲੋਂ ਪੈਸੇ ਖਰਚੀਦੇ ਆ ਕੋਈ ਫਿਲਮੀ ਐਕਟਰ ਆ ਜੇ ਤੇ ਲੋਕ ਭੱਜ ਕੇ ਜਾਂਦੇ ਲੇਕਿਨ ਜਿੱਥੋਂ ਜੀਵਨ ਮਿਲਣਾ ਉਸ ਪਾਸੇ ਵੱਲ ਲੋਕ ਤੁਰਨ ਨੂੰ ਤਿਆਰ ਨਹੀਂ ਤੇ ਉਹ ਰਾਜਵੀਰ ਸਿੰਘ ਨੇ 2 ਘੰਟੇ ਦਾ ਜਿਹੜਾ ਪ੍ਰੋਗਰਾਮ ਕਰ ਦਿੱਤਾ ਤੇ ਜਿਹੜੇ ਜਿਹੜੇ ਬੰਦੇ ਨੇ ਸੁਣ ਲਿਆ ਉਹਦਾ ਜੀਵਨ ਸਵਾਰ ਦਿੱਤਾ ਮੈਂ ਤੁਹਾਨੂੰ ਸਵੇਰੇ ਆਪਣੇ ਘਰ ਦੀ ਵੀਡੀਓ ਬਣਾ ਕੇ ਪਾਊਂਗਾ ਕਿ ਮੈਂ ਰੁੱਖਾਂ ਦੇ ਲਾਗੇ ਜਿਹੜੇ ਟੋਏ ਆ ਨਾ ਉਹਨਾਂ ਦੇ ਵਿੱਚ ਉਹ ਜਿਹੜੀ ਸਬਜ਼ੀ ਬੀਜਦਾ ਦੂਜਿਆਂ ਲੋਕਾਂ ਦੀ ਸਬਜ਼ੀ ਨਾਲੋਂ ਵੱਧ ਬਿਨਾਂ ਖਾਦ ਬਿਨਾਂ ਦਵਾਈ ਤੋਂ ਸਭ ਕੁਝ ਹੀ ਹੁੰਦਾ ਅਸੀਂ ਜਾਣਬੁੱਝ ਕੇ ਇਹੀ ਹੈ ਜਿਹੜੀ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਰਹੇ ਹਾਂ ਤੇ ਉਹ ਜਿਸ ਤਰ੍ਹਾਂ ਉਹ ਦੱਸਦੇ ਕਿ ਇਹਦੇ ਵਿੱਚ ਤੱਤ ਵੀ ਪੂਰੇ ਹੋਣਗੇ ਸਿਹਤ ਪੱਖੋਂ ਕਿਸ ਤਰ੍ਹਾਂ ਉਹਨਾਂ ਨੇ ਤੇ ਟੋਟਲ ਰਸੋਈ ਹਰ ਇੱਕ ਕਿਹੋ ਜਿਹਾ ਖਾਣਾ ਪਦਾਰਥ ਕਿਹੋ ਜਿਹੇ ਵਰਤਨੇ ਉਹ 2-2 ਘੰਟੇ ਦਾ ਉਹਨਾਂ ਦਾ ਪ੍ਰੋਗਰਾਮ ਉਹ ਇੰਨਾ ਪ੍ਰਭਾਵਿਤ ਕਰਦਾ ਕਿ ਜਿਹਦਾ ਮੈਂ ਕਹਿ ਨਹੀਂ ਸਕਦਾ ਕਿ ਉਹ ਸਾਰੇ ਨੂੰ ਸਿੱਖਿਆ ਖਾਸ ਕਰਕੇ ਸਾਡੇ ਕਿਸਾਨ ਜਿਹੜੇ ਸੰਘਰਸ਼ ਦੇ ਵਿੱਚ ਆ ਮੈਂ ਸਮਝਦਾ ਜੇ ਤੁਹਾਡਾ ਰਾਬਤਾ ਹੋਵੇ ਤੇ ਡਾਕਟਰ ਰਾਜਵੀਰ ਸਿੰਘ ਨੂੰ ਵੀ ਜੇ ਤੁਸੀਂ ਬੁਲਾਓ ਤੇ ਉਹ ਇਸ ਚੀਜ਼ ਦੇ ਉੱਤੇ ਤੇ ਇੰਨਾ ਜ਼ਿਆਦਾ ਸਿੱਖਿਆ ਦਿੰਦੇ ਆ ਕਿ ਉਹ ਵਾਕਈ ਹਰ ਬੰਦਾ ਹੁਣ ਮੈਂ ਗਿਆ ਸੀ ਆ ਦਲਜੀਤ ਸਿੰਘ ਆਪਣੇ ਮਿਸ਼ਨਰੀ ਰਜਿੰਦਰ ਸਿੰਘ ਖਾਲਸਾ ਨੂੰ ਮਿਲ ਕੇ ਆਇਆ ਸੀ ਉਸ ਦਿਨ ਉਹ ਮੈਂ ਦਲਜੀਤ ਸਿੰਘ ਦੇ ਜਾ ਕੇ ਵੇਖਿਆ ਕਿ ਉਹਨੇ ਉੱਥੇ ਸ਼ਹਿਰ ਵਿੱਚ ਰਹਿਣ ਦੇ ਬਾਵਜੂਦ ਤੋਂ ਬੈਗ ਪਲਾਸਟਿਕ ਦੇ ਲੈ ਕੇ ਉਹਨਾਂ ਵਿੱਚ ਮਿੱਟੀ ਭਰ ਕੇ ਸਾਰੀਆਂ ਦੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਉੱਥੇ ਜਿੱਦਾਂ ਰਾਜਵੀਰ ਸਿੰਘ ਨੇ ਸਲਾਹ ਦਿੱਤੀ ਨਾ ਉਹ ਸਾਰੀ ਘਰੇ ਪੱਕੀਆਂ ਕੋਠੀਆਂ ਦੇ ਉੱਤੇ ਛੱਤਾਂ ਦੇ ਉੱਤੇ ਜਿਸ ਤਰ੍ਹਾਂ ਉਹ ਸਿੱਖਿਆ ਦਿੰਦੇ ਨਾ ਰਾਜਵੀਰ ਸਿੰਘ ਮੈਂ ਸਮਝਦਾ ਸਾਡੇ ਕਿਸਾਨਾਂ ਨੂੰ ਕਿ ਹਰ ਵਰਗ ਨੂੰ ਉਹ ਸਿੱਖਿਆ ਲੈਣੀ ਚਾਹੀਦੀ ਹੈ ਬਿਨਾਂ ਖਾਦ ਦਵਾਈ ਤੋਂ ਜਿਸ ਤਰ੍ਹਾਂ ਸਭ ਤੋਂ ਇੱਕ ਅਹਿਮ ਨੁਕਤਾ ਰਾਜਵੀਰ ਸਿੰਘ ਨੇ ਦੱਸਿਆ ਕਿ ਜਿਹੜੇ ਨੌਜਵਾਨ ਹੈ ਨਸ਼ਿਆਂ ਵੱਲ ਕਿਉਂ ਹੁੰਦੇ ਉਹ ਮੈਂ ਬੜੇ ਸੈਮੀਨਾਰਾਂ ਵਿੱਚ ਵੀ ਦੱਸਦਾ ਅਜੇ ਵੀ ਕਹਿ ਦਿੰਦਾ ਹੁੰਦਾ ਕਿ ਉਹ ਨੁਕਤਾ ਹੀ ਬੜਾ ਵਧੀਆ ਉਹਨਾਂ ਦੱਸਿਆ ਕਿ ਸਾਨੂੰ ਜਿਹੜੇ ਅਸੀਂ ਖੁਰਾਕ ਪਦਾਰਥ ਖਾਂਦੇ ਇਹਨਾਂ ਦੇ ਵਿੱਚ ਸਾਰੇ ਤੱਤ ਨਹੀਂ ਹੈਗੇ ਜਦੋਂ ਨਾ ਹੋਣ ਕਾਰਨ ਉਹ ਸਾਨੂੰ ਉਹ ਜਿਹੜੀ ਕਮੀ ਹੁੰਦੀ ਹੈ ਤੇ ਸਾਡੇ ਨੌਜਵਾਨਾਂ ਵਿੱਚ ਇੱਕ ਨਸ਼ੇ ਵੱਲ ਨੂੰ ਖਿੱਚ ਪੈਂਦੀ ਹੈ ਉਹ ਸਰੀਰ ਪੂਰਾ ਤੰਦਰੁਸਤ ਉਸ ਤਰ੍ਹਾਂ ਨਹੀਂ ਹੁੰਦਾ ਜਦੋਂ ਜੇ ਸਾਰੀ ਇਸ ਤਰ੍ਹਾਂ ਦੀ ਘਰ ਫਸਲ ਘਰ ਅਸੀਂ ਉਹ ਸਬਜ਼ੀਆਂ ਪੈਦਾ ਕਰਕੇ ਘਰ ਇਸ ਤਰ੍ਹਾਂ ਦਾ ਖਾਣਾ ਖਾਈਏ ਤੇ ਸਾਡੇ ਵਿੱਚ ਕਦੇ ਵੀ ਇਹ ਨਸ਼ਿਆਂ ਘਾਟ ਵੀ ਨਹੀਂ ਆ ਸਕਦੇ ਜਿਸ ਤਰ੍ਹਾਂ ਤੁਸੀਂ ਵੀ ਕੋਈ ਛੋਟਾ ਬੱਚਾ ਮਿੱਟੀ ਖਾਂਦਾ ਉਸਨੂੰ ਡਾਕਟਰ ਆਇਰਨ ਦੀਆਂ ਗੋਲੀਆਂ ਦੇ ਦਿੰਦਾ ਉਹ ਮਿੱਟੀ ਵੱਲ ਮੂੰਹ ਨਹੀਂ ਕਰਦਾ ਮੁੜ ਕੇ ਜੀ ਇਸੇ ਤਰ੍ਹਾਂ ਜੇ ਅਸੀਂ ਆਪਣੀ ਖੁਰਾਕ ਦਾ ਸੁਧਾਰ ਕਰ ਲਈਏ ਕੋਈ ਭਗਤ ਪੂਰਨ ਸਿੰਘ ਦੇ ਲਾਏ ਹੋਏ ਪੌਦੇ ਹਾਲੇ ਵੀ ਬੜੀ ਛਾਂ ਦੇ ਰਹੇ ਆ ਲੇਕਿਨ ਉਹ ਛਾਂ ਦੇ ਥੱਲੇ ਬਹਿਣ ਦੀ ਲੋੜ ਹੈ ਤੇ ਬੀਬੀ ਜੀ ਨੇ ਜਿਸ ਤਰ੍ਹਾਂ ਬਹੁਤ ਵਧੀਆ ਪ੍ਰੋਗਰਾਮ ਦਿੱਤਾ ਤੇ ਭਗਤ ਜੀ ਬਾਰੇ ਕਿਉਂਕਿ ਆਪ ਫਿਰ ਮੇਰਾ ਜਾਣ ਆਉਣ ਹੋਇਆ ਮੈਂ ਗੁਰਬਾਣੀ ਦਾ ਸ਼ੁੱਧ ਉਚਾਰਨ ਮੇਰੇ ਕੋਲ ਕਿਸੇ ਨੇ ਲੈ ਲਿਆ ਸੀ ਉਹ ਇੱਕ ਰਿਟਾਇਰ ਜੱਜ ਜਿਸ ਨੇ ਉਹ ਬੜਾ ਸੋਹਣਾ ਗੁਰਬਾਣੀ ਘਰ ਕਿਸ ਤਰ੍ਹਾਂ ਪੜ੍ਹਨੀ ਗੁਰਬਾਣੀ ਦਾ ਸ਼ੁੱਧ ਉਚਾਰਨ ਹਾਲੇ ਵੀ ਇਹਨਾਂ ਦੀਆਂ ਜਿਹੜੀਆਂ ਸਟਾਲ ਉੱਥੋਂ ਮਿਲ ਜਾਂਦਾ
जी, ते ओ जी। इत्थे लोकां नूं गुरबाणी नाल जोड़िया, मानवतावाद की सेवा, उत्थे सानूं अपना रहन सहन खाण पीण बारे भी इस संस्था ने इन्ना सचेत किया कि उस ज्ञान नूं खास करके जिहड़े किसान है उन्हां नूं ग्रहण करन दी लोड़ है। ते मेरी भी तुहानूं बेनती है कि जे तुसीं बीबी जी नाल भी सलाह करके ओ राजबीर सिंह नूं जरूर जी बिल्कुल आपां नैक्सट टाइम आने वाले समय च जरूर लैके आवांगे। राजबीर सिंह नूं बहुत धन्नवाद तुहाडा, बहुत बहुत धन्नवाद तुहाडा विचार देने लई। वाहे खालसा वाहे जी फतेह जी। मेरे नाल अगली कॉल पंजाब तों है। हैलो, वाहेगुरु जी का खालसा वाहेगुरु जी की फतेह। जी वाहेगुरु जी का खालसा वाहेगुरु जी की फतेह। वाहेगुरु जी का खालसा फतेह पाशा की हाल है। चलो वीर जी हुण गल कर रहे, मैं अज ही ना अपना गन्ना लाउणा सी ते मैं इहनां दे उत्थे फार्म ते गया जी, जंडियाले ਧੀਰੇਕੋਟ ਪਿੰਡ ਆ ਜੀ। ਅੱਜ ਹੀ ਅੱਜ ਇਸ ਟਾਈਮ ਹੀ ਅੱਜ ਮੈਂ ਅਸੀਂ ਸ਼ਾਮੀ ਆਏ ਹਾਂ ਮੈਂ ਅਤੇ ਗੁਰਵੇਲ ਸਿੰਘ, ਅਤੇ ਮੈਂ ਗੁਰਵੇਲ ਸਿੰਘ ਨੂੰ ਪਹਿਲੋਂ ਕਰ ਰਿਹਾ ਸੀਗਾ ਵੀ ਜੇ ਮੈਂ ਅੱਜ ਰਾਜਵੀਰ ਸਿੰਘ ਦੀਆਂ ਗੱਲਾਂ ਸੁਣੀਆਂ ਅਤੇ ਮੈਂ ਇਹਨੂੰ ਕਿਹਾ ਵੀ ਆਪਾਂ ਇਹਨਾਂ ਦੀ ਇੱਕ ਇੰਟਰਵਿਊ ਕਰੀਏ। ਇੱਕ ਘੰਟਾ ਪਹਿਲੋਂ ਮੇਰੀ ਗੱਲ ਹੋ ਰਹੀ ਸੀ। ਬੜੇ ਨੇਕ ਬੰਦੇ ਨੇ ਜੀ, ਅਤੇ ਉੱਥੋਂ ਇੱਕ ਨਾ ਮੇਰੇ ਜਾਣ ਤੋਂ ਪਹਿਲੋਂ 1 ਵਜੇ ਦਾ ਮੈਨੂੰ ਇੰਨਾ ਟਾਈਮ ਦਿੱਤਾ ਸੀ ਅਤੇ 1:15 ਆ ਗਈ। ਉੱਥੇ ਇੱਕ ਗੁੱਡੀ ਆਈ ਬੀਬੀ ਲੜਕੀ, ਮੇਰੇ ਖਿਆਲ ਕੋਈ 25 ਸਾਲ ਦੀ ਹੋਊਗੀ, ਅਤੇ ਉਹ ਮਤਲਬ ਕੁਦਰਤੀ ਖੇਤੀ ਕਰ ਰਹੀ ਆ ਅਤੇ ਇੱਥੇ ਤਕਨੀਕ ਵਾਸਤੇ ਆਈ, ਉਹਨੂੰ 3 ਸਾਲ ਹੋ ਗਏ ਕਰਦੀ ਨੂੰ। ਅਤੇ ਉਹਨਾਂ ਨੂੰ ਮੈਂ ਪੁੱਛਿਆ ਤਾਂ ਉਹ ਕਹਿੰਦੇ ਵੀ ਅਸੀਂ ਵੀ ਦੇਖਣ ਆਏ ਹਾਂ, ਅੱਗੇ ਵੀ ਆਉਂਦੇ ਰਹਿੰਦੇ ਹਾਂ। ਅਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਕੁਦਰਤੀ ਖੇਤੀ ਕਰ ਰਹੀ ਆ ਉਹ ਬੀਬੀ। ਨਹੀਂ ਲੋੜ ਹੈ ਅੱਜ ਕੁਦਰਤੀ ਖੇਤੀ ਦੀ, ਜਿੰਨਾ ਮੰਦਾ ਹਾਲ ਸਾਡੇ ਖਾਣ ਖਾਨਗੀ ਦਾ ਹੋ ਗਿਆ ਪੰਜਾਬ ਚ, ਜਿੰਨੀਆਂ ਕੈਂਸਰ ਵਰਗੀਆਂ ਬਿਮਾਰੀਆਂ ਕਿੱਥੋਂ ਆਈਆਂ ਨੇ, ਇਹ ਸਭ ਖਾਨਗੀ ਚੋਂ ਨਿਕਲੀਆਂ। ਜੀ ਜੀ ਬਿਲਕੁਲ ਬਿਲਕੁਲ। ਉਹਨਾਂ ਦੇ ਨਾਲ ਇੱਕ ਫਗਵਾੜੇ ਤੋਂ ਸੀਗੇ ਤੇ ਉਹਨਾਂ ਦੇ ਨਾਲ ਇੱਕ ਨਵਾਂ ਜ਼ਿਮੀਂਦਾਰ ਉਹਨਾਂ ਲੈ ਕੇ ਆਂਦਾ ਸੀ ਤੇ ਉਹ ਨਾ ਉਹਨੂੰ ਜਦੋਂ ਸਮਝਾਉਣ ਤੇ ਉਹ ਕੁਝ ਉਧਰ ਉਧਰ ਦੀਆਂ ਗੱਲਾਂ ਕਰੇ ਤੇ ਮੈਂ ਜਦੋਂ ਆ ਗਏ ਤੇ ਅਸੀਂ ਫਿਰ ਸਾਨੂੰ ਲੈ ਗਏ, ਉਹ ਦਿਖਾਉਣ ਵੀ ਆਓ ਤੁਹਾਨੂੰ ਦਿਖਾਉਂਦੇ ਆ। ਤੇ ਉਹ ਮੈਂ ਭਾਈ ਨੂੰ ਆਖਿਆ, ਮੈਂ ਕਿਹਾ ਭਾਈ ਜੀ ਆ ਤੁਸੀਂ ਤੁਹਾਡੇ ਸਮਝ ਨਹੀਂ, ਕਹਿੰਦਾ ਮੇਰੇ ਆ ਰਹੀਆਂ। ਮੈਂ ਕਿਹਾ ਤੁਹਾਡੇ ਸਮਝ ਆ ਜਾਣੀਆਂ ਜਿਹੜੇ ਮੋਦੀ ਨੇ ਕਾਨੂੰਨ ਬਣਾਏ ਆ ਨਾ, ਇਹ ਛੇਤੀ ਆ ਜਾਣੀਆਂ ਤੁਹਾਡੇ, ਪਹਿਲੀ ਗੱਲ ਤੇ ਆ ਜਾਣੀਆਂ ਚਾਹੀਦੀਆਂ ਜਦੋਂ ਤੁਹਾਡੀਆਂ ਉਹਨੇ ਟ੍ਰੇਨਾਂ ਬੰਦ ਕੀਤੀਆਂ, ਇਹ ਤੇ ਖਾਦ ਨਹੀਂ ਨਾ ਮਿਲੀ ਤੇ ਤੁਸੀਂ ਕਿੱਦਾਂ, ਮੈਂ ਕਿਹਾ ਟਰੈਕ ਖਾਲੀ ਕੀਤੇ ਸੀ। ਮੈਂ ਕਿਹਾ ਸਮਝੋ ਇਸ ਗੱਲ ਨੂੰ, ਬਿਲਕੁਲ ਜੇ ਨੈਚੁਰਲ ਖੇਤੀ ਹੁੰਦੀ ਤੇ ਕਿਉਂ ਤੁਹਾਨੂੰ ਬਾਹਰੋਂ ਵਗਾਰ ਲੈਣੀ ਪੈਂਦੀ, ਬਾਹਰੋਂ ਵਗਾਰ ਲੈਣੀ ਪੈਂਦੀ। ਮੈਂ ਕਿਹਾ ਸਮਝੋ ਇਸ ਗੱਲ ਨੂੰ, ਕੀ ਹੋ ਗਿਆ ਤੁਹਾਨੂੰ, ਮੈਂ ਕਿਹਾ ਤੁਸੀਂ ਹੋਰਨਾਂ ਨੂੰ ਸਗੋਂ ਕਰਾਓ। ਤੇ ਮੈਂ ਅੱਜ ਸਪੈਸ਼ਲੀ ਗਿਆ ਸੀਗਾ, ਮੈਂ ਕਮਾਦ ਲਾ ਰਿਹਾ ਸੀਗਾ ਥੋੜਾ ਜਿਹਾ, 1/2 ਕਿੱਲਾ ਮੈਂ ਕਿਹਾ ਲਾਉਣੇ ਘਰ ਵਾਸਤੇ। ਉਹਨਾਂ ਨੇ ਵੀ ਇਹ ਗੱਲ ਚੰਗੀ ਲੱਗੀ, ਉਹ ਕਹਿੰਦੇ ਵੀ ਜ਼ਰੂਰ ਲਾਓ, ਸਾਰੇ ਲਾਓ ਕਮਾਦ, ਤੁਸੀਂ ਗੰਨੇ ਦੇ ਗੁੜ ਦੇ ਵਿੱਚ ਬਹੁਤ ਆਤ ਨੇ ਤੇ ਇਹ ਚੰਗੀ ਚੀਜ਼ ਆ। ਤੇ ਮੈਂ ਕਿਹਾ ਵੀ ਚਲੋ ਤੁਸੀਂ ਕਮਾਦ ਲਾਓ ਤੇ ਜਦੋਂ ਕੱਲ ਨੂੰ ਗੁੜ ਕੱਢੋਗੇ ਤੇ ਸਿੰਘ ਨਾਥ ਦੀ ਟੀਮ ਆਏਗੀ ਤੁਹਾਡੇ ਕੋਲ ਗੁੜ ਲੈਣ ਵਾਸਤੇ ਫਿਰ। ਜੀ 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 ਧੰਨਵਾਦ ਜੀ, ਬਹੁਤ ਧੰਨਵਾਦ। ਮੈਂ ਅੱਜ ਗੁਰਵੇਲ ਸਿੰਘ ਨੂੰ ਅੱਜ ਹੀ ਕਹਿ ਰਿਹਾ, ਅੱਜ ਮੇਰੇ ਕੋਲ ਟਾਈਮ ਥੋੜਾ ਸੀਗਾ ਤੇ ਤਾਂ ਕਰਕੇ ਸਾਨੂੰ ਜਲਦੀ ਆਉਣਾ ਪਿਆ ਜੀ। ਤੇ ਮੇਰਾ ਮੈਂ ਕਹਿ ਰਿਹਾ ਸੀ ਗੁਰਵੇਲ ਨੂੰ, ਮੈਂ ਕਿਹਾ ਵੀ ਆਪਾਂ ਇੰਟਰਵਿਊ ਕਰੀਏ ਉਹਨਾਂ ਦੀ ਜ਼ਰੂਰ, ਇੱਕ ਬਹੁਤ ਬਿਲਕੁਲ ਜੀ ਇੰਟਰਵਿਊ ਉਹਨਾਂ ਦੀ, ਨੇਕ ਬੰਦੇ ਨੇ ਬੜੀ ਉਹਨਾਂ ਕੋਲੇ ਨੌਲੇਜ ਆ। ਬਿਲਕੁਲ ਗੁਰਵੇਲ ਸਿੰਘ ਹੁਣੀ ਸੁਣ ਰਹੇ ਨੇ ਤੇ ਬਿਲਕੁਲ ਇੰਟਰਵਿਊ ਜਾ ਕੇ ਕਰਕੇ ਆਓ, ਇਹ ਖਾਸ ਕਰਕੇ ਐਸੀ ਇੰਟਰਵਿਊ ਜਿਹੜੀ ਇੰਨੀ ਕੀਮਤੀ ਜਾਣਕਾਰੀ ਹੈ ਜਾਣੀ ਚਾਹੀਦੀ ਸਰੋਤਿਆਂ ਤੱਕ। ਬਿਲਕੁਲ ਬਿਲਕੁਲ ਜੀ, ਉਹਨਾਂ ਕੋਲ ਉਹਨਾਂ ਦੇ ਨੰਬਰ ਮੇਰੇ ਕੋਲ ਹੈਗੇ, ਉਹਨਾਂ ਦੀ ਕਿਤਾਬ ਸੀ ਮੇਰੇ ਕੋਲ ਆਉਣ ਕੇ ਖੇਤੀ ਬਾਰੇ ਜੀ, ਉਹ ਮੈਂ ਪੜ੍ਹ ਰਿਹਾ ਤੇ ਉਹਨਾਂ ਦਾ ਨੰਬਰ ਮੈਂ ਲਿਆ, ਮੈਨੂੰ ਮਿਲਿਆ ਤੇ ਮੈਂ ਅੱਜ ਫੋਨ ਕੀਤਾ, ਉਹਨਾਂ ਉਸੇ ਵੇਲੇ ਫੋਨ ਚੁੱਕਿਆ। ਤੇ ਜਦੋਂ ਵੀ ਫੋਨ ਕਰਦਾ ਰਿਹਾ ਮੈਂ, 2-3 ਫੋਨ ਕੀਤੇ, ਉਸੇ ਵੇਲੇ ਚੁੱਕਦੇ ਰਹੇ ਉਹ ਜੀ। ਬਹੁਤ ਧੰਨਵਾਦ ਜੀ, ਉਹਨਾਂ ਦੇ ਵਿੱਚ ਕੋਈ, ਬਹੁਤ ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਗਲੀ ਕਾਲ UK ਤੋਂ ਲਾਸਟ ਕਾਲ ਹੈ, ਉਸ ਤੋਂ ਬਾਅਦ ਮੈਂ ਅੱਜ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਦੇਣੀ ਹੈ, ਜਿਹੜੀ ਅੱਜ ਮੀਟਿੰਗ ਹੋਈ ਹੈ ਉਹਦੇ ਸੰਬੰਧ 'ਚ ਅਪਡੇਟ ਹੈ। ਮੈਂ ਇਸ ਪ੍ਰੋਗਰਾਮ ਨੂੰ ਬੰਦ ਕਰਕੇ ਨਾਲ ਹੀ ਅਪਡੇਟ 'ਚ ਲਾ ਦੇਣੀ ਹੈ ਲਾਈਵ, ਤੁਸੀਂ ਉਹ ਅਪਡੇਟ ਸੁਣ ਸਕਦੇ ਜੀ। ਅਗਲੀ ਕਾਲ UK ਤੋਂ ਲਾਸਟ ਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਫਤਿਹ ਪਾਸ਼ਾ ਵੀ ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਮੈਂ ਤਾਂ ਸਿਰਫ ਇੱਕੋ ਕਹਿਣਾ ਵੀ ਤੁਸੀਂ ਕਹਿੰਦੇ ਉਹਨਾਂ ਦੇ ਸਵਾਲ ਨਹੀਂ ਪੁੱਛਦੇ, ਸਾਨੂੰ ਸਵਾਲ ਪੁੱਛਣ ਦੀ ਲੋੜ ਨਹੀਂ ਪਈ। ਉਹ ਤਾਂ ਇੱਦਾਂ ਸੀਗਾ ਵੀ ਤੁਸੀਂ 2 ਘੰਟੇ ਵੀ ਹੋਰ ਚਲਾਈ ਜਾਂਦੇ ਤਾਂ ਸੁਣੀ ਜਾਣਾ ਸੀਗਾ ਅਸੀਂ। ਬਹੁਤ ਵਧੀਆ ਪ੍ਰੋਗਰਾਮ ਸੀ, ਨੋ ਡਾਊਟ। ਭਗਤ ਜੀ ਦਾ ਪ੍ਰੋਗਰਾਮ, ਭਗਤ ਜੀ ਲਾਈਵ ਸੁਣ ਕੇ ਦਿਲ ਰੋਂਦਾ ਵੀ ਹੈ ਤੇ ਵੀ ਸਾਡੇ ਕੋਲ ਇੱਦਾਂ ਦੇ ਹੀਰੇ ਗੁੰਮ ਹੋ ਗਏ, ਵੀ ਸਭ ਕੁਝ ਇਹਨਾਂ ਜਿੱਦਾਂ ਮਰਜ਼ੀ ਸੀ ਉਹਦਾ ਹਮੇਸ਼ਾ ਦੇ ਰਹਿਣ ਵਾਲੇ ਸਾਡੇ ਦਿਨਾਂ 'ਚ ਰਹਿੰਦੇ ਉਹ ਜੀ। ਇਸ ਕਰਕੇ ਅਸੀਂ ਇਸ ਕਰਕੇ ਨਹੀਂ ਤੁਹਾਡੇ ਮੂੰਹ ਕਰੀਦਾ ਕਿ ਅਸੀਂ ਚਾਹੁੰਦੇ ਹੋਰ ਸੁਣੀਏ ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਜੀ ਸਾਡੀ ਸੀ ਲਾਸਟ ਕਾਲ, ਇਸ ਤੋਂ ਬਾਅਦ ਸੁਣਦੇ ਰਹੋ ਇਸੇ ਤਰ੍ਹਾਂ ਮੈਂ ਛੇਤੀ ਅਪਡੇਟ ਤੁਹਾਨੂੰ ਜਿਹੜੀ ਅੱਜ ਦੇ ਮੀਟਿੰਗ ਸੰਬੰਧੀ ਅਪਡੇਟ ਜਿਹੜੀ ਹੈ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਸਵਰਨ ਸਿੰਘ ਪੰਧੇਰ ਹੋਣਾ ਦੀ ਅੱਜ ਦੀ ਅਪਡੇਟ ਮੈਂ ਲਾਈਵ ਚਲਾ ਰਿਹਾ ਵਾਂ, ਪੂਰੇ 2 ਮਿੰਟ ਬਾਅਦ ਲਾਈਵ ਚੱਲ ਰਹੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।